ਇਸ ਹਾਲੀਵੁੱਡ ਇਸ ਦੇਸੀ ਮੁੰਡਿਆਂ ਦੇ ਸੋਹਣੇ ਬਾਲੀਵੁੱਡ ਮਿਊਜ਼ਿਕ ਦੀ ਬੇਵਾਨਾ ਭਾਰਤੀ ਬੇਵਾ ਕਮਰਾ ਵੀ ਆਉਂਦਾ ਤੇ ਲਿਰਿਕਸ ਹੈ ਚੰਗੇ ਜਿਹੜੇ ਚੱਲਦੇ ਸੀ ਕਿਸੇ ਨੂੰ ਨਾ ਭੱਲਦੇ ਸੀ ਉਹਨਾਂ ਦਾ ਬਣਾਉਂਦੇ ਆ ਕਲਾਮ ਮੁੰਡੇ ਬਰਾਉਨ ਮੁੰਡੇ ਦੇਸੀ ਦੇ ਗੀਤ ਟ੍ਰੈਕ ਜੀ ਬੀਟ ਅਸਰ ਕੱਟ ਕੱਜ ਦੇ ਸਪੀਕਰਾਂ ਚ ਵੱਜਦੇ ਬਰਾਉਨ ਮੁੰਡੇ ਬਰਾਉਨ ਮੁੰਡੇ ਦੇਸੀ ਜੇ ਕੀਤਾ ਟ੍ਰੈਪ ਜੀ ਬੀਟ ਅਸਰ ਕੱਟ ਗੱਜ ਦੇ ਸਪੀਕਰਾਂ ਚ ਵੱਜਦੇ ਬਰਾਉਂਦੇ ਬਰਾਉਂਦੇ ਦੇਸੀ ਗੀਤ ਸੁਣ ਲਿਆ ਮੁੰਡੇ ਤੁਸੀਂ ਸੁਣ ਲਿਆ ਦੇਸੀ ਗੀਤ ਤੇ ਵੈਲਕਮ ਗਾਈਸ ਵੈਲਕਮ ਤੁਹਾਡਾ ਸਾਰਿਆਂ ਦਾ ਵੈਲਕਮ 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 ਟੂ ਇੱਕ ਹੋਰ ਨਵੀਂ ਲਾਈਵ ਸਟ੍ਰੀਮ ਮੁੰਡੇ ਅੱਜ ਵਾਲੀ ਲਾਈਵ ਸਟ੍ਰੀਮ ਵਿੱਚ ਤੁਹਾਨੂੰ ਦੇਖਦੇ ਰਹੋ ਮੈਂ ਕਿਹਾ ਕੀ ਬਣਦਾ ਅਤੇ ਕਿਹੜੇ ਕਿਹੜੇ ਆਏ ਆ ਅੰਮ੍ਰਿਤ ਧਾਲੀਵਾਲ ਦਲਵੀਰ ਹਰਸ਼ਵਿੰਦਰ ਸਿੰਘ ਸਾਹਿਬ ਸਿੰਘ ਈ ਸਟਾਰ ਸਾਹਿਲ ਅਤੇ ਮਿਲੀ ਕਿੱਦਾਂ ਮਿਲੀਏ ਕੀ ਹਾਲ ਚਾਲ ਕੁੜੀਏ ਬੜੇ ਟਾਈਮ ਬਾਅਦ ਆਈ ਹਾਂ ਤੂੰ ਵੀ ਜੇ ਨਹੀਂ ਆਪਾਂ ਹੀ ਬੜੇ ਟਾਈਮ ਬਾਅਦ ਆਏ ਹਾਂ ਬਾਈ ਬਰਾਡ ਟੀ ਵੀ ਸ਼ੋਰਟਸ ਆ ਰਹੇ ਬਾਈ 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 ਸੋਹੀ ਗੇਮਿੰਗ ਸਾਹਿਬ ਨੂਰ ਖਹਿਰਾ ਪੀ ਬੀ ਐਕਸ 1984 ਮੁੰਡੋ ਸੈੱਟ ਨਾ ਆਵਾਜ਼ ਬੂਝ ਸਾਰਾ ਕੁਛ ਸਹੀ ਆ ਅਤੇ ਬਾਈ ਆਹ ਦੇਖੋ ਨਵਾਂ ਕੰਟਰੋਲਰ ਆਪਣਾ ਪਲੇ ਸਟੇਸ਼ਨ 5 ਦਾ ਕੰਟਰੋਲਰ ਮੈਂ ਅੱਜ ਘਰ ਆਇਆ ਅਤੇ ਭਰਾ ਨੇ ਮੰਗਾਇਆ ਪਿਆ ਸੀ ਮੈਂ ਕਿਹਾ ਪਤਾ ਨਹੀਂ ਇਹ ਕੀ ਹੋ ਗਿਆ ਪਤਾ ਨਹੀਂ ਕਿਉਂ ਮੰਗਾਇਆ ਸਮਝ ਨਹੀਂ ਜੀ ਨਹੀਂ ਲੱਗੀ ਮੈਂ ਤਾਂ ਸੋਚਦਾ ਸੀ ਕਿ ਸਟੇਅਰਿੰਗ ਆਊਗਾ ਪਰ ਸਟੇਅਰਿੰਗ ਵੀ ਆਊਗਾ ਮੇਰੇ ਵੀਰੋ ਪੀ ਬੀ ਐਕਸ 1984 ਜੱਟਾ ਕਿੱਦਾਂ ਵਧੀਆ ਬਾਈ ਬਾਈ ਪਰਸੋਂ ਸੀ ਵੇਟ ਪਰਸੋਂ ਦੀ ਵੇਟ ਕਰ ਪਰਸੋਂ ਦੀ ਵੇਟ ਕਰਦਾ ਪਿਆ ਸੀ ਅਰੇ ਬਾਈ ਸੋਹਲ ਬਾਈ ਕੋਈ ਚੱਕਰ ਨਹੀਂ ਵੀਕਐਂਡ ਯੂਨੋ ਚਿੱਲ ਕਰੀ ਦਾ ਹੁੰਦਾ ਥੋੜ੍ਹਾ ਥੋੜ੍ਹਾ ਅਤੇ ਗਰੋਇੰਗ ਗੇਮਰਸ ਵੈਲਕਮ ਗਾਈਸ ਵੈਲਕਮ ਅਤੇ ਜਿੰਨੇ ਵੀ ਮੇਰੇ ਬਾਈ ਆਇਆ ਗਾਈਸ ਹਾਜ਼ਰੀ ਲਵਾਈ ਜਾਂਦੇ ਹਾਂ ਨਾਲ ਦੀ ਨਾਲ ਅੰਗੂਠਾ ਜਿਹਾ ਵੀ ਤਾਂ ਉਹਨੂੰ ਕਰੀ ਜਾਇਓ ਅਤੇ ਗੁਰਵਿੰਦਰ ਗਿੱਲ ਅੱਜ ਬਾਈ ਬਹੁਤ ਸੋਹਣੇ ਸੋਹਣੇ ਟਰੈਕਟਰ ਲੈ ਕੇ ਆਉਂਦੇ ਤੁਹਾਡੇ ਲਈ ਅਤੇ ਜਿਹੜੇ ਬੰਦੇ ਨੇ ਟਰੈਕਟਰ ਲਿਆਉਂਦੇ ਆ ਉਹ ਬੰਦੇ ਦਾ ਵੀ ਤੁਹਾਨੂੰ ਮਿਲਾਵਾਂਗੇ ਅਤੇ ਉਹ ਬਾਈ ਦੀ ਵੀ ਤੁਸੀਂ ਪੂਰੀ ਸਪੋਰਟ ਕਰਨੀ ਹੈ ਜਦੋਂ ਆਪਣੀ ਇੱਧਰ ਵਾਚਿੰਗ ਜੀ ਆ ਗਈ ਫਿਰ ਆਪਾਂ ਵਿੱਚ ਬਾਈ ਨੂੰ ਸਰਪ੍ਰਾਈਜ਼ ਦੇਵਾਂਗੇ ਇੱਕ ਅਤੇ ਕੀ ਹਾਲ ਨੇ ਭਰਾ ਨਵਜੋਤ ਵਧੀਆ ਬਾਈ ਤੁਸੀਂ ਦੱਸੋ ਹੈਲੋ ਬਾਈ ਪਲੀਜ਼ ਮੇਰਾ ਨਾਮ ਲੈ ਦਿਉ ਅਰੇ ਬਾਈ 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 ਗਰੇਵਾਲ ਟੀ ਵੀ ਐੱਮ ਐੱਸ ਗੇਮਰ ਨੂਨੂ ਸਿੰਘ ਨਜ਼ਾਰਾ ਲਾਉਣਾ ਕੋਈ ਨਹੀਂ ਜੱਟਾ ਲਾਵਾਂਗੇ ਅਰੇ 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 ਮੁੰਡੋ 200 ਜਣਾ ਦੇਖਦਾ ਪਿਆ ਲਾਈਕ ਤੁਹਾਡੇ ਹਜੇ ਇਸ ਏਕੇ 'ਤੇ ਹੀ ਖੜ੍ਹੇ ਆ 200 ਹੋਣੇ ਚਾਹੀਦੇ ਸੀ ਬਿੱਟੂ ਬੂਟਾ ਤੂਰ ਅਤੇ ਬੱਲੇ ਬੱਲੇ ਮੁੰਡੇ ਕੀਰਤ ਬਰਾੜ ਹੋਰ ਫਿਰ ਤੁਹਾਡਾ ਕਿੱਦਾਂ ਰਿਹਾ ਬਈ ਆਪਣਾ ਵੀਕਐਂਡ ਸੈਚਰਡੇ ਸੰਡੇ ਨਹੀਂ ਸੰਡੇ ਤਾਂ ਅੱਜ ਆ ਨਾ ਆਹੋ ਅੱਜ ਸੱਚ ਸੰਡੇ ਆ ਬੱਲੇ ਬੱਲੇ ਅੱਜ ਲੇਟ ਤੱਕ ਆਪਾਂ ਸਟ੍ਰੀਮ ਕਰਾਂਗੇ ਮੁੰਡੇ ਅਤੇ ਟਾਰਗੇਟ ਪਹਿਲਾਂ ਹੀ ਤੁਸੀਂ ਕਰ ਦਿਉ ਆਪਣੀ ਸਟ੍ਰੀਮ ਦਾ ਕੀ ਕਹਿੰਦੇ ਹੁੰਦੇ ਆ ਲਾਈਕਾਂ ਲੂਈਕਾਂ ਦਾ ਟਾਰਗੇਟ ਅੱਜ ਲਾਈਕਾਂ ਦੇ ਰਿਕਾਰਡ ਦੇਖਾਂਗੇ ਕਿੱਦਾਂ ਮਤਲਬ ਤੋੜਨੇ ਚਾਹੀਦੇ ਆਪਾਂ ਕਿਉਂਕਿ ਸ਼ਾਇਦ ਅੱਜ ਲੰਬੀ ਸਟ੍ਰੀਮ ਜਾ ਸਕਦੀ ਆ ਮਿਲੀ ਕਹਿ ਸਾਰਿਆਂ ਨੂੰ ਮੁੰਡਿਆਂ ਨੂੰ ਕਿ ਲਾਈਕ ਲੂਇਕ ਕਰਨ ਅਤੇ ਪੀ ਵੀ ਐਕਸ 1984 ਬਾਈ ਆਪਣਾ ਹੈਲੋ ਵੀਰ ਜੀ ਗੇਮਿੰਗ ਜ਼ੋਨ ਬਾਈ
ਹੈਲੋ ਬਾਈ ਜੀ, ਸਟ੍ਰੀਮ ਤੂੰ ਆਇਆ? ਅਰੇ ਬਾਈ ਬਾਈ ਬਾਈ, ਲਵ ਯੂ ਲਵ ਯੂ, ਲਾਹੌਰੀਆ ਬਾਈ, ਲਵ ਯੂ ਲਵ ਯੂ ਲਵ ਯੂ, 5K 3K 3K ਲਾਈਕ ਅੱਜ ਕਰ ਦੀ ਕਰਨੇ ਚਾਹੀਦੇ ਹੈ ਨਾ, 3K ਨਹੀਂ 2K ਟਪਾ ਦਿਓ, ਉਹੀ ਬਹੁਤ ਆ ਬਾਈ, 2K ਟਪਾ ਦਿਓ, ਉਹੀ ਬਹੁਤ ਆ, ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਬਰੋ ਕਿਹੜੀ ਗੇਮ ਆ ਇਹ? ਹੈਗੀ ਆਪਣੀ ਫਾਰਮਿੰਗ ਸਿਮੂਲੇਟਰ, ਜੱਟਾਂ ਵਾਲੀ ਗੇਮ ਆ ਮੁੰਡਿਓ, ਕਿਸਾਨਾਂ ਵਾਲੀ ਗੇਮ ਆ, ਅਤੇ ਜਿੰਨੇ ਵੀ ਤੁਸੀਂ ਹੈਗੇ ਆ ਮੇਰੇ ਬਾਈ, ਤੁਹਾਨੂੰ ਪਸੰਦ ਬਹੁਤ ਆਉਂਦੀ ਹੈ ਗੇਮ, ਕਿਉਂਕਿ ਪਤਾ ਕਿਉਂ? ਕਿਉਂਕਿ ਇਹ ਆਪਣੇ ਸਾਰਿਆਂ ਦੇ ਰਿਲੇਟਡ ਹੀ ਹੈ ਗੇਮ, ਇੱਦਾਂ ਕਹਿ ਸਕਦੇ ਹਾਂ ਤੁਸੀਂ। ਮਤਲਬ ਹੁਣ 250 ਬੰਦਾ ਦੇਖਦਾ ਪਿਆ, ਅਤੇ 200 ਲਾਈਕ ਤੁਸੀਂ ਟਪਾਤੇ ਆ, ਬੱਲੇ ਬੱਲੇ, ਮੇਕ ਸ਼ੋਰ ਟੂ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ। PBX 1984, ਅਰੇ ਮਾਸ਼ਾਅੱਲਾ, ਐਵਰੀ ਵਨ ਚਾਰ, ਓਏ ਓਏ, ਰੁਕੋ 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 ਰੁਕੋ, ਇਹਨੂੰ ਪਿੰਨ ਕਰ ਦੀ ਇੱਕ ਨੂੰ ਮੈਸੇਜ ਨੂੰ, ਹਾਂਜੀ ਪਿੰਨ, ਦੇਖਦੇ ਹਾਂ ਕਿਹਦਾ ਹੋ ਗਿਆ। ਹੋਰ ਕੰਮਕਾਰ ਬਾਈ ਵਧੀਆ ਚੱਲੀ ਜਾਂਦਾ, ਕੰਮਕਾਰਾਂ ਤੋਂ ਹੀ ਆਏ ਸੀ, ਅਤੇ ਬਾਕੀ ਸਹੀ ਆ। ਅਤੇ ਹੁਣ ਸੋਚਿਆ, 3-4 ਦਿਨ ਹੋ ਗਏ ਆਪਾਂ ਲਾਈਵ ਸਟ੍ਰੀਮ ਨਹੀਂ ਕੀਤੀ, ਪਰ ਵੀਡੀਓ ਪਾਈ ਸੀ ਮੁੰਡਿਓ, ਵੀਡੀਓ GTA ਦੀ ਤੁਸੀਂ ਬਹੁਤ ਪਿਆਰ ਦਿੰਦੇ ਪਏ ਹਾਂ, ਅਤੇ ਆਪਣੀ ਫਾਰਮਿੰਗ ਵਾਲੀਆਂ ਨੂੰ ਵੀ ਬਹੁਤ ਪਿਆਰ ਦਿੰਦੇ ਪਏ ਹਾਂ, ਅਤੇ ਜਿਨ੍ਹਾਂ ਨੇ ਨਹੀਂ ਦੇਖੀਆਂ ਜਾ ਕੇ ਦੇਖ ਸਕਦਾ ਜਦੋਂ ਵੀ ਬੰਦਾ ਫਰੀ ਹੋਵੇ, ਅਤੇ ਹੁਣ ਜੇ ਤੁਸੀਂ ਫਰੀ ਹਾਂ ਦੇਖ ਸਕਦੇ ਹਾਂ, ਅਤੇ ਜੇ ਆਪਣੇ ਕੰਮ ਕੁੰਮ ਕਰਕੇ ਬਾਅਦ 'ਚੋਂ ਦੇਖਣਾ, ਪਹਿਲਾਂ ਆਪਣੇ ਕੰਮ ਕੁੰਮ ਨਿਬੇੜੋ ਘਰ ਦੇ, ਅਤੇ ਫਿਰ ਰਜਾਈ 'ਚ ਬਹਿ ਕੇ, ਠੰਡ ਦਾ ਮੌਸਮ ਆ, ਲਾ ਕੇ ਇੱਕ ਲੰਡੂ ਜਿਹਾ ਚਾਹ ਦਾ ਕੱਪ, ਗਲਤ ਨਾ ਸੋਚਿਓ, ਇੰਜੋਏ ਕਰੋ। ਓਕੇ ਮੁੰਡਾ, ਅਤੇ ਪਾਉਂਦੇ ਹਾਂ ਆਪਾਂ ਪੂਰਾ ਖਲਾਰਾ, ਅਤੇ 300 ਲਾਈਕ ਮੈਨੂੰ ਲੱਗਦਾ ਹੋ ਸਕਦੇ ਆ, ਫਿਰ ਆਪਾਂ ਵੜਦੇ ਹਾਂ ਅੰਦਰ, ਅਤੇ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਟਰੈਕਟਰ। ਓਕੇ ਬਾਈ, ਰੁਕਿਓ ਰੁਕਿਓ ਰੁਕਿਓ, ਮੈਨੂੰ ਜੁਆਇਨ ਕਰਨ ਦੋ ਮੁੰਡਿਆਂ ਨੂੰ, ਕਿੱਧਰ ਖੇਰੇ, ਕਿੱਧਰ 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 ਫਿਰਦੇ ਸਾਰੇ? ਹਾਂ ਰੇ, ਓਕੇ ਬਾਈ, ਓਕੇ, ਸਾਰੇ ਸੈੱਟ ਆ ਨਾ? ਓਕੇ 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 ਅਤੇ ਓਕੇ, ਹਾਂਜੀ ਬਾਈ, ਚੱਲੀਏ ਮੁੰਡਾ ਵਿੱਚ, ਪਾਈਏ ਖਲਾਰਾ ਫਿਰ। 300 ਲਾਈਕ ਨਹੀਂ ਕੀਤੇ, 300 ਦੀ ਵਾਚਿੰਗ ਹੋਣ ਵਾਲੀ ਆ, ਪਰ ਤੁਸੀਂ 300 ਲਾਈਕ ਨਹੀਂ ਕੀਤੇ ਮੁੰਡਾ, 300 ਲਾਈਕ ਟਪਾਓ, ਫਿਰ ਆਪਾਂ ਜਾਂਦੇ ਹਾਂ ਸਿੱਧਾ ਗੇਮ ਦੇ ਵਿੱਚ, ਕਿਉਂਕਿ ਮੇਰਾ ਵੀ ਦਿਲ ਕਰਦਾ ਨਵੇਂ ਟਰੈਕਟਰ ਚਲਾਉਣ ਨੂੰ। ਟਰੈਕਟਰ ਚਲਾਉਣੇ ਆ ਬਾਈ, ਟਰੈਕਟਰ ਅੱਜ ਨਵੇਂ ਟਰੈਕਟਰ ਚਲਾਉਣੇ ਅਸੀਂ। ਮੈਂ ਸਟ੍ਰੀਮ ਬਾਅਦ 'ਚ ਔਨ ਕੀਤੀ, ਪਹਿਲਾਂ ਲਾਈਕ ਕੀਤਾ। ਹਰਮਨ 7529 ਬਾਈ, ਲਵ ਯੂ ਤੈਨੂੰ ਮੁੰਡਿਆ, ਜਾਉਂਦਾ ਵੱਸਦਾ ਰਹੇ, 500 ਲਾਈਕ ਟਪਾ ਦਿਉ। 1984 ਬਾਈ ਕਹਿੰਦਾ ਆਪਣਾ, ਨਹੀਂ ਰੇਸਾਂ ਬਾਈ, ਟਪਾ ਦਿਉ ਟਪਾ ਦਿਉ ਮੁੰਡੋ, ਲਾਈਕ ਕਹਿਣ ਦੀ ਲੋੜ ਨਾ ਪਿਆ ਕਰੇ ਆਪਣਾ ਨੂੰ। 309 ਡਨ, ਹਰੇ ਬਾਈ ਬਾਈ ਮਿਲੀ, ਅੱਗ ਲਾਈ ਜਾਂਦੇ ਤੁਸੀਂ, ਚੱਲੀਏ ਫਿਰ ਅੰਦਰ, ਸਬਸਕ੍ਰਾਈਬ ਵੀ ਕਰ ਦਿਆ ਕਰੋ ਮੇਰੇ ਬਾਈ। ਓਕੇ, ਅਤੇ ਕੈਮਰਾ ਦੱਸ ਦਿਉ ਜੇ ਸਹੀ ਆ, ਜੇ ਲਾਈਟ ਜ਼ਿਆਦਾ ਜੂਦਾ ਪੈਂਦੀ ਆ ਮੈਨੂੰ ਦੱਸ ਦਿਉ, ਮੈਂ ਸੈੱਟ ਕਰ ਸਕਦਾ, ਸਹੀ ਆ ਨਾ? ਜੇ ਸਹੀ ਆ ਤਾਂ ਓਕੇ ਲਿਖ ਦਿਉ, ਜੇ ਜ਼ਿਆਦਾ ਲਾਈਟ ਲੂਟ ਪੈਂਦੀ ਆ ਤਾਂ ਮੈਨੂੰ ਦੱਸ ਦਿਉ, ਕਿਉਂਕਿ ਮੈਨੂੰ ਜ਼ਿਆਦਾ ਹੀ ਸਾਲਾ ਚਿੱਟਾ ਜਿਹਾ ਲੱਗਦਾ ਪਿਆ। ਅਰੇ ਮਾਸ਼ਾਅੱਲਾ, ਹਾਂ ਰੈਡ ਕੇ ਜੀ, ਨਹੀਂ, ਥੈਂਕ ਯੂ ਨਵਜੋਤ ਬਾਈ ਸਬਸਕ੍ਰਾਈਬ ਕਰਨ ਲਈ, ਤੇਰਾ ਬਹੁਤ ਬਹੁਤ ਧੰਨਵਾਦ। ਸਹੀ ਆ ਬਾਈ, ਓਕੇ ਓਕੇ ਹੈ ਨਾ, ਓਕੇ ਓਕੇ, ਰਿਪੋਰਟ ਵੈਰੀ ਗੁੱਡ। ਅਤੇ ਜਪਲਦੀਪ ਪਹੇਰ ਬਾਈ, ਤੇਰਾ ਵੀ ਬਹੁਤ ਬਹੁਤ ਧੰਨਵਾਦ, ਨਾ ਜੇ ਗਲਤ ਲਿਆ ਗਿਆ ਬਾਈ ਸੋਰੀ, ਕਿਉਂਕਿ ਤੇਰਾ ਅੱਖਰ ਐਡਾ ਕੇ ਦਿਖਦਾ ਮੈਨੂੰ, ਸੋ ਮੈਂ ਕੋਸ਼ਿਸ਼ ਕੀਤੀ ਦੇਖਣ ਦੀ, ਪਰ ਧੰਨਵਾਦ ਮੁੰਡਿਆ ਤੇਰਾ ਵੀ ਸਬਸਕ੍ਰਾਈਬ ਕਰਨ ਲਈ। ਅਤੇ ਹੁਣ ਬਿਨਾਂ ਜ਼ਿਆਦਾ ਟਾਈਮ ਖਰਾਬ ਕੀਤੇ ਮੇਰੇ ਵੀਰੋ, ਮਾਰਦੇ ਆਪਾਂ ਛਾਲ ਕਿਹਦੇ ਵਿੱਚ, ਗੇਮ ਦੇ ਵਿੱਚ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਜਲਵਾ, ਚੱਲੀਏ। ਜਦੋਂ ਪਹਿਲਾਂ ਮੈਨੂੰ ਡਿਸਕਾਊਂਟ ਔਨ ਕਰਨ ਦਿਉ। ਹਾਂਜੀ ਬਾਈ, ਹਾਂਜੀ ਹਾਂਜੀ, ਆ ਗਏ ਮੇਰੇ ਬਾਈ, ਆ ਗਏ ਆ ਗਏ, ਹੈ ਨਾ,
ਅਰੇ ਅਰੇ ਅਰੇ, ਮਤਲਬ ਪਹਿਲਾਂ ਹੀ ਵਧੀਆ ਕੰਟੈਂਟ ਹੈ, ਮਾਸ਼ਾ ਅੱਲਾ। ਅਰੇ ਆ ਗਏ ਆ ਗਏ ਆ ਗਏ। ਹਾਂਜੀ, ਮੈਂ ਖੇਤ 'ਚ ਫਿਰਦਾ, ਮੇਰੇ ਸਾਹਮਣੇ ਟਰਾਲੀ ਖੜੀ ਆ। ਟਰਾਲੀ ਨੂੰ ਕਿਹਦੇ ਪਿੱਛੇ ਪਾਉਣਾ ਮੈਂ? ਉਹ ਟਰਾਲੀ ਨੂੰ ਕੀ ਕੀਤਾ ਪਿਆ? ਉਹ ਬਾਈ ਕਰਦੇ ਆ ਕਰਦੇ ਆ, ਨਵੇਂ ਟਰੈਕਟਰ ਵੀ ਕਰਦੇ ਆ। ਮੈਂ ਇੱਥੇ ਖੇ ਆਪਣੇ ਇੱਥੇ ਹੀ ਖੜਾ ਹੈਗਾ ਸ਼ੈੱਡ 'ਚ ਕੋਲ। ਆਹ ਕੀ ਆ ਬਾਈ, ਆਹ ਕੀ ਆਈਟਮ ਆ? ਨਿਊ ਹੋਲੈਂਡ ਦੇ ਟਾਇਰ ਕਿਹੋ ਜਿਹੇ ਲਾਏ ਪਏ ਬਣਦੇ ਨੇ, ਪਹਿਲਾਂ ਮੈਨੂੰ ਇਹ ਦੱਸੋ ਕਿਹਨੇ ਲਾਏ। ਸਪਰੇਅ ਮਤਲਬ? ਅਰੇ ਅਰੇ ਮੁੰਡੇ, ਆਵਾਜ਼ ਨਹੀਂ ਆਉਂਦੀ ਮੈਨੂੰ ਲੱਗਦਾ। ਓਏ ਸੌਰੀ ਸੌਰੀ ਗਾਇਸ, ਹੁਣੀ ਹੁੰਦੀ ਸੀ ਫਸਲ ਮਿੱਧੀ ਜਾਂਦੀ। ਅਰੇ ਹਾਂ, ਤੁਸੀਂ ਫਸਲ 'ਚ ਵੜ ਕੇ ਦੇਖੋ। ਮਤਲਬ ਇਹਨੇ ਖੁੱਬਣਾ ਵੀ ਨਹੀਂ ਫਿਰ, ਹੈਨਾ? ਕਿਹਨੂੰ ਫੋਨ ਆਇਆ ਪਿਆ? ਧਾਲੀਵਾਲ ਨੂੰ? ਹਾਂ ਬਾਈ, ਕੋਈ ਚੱਕਰ ਨਹੀਂ, ਜਾਓ ਜ਼ਰੂਰ। ਓਕੇ ਓਕੇ ਓਕੇ, ਰੁਕਿਓ ਗਾਇਸ, ਮਾੜਾ ਕਾ ਬੰਦੇ ਦੀ। ਓਕੇ, ਹੋ ਗਏ ਸਾਰੇ ਫ੍ਰੀ? ਹੋਏ ਫ੍ਰੀ ਫ੍ਰੀ ਫ੍ਰੀ? ਧਾਲੀਵਾਲ ਹੋ ਗਿਆ ਤੇਰਾ ਫੋਨ ਕੱਟਿਆ ਗਿਆ? ਰਾਜਾ ਤੇਰੇ ਕੋਲ ਨਾ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਕੇ, ਹਾਂਜੀ ਬਾਈ ਸਹੀ, ਆਜੋ ਆਜੋ ਆਜੋ। ਤੇ ਇੱਥੇ ਓਏ ਹੋਏ ਹੋਏ, ਜੋਂਡੀ ਯਾਰ, ਓਏ ਆ ਨਹੀਂ ਦੇਖਿਆ ਸੀ ਮੈਂ ਬਾਈ। ਓਏ ਭੈਣ ਦੀ, ਇਹਦਾ ਜੀ ਟੀ ਵਾਲਾ ਲਿਆਂਦਾ ਏ? ਨਹੀਂ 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 ਮੁੰਡੇ, ਕੋਈ ਨਹੀਂ ਦੇਖਿਆ ਮੈਂ, ਨਹੀਂ ਆਹ ਆਹ ਤਾਂ ਦੇਖਿਆ ਝੋਟਾ ਆਪਣਾ ਸੋਨਾ ਲੀਕਾ। ਤੇ ਆਹ ਆਹ ਕਿਹੜਾ ਫਿਰਦਾ? ਆਹ ਕਿਹੜਾ ਹੈਗਾ ਗਿੱਲ? ਤੇ ਆਹ ਕਿਹੜਾ ਬਾਈ, ਇਹ ਸੰਨੀ ਪਰਾ ਮੁੰਡੇ? ਆਹ ਟਰੈਕਟਰ ਨਵਾਂ, ਤੁਹਾਨੂੰ ਆਪਾਂ ਪਿਛਲੇ ਹਫ਼ਤੇ ਕਿਹਾ ਸੀ ਨਾ ਨਵੇਂ ਟਰੈਕਟਰ ਆਉਣਗੇ, ਤੇ ਧਾਲੀਵਾਲ ਬਾਈ ਲਿਆ ਆ ਨਵੇਂ ਟਰੈਕਟਰ। ਦੇਖੋ ਤੁਸੀਂ ਜੋਂਡੀਅਰ ਬਾਈ, ਪੂਰਾ ਵਧੀਆ ਵਧੀਆ ਜਿਹੜੇ ਨਵੇਂ ਟਰੈਕਟਰ ਨਾ ਇੱਥੇ ਲਿਆ। ਤੇ ਮੈਨੂੰ ਇੱਕ ਗੱਲ ਦੱਸਿਓ ਬਾਅਦ ਚੋਂ, ਟਰਾਲੀਆਂ ਦੇ ਟਾਇਰ ਇੱਦਾਂ ਕਿੱਦਾਂ ਚੱਕੇ ਪਏ? ਸਮਝਦੀ ਨਹੀਂ ਲੱਗੀ ਹੈ ਬਾਈ, ਅੱਖਾਂ ਮੀ ਚਲੀਆਂ, ਮੀ ਚਲੀਆਂ। ਦੇਖਾ ਕਿੱਧਰ ਨੂੰ ਖੋਲਾਂ, ਸੱਜੇ ਨੂੰ ਤੇ ਖੱਬੇ ਨੂੰ? ਓਏ ਹੋਏ ਹੋਏ ਓਏ ਹੋ, ਇੰਡੀਆ ਦੀ ਉਹ ਲਿਆਂਦੀ ਬਾਈ, ਪੰਜਾਬ ਵਾਲਿਆਂ ਦੀ। ਓ ਹੋ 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 ਹੋ, ਬਾਈ ਕਿਆ ਹੀ ਬਾਤਾਂ ਯਾਰ, ਇਹ ਜੀ ਟੀ ਏ ਨੂੰ ਮਾਤ ਪਾਉਣ ਲੱਗ ਗਏ ਹੁਣ ਤੁਸੀਂ, ਹੋਏ ਨੇ ਟੈਕਸਟਰ ਵੀ ਆਤਾ ਇਹਨਾਂ ਦੇ। ਹਾਂ ਬਾਈ ਯਾਰ, ਮੁੜੋ ਆ ਦੇਖੋ, ਆ ਫੋਰਡ ਸੇਮ ਜਿਵੇਂ ਦਾ ਆਪਣੇ ਕੋਲ ਜੀ ਟੀ ਏ 'ਚ ਆ, ਅਤੇ ਆ ਕਵੈਨ ਉੱਪਰ 855 ਲਾਇਆ ਏ, 855 ਅਰੇ ਬਾਈ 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 ਬਾਈ, ਫੋਰਡ ਦੇ ਮੂਹਰੇ ਬਾਈ ਚੋਬਰ ਮੁੰਡਾ। ਦੱਸੋ 500 ਬੰਦਾ ਦੇਦਾ ਪਿਆ ਮੁੰਡਾ, ਲਾਈਕ ਨਹੀਂ ਕਰਦੇ ਪਏ ਤੁਸੀਂ, ਜੀ ਜੀ ਲਿਖੋ ਇੱਕ ਵਾਰੀ। ਉਹ ਸਵਰਾਜ ਵੀ ਆ ਗਿਆ ਏ, ਉਹ ਭੈਣ ਦੀ ਸ਼ਿੱਕੀ, ਆਵਾਜ਼ ਨੋਟ ਕਰੋ ਉੱਤੇ ਬਹਿ ਕੇ ਕਰਾਂ। ਕੀ ਲਿਖਿਆ ਮੂਹਰੇ? ਪਿੰਡਾਂ ਵਾਲੇ ਜੱਟ ਬਾਈ, ਸੇਮ ਟਰੈਕਟਰ ਇਹ ਆਪਣੇ ਕੋਲ ਇੰਡੀਆ ਸਵਰਾਜ। ਓਹੋ ਓ ਭੈਣ ਦੀ ਓਏ,
ਉਹ ਆਵਾਜ਼ਾਂ ਕਿੱਥੋਂ ਲਿਆਂਦੀਆਂ GTA 'ਚ ਦੇ ਦਿਓ ਆਵਾਜ਼ਾਂ ਵੀ ਜੀਆਂ ਉਹ ਬਾਬੇ ਓਏ ਨਹੀਂ ਯਾਰ ਐਂਡ ਬਾਈ ਦੁਨੀਆ ਐਂਡ ਆ ਇਸ ਤੋਂ ਬਾਅਦ ਆਵਾਜ਼ ਜਿਹੜੀਆਂ ਇਹਨਾਂ ਦੀਆਂ ਜੀ ਜੀ ਯਾਰ ਧਾਲੀਵਾਲ ਮੁੰਡੋ ਆਵਾਜ਼ ਚੈੱਕ ਕੀਤੀ ਕਿਸੇ ਨੇ ਆਵਾਜ਼ ਸੁਣਦੀ ਵੀ ਆ ਨਾ ਆਵਾਜ਼ ਸੁਣਦੀ ਬਾਈ ਕਿਸੇ ਨੂੰ ਹਾਰਨ ਕੀ ਤੂੰ ਮਾਰਦਾ ਉਹ ਬਾਬੇ ਉਹ ਮੇਰਾ 855 ਹੈ ਨਹੀਂ ਫੂਡ ਨਹੀਂ ਚਲਾ ਕੇ ਦੇਖਿਆ ਫੂਡ ਚਲਾ ਲੈਂਦੋ ਕਬੈਨ ਵਾਲੇ ਦਾ ਹਾਰਨ ਮਾਰ ਕੇ ਦੇਖੀਏ ਓਏ ਓਏ ਯਾਰ ਇਹ ਤਾਂ ਸਿਰਾ ਬਾਬੇ ਉਹ ਮਾਸ਼ਾਅੱਲਾ ਯਾ ਯਾਰ ਬਾਈ ਹੈ ਚਾਹ ਇੱਥੇ ਰੱਖ ਦੇ ਬੇਬੇ ਆਹ ਦੇਖ ਹੱਤ ਕਰਾਤੀ ਮੁੰਡਿਆਂ ਬਾਈ ਸਿਰਾ ਪੂਰੀ ਗੱਲਬਾਤ ਉਹ ਸੁਣ ਓਏ ਤੁਹਾਨੂੰ ਸੁਣਦਾ ਤੁਹਾਨੂੰ ਸੁਣਦਾ ਮਾਰਿਓ ਤੁਸੀਂ ਓਏ ਹੋਏ ਹੋਏ ਯਾਰ ਬਾਈ ਐਂਡ ਦੁਨੀਆ ਖਤਮ ਇਦੂ ਬਾਅਦ ਚ ਭੈਣ ਦੀ ਸਿਰੀ ਥੋੜੀ ਜੀ ਆਵਾਜ਼ ਨਾ ਘੱਟ ਕਰਾਂ ਬਾਈ ਹੋਰ ਕੌਣ ਹੈ ਬਈ ਮੈਂ ਹਾਰਨ ਮਾਰ ਕੇ ਦਿਖਾਈ ਜਾਂਦਾ ਸੀ ਹਾਰਨ ਮਾਰ ਕੇ ਦਿਖਾਈ ਜਾਂਦਾ ਤੂੰ ਪਹਿਲਾਂ ਟਰੈਕਟਰ ਵਿੱਚ ਮਾਰੀ ਗਿਆ ਯਾ ਯਾਰ ਸਿਰਾ ਬਾਬੇ ਉਹ ਸਿਰਾ ਫੂਡ ਨਹੀਂ ਚਲਾ ਕੇ ਦੇਖਿਆ ਆ ਗਿਆ ਆ ਗਿਆ ਆ ਗਿਆ ਓ ਯਾਰ ਸਿਰਾ ਓਏ ਬਾਬੇ ਉਹ ਸਿਰ ਕਿਹੜਾ ਆ ਵੀ ਨਵਾਂ ਪਾਇਆ ਯਾਰ ਓ ਯਾਰ ਇੰਨੇ ਸਾਲੀ ਇੰਨੀ ਟੈਕਨੋਲੋਜੀ ਆਪਣੇ ਕੋਲ ਯਾਰ ਬਾਈ ਇੰਨੀ ਟੈਕਨੋਲੋਜੀ ਆਪਣੇ ਕੋਲ ਮੁੰਡੇ ਪਰ ਸਭ ਤੋਂ ਸੋਹਣੀ ਆਵਾਜ਼ ਮੈਨੂੰ ਭਾਈ ਮੈਂ ਆਪਣੀ ਦੱਸਦਾ ਮੈਨੂੰ ਪਤਾ ਕਿਹਦੀ ਲੱਗੀ ਆਹ ਟਰੈਕਟਰ ਦੀ ਲੱਗੀ 855 ਦੀ ਹਾਏ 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 ਭੈਣ ਦੀ ਬਾਈ ਇਹਦਾ ਚੈੱਕ ਕਰੋ ਪਾਲੇ ਯਾਰ ਬਾਬੇ ਉਹ ਮਜ਼ਾਕ ਨਹੀਂ ਯਾਰ ਭੈਣ ਚੋ ਚੈੱਕ ਕਰੀ ਭੈਣ ਚੋ ਆਵਾਜ਼ ਸੁਣ ਕੇ ਦੇਖ ਟਰੈਕਟਰਾਂ ਦੀ ਲਾਈਵ 'ਚ ਦੇ ਔਤਣ ਆਵਾਜ਼ ਵੀ ਸਾਲੀ ਪੂਰੀ ਓਰੀਜਨਲ ਆ ਭੈਣ ਦੀ ਸਿਰੀ ਪੂਰਾ ਓਹੋ ਸਾਲੀ ਇੰਡੀਆ ਵਾਲੀ ਹੀ ਨਹੀਂ ਆਉਂਦੀ ਪੂਰੀ
ਵਾਲੇ ਨਹੀਂ ਜਾਣ ਦਿੰਦੇ ਯਾਰ ਯਾਰ ਹਾਂਜੀ ਜੱਟੋ ਦੱਸੋ ਫਿਰ ਕਿੱਧਰ ਵਾੜੀ ਹੈ ਬਾਈ 855 ਨਾਟਕਾਰਾ ਵੀ ਚੇਂਜ ਕਰਤਾ ਹੈ ਨਹੀਂ ਨਹੀਂ ਸਿਰਾ ਕਰਾਤਾ ਯਾਰ ਮੁੰਡਾ ਸਿਰਾ ਕਰਾਤਾ ਧਾਲੀਵਾਲ ਨਹੀਂ ਰੀਸਾ ਤੇਰੇ ਪਤਾ ਨਹੀਂ ਸੈਲਫੀ ਲਾਈਟ ਲਾਈ ਹੈ ਕਹਿੰਦਾ ਵੀ ਹਾਂ ਨਾ ਬੜੇ ਸੈਲਫੀ ਵੈਰੀ ਗੁੱਡ ਯਾਰ ਪੂਰਾ ਅੱਤ ਕਰਾਤੀ ਯਾਰ ਪਤਾ ਸੈਲਫੀ ਬਣਾਉਣੀ ਪੈ ਜੇ ਸੈਲਫੀ ਕਿੱਥੇ ਲਾਈ ਹੈ ਸੈਲਫੀ ਮੈਨੂੰ ਲੱਗ ਗਿਆ ਉਹ ਜੀ ਪਰ ਉਹ ਨਹੀਂ ਹੈ ਹਾਂ ਆਵੇ ਟ੍ਰੋਫੀਆਂ ਮਾਰਦਾ ਲਾਇਆ ਉਹ 855 ਤੇ ਦੂਜਾ ਹਾਰ ਲਾ ਦੇ ਗੱਲ ਚੱਕ ਫਿਰ ਕੋਈ ਟਰੈਕਟਰ ਬਾਈ ਮੈਂ ਤਾਂ ਕੰਬਾਈਨ ਚੱਕਣੀ ਆ ਪਤਾ ਆਲਮ ਆ ਕਬਾਣ ਗੱਲ ਕਬਾਣ ਵਾਲਾ ਹੁਣ ਤਾਂ ਪੰਜਾਬੀ ਕਬਾਣ ਆ ਜਾਓ ਮੈਂ ਟਰਾਲੀ ਪਾਉਣਾ ਯਾਰ ਵਧੀਆ ਬਾਬਿਆ ਸੱਚ ਹੈਲੋ ਇੱਕ ਚੀਜ਼ ਹੋਰ ਬ੍ਰਾਡ ਬਈ 2 ਮਿੰਟ ਹੋਰ ਉਹ ਯਾਰ ਓਪੀ ਆ ਮੁੰਡਾ ਤੁਹਾਡਾ ਕਿਹੜਾ ਫੇਵਰੇਟ ਆ 650 ਬੰਦਾ ਦੇਦਾ ਪਿਆ ਮੁੰਡਾ ਤੁਹਾਡਾ ਕਿਹੜਾ ਫੇਵਰੇਟ ਟਰੈਕਟਰ ਦੱਸੋ ਮੇਰਾ ਫੋਰਡ 36 ਇਹਦਾ ਫੋਰਡ ਕਿਹੜਾ ਆਲਾ ਨਹੀਂ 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 ਆ ਰਿਹਾ ਆ ਖੜਾ ਆ ਚੋਬਰ ਜੀਤੇ ਲਿਖਿਆ ਟੈਂਕ ਵਾਲਾ ਘੋੜਾ ਲੱਗਾ ਓਏ ਹੋਏ ਸਿਰਾ ਸਿਰਾ ਬਾਬਿਓ ਫੋਰਡ ਸਿਰਾ ਚੋਬਰ ਲਗਾਇਆ ਵੇ ਚੋਬਰ ਮੂਰੇ ਫੋਰਡ ਦੇ ਮੂਰੇ ਸੰਗਲ ਜਾ ਪਾਇਆ ਤੇ ਇਹਦੀ ਸ਼ੋਸ ਵਾਲੇ ਦੀ ਆਤੀ ਆ ਚੋਬਰ ਸਲੈਂਸਰ ਚੱਕ ਕਰੋ ਜੋਂਡੀਅਰ ਕੋਲ ਆ ਗਏ ਮੁੰਡਿਆਂ ਦਾ ਕਿਹੜਾ ਫਿਰ 855 ਓਏ ਹੋਏ ਹੋਏ ਸਾਲਾ 20-12 ਗਾ 28 ਨਹੀਂ 20-12 ਬਾਈ ਬਾਈ ਮੇਰਾ ਨਾ ਮਾਈਕ ਸਾਲਾ ਖਰਾਬ ਹੋ ਹੀ ਜਾਂਦਾ ਅੱਤ ਯਾਰ ਸ਼ੂ ਵੀ ਚੱਕੀ ਜਾਂਦੇ ਫੋਰਡ ਇੱਥੇ ਆ ਪਰ ਮੈਨੂੰ ਜਿਹੜਾ ਟਰੈਕਟਰ ਵਧੀਆ ਲੱਗਿਆ ਨਾ ਕਿਉਂਕਿ ਜਿਹੜੀ ਕਿਉਂਕਿ ਇਹਦੀ ਆਪਣੀ ਚੀਜ਼ ਹੁੰਦੀ ਹੈ ਨਾ ਜਿਹੜੀ ਉਹ ਫਿਰ ਇੱਦਾਂ ਹੀ ਲੱਗਦੀ ਹੈ ਪਰ ਫੋਰਡ ਵੀ ਚੋਟੀ ਦਾ ਮੁੰਡਿਓ ਰੋਜ਼ ਇਹਨੂੰ ਇੱਥੇ ਲਾਉਂਦਾ ਉਹ ਆਹ ਕਿਹੜਾ ਆ ਗਿਆ ਸਵਿਫਟ ਦੇ ਹੁਣ ਸਾਲਾ ਖੇਤ 'ਚ ਕੱਦੂ ਹੋ ਸਕਦਾ ਬਾਈ ਗੱਡੀਆਂ ਨਾਲ ਇਹਨੂੰ GT5 ਵੀ ਬਣਾਤਾ ਮੁੰਡਿਓ ਸਹੀ ਗੱਲ ਆ ਯਾਰ ਬਾਈ ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨੀ ਬਾਈ 17 ਵਰਗਾ ਸੈਟਰ ਨੀ 855 ਵਰਗਾ ਟਰੈਕਟਰ ਨੀ ਮੋੜੀ ਫੇ ਗੁਰੂ ਹੋਇਆ ਹੈ ਤੇਰਾ ਜਲਵਾ ਮੁੰਡਿਆ 17 ਵਰਗਾ ਸੈਕਟਰ ਨੀ 855 ਵਰਗਾ ਟਰੈਕਟਰ ਨੀ ਆਈ ਲਾਈਕ ਦਿਸ ਤੁਰਬੋ ਸੈੱਟ ਕੀਤੀ ਹੈ ਕਿਹੜਾ ਕਿਹੜਾ ਮੋਟਰਸਾਈਕਲ ਲੈ ਕੇ ਆਉਂਦਾ ਗੈਸ ਕਰਿਓ ਗਾਈਸ ਸੰਨੀ ਕਿਹੜਾ ਮੋਟਰਸਾਈਕਲ ਲੈ ਕੇ ਆਊਗਾ ਗੈਸ ਕਰੋ ਜਲਦੀ ਜਲਦੀ ਮੇਕ ਰੀਲ ਅਰੇ ਬਾਈ ਆਪਣੇ ਚੈਨਲ ਦੀ ਵੀਡੀਓ ਦੇਖ ਮੁੰਡਿਓ
ਯਾਰ ਆ ਗੱਡੀ ਦੇ ਟਾਇਰ ਚੈੱਕ ਕਰੋ ਬਾਈ, ਭੈਣ ਨੇ ਤਾਂ ਸਾਲੇ ਸਕਾਰਪੀਓ ਦੇ ਉਹ ਆ ਕਿਦਾਂ ਉਤਰ ਗਿਆ ਸੀ ਤੂੰ ਆਏ ਓਏ ਉਹ ਸਾਲਾ ਤੋੜਦਾ ਹੀ ਨੀ ਤਰਪੀ ਤਰਪੀ ਸੰਨੀ ਬਹਿ ਜਾ ਪਿੱਛੇ ਪਿੱਛੇ ਖੜ ਜਾ ਖੜ ਜਾ ਖੜ ਜਾ ਖੜ ਜਾ ਬਸ ਬਹਿ ਗਿਆ ਨਾ ਅਰੇ ਓਏ ਨਹੀਂ ਓਏ ਥੱਲੇ ਦੇ ਦੇਣਾ ਸੀ ਬਾਈ ਮੁੰਡੇ ਓ ਪੀ ਗੱਲਬਾਤ ਹੋਰ ਕੀ ਯਾਰ ਮੁੰਡੇ ਦੇਖ ਲੈਣਾ ਸਾਰਾ ਸਮਾਨ ਤੁਸੀਂ ਆਤਾ ਨਾ ਤੇ ਹੁਣ ਪਰ ਤੁਸੀਂ ਨਹੀਂ ਅੱਤ ਕਰਦੇ 700 ਜਾਣਾ ਦੇ ਦਾ ਪਿਆ 600 ਲਾਈਕ ਹੈ ਇਹ ਗੱਲ ਗਲਤ ਆ ਬਾਈ ਹਾਂਜੀ ਇਹ ਤਾਂ ਹਜੇ ਸ਼ੁਰੂਆਤ ਹੈ ਇੱਦਾਂ ਕਹਿ ਸਕਦੇ ਆਪਾਂ ਹਨਾ ਇਹ ਤੋਂ ਅਭੀ ਸ਼ੁਰੂਆਤ ਹੈਗਾ ਜਿੱਦਾਂ ਤੁਸੀਂ ਦੇਖ ਸਕਦੇ ਆ ਤੇ ਤੁਸੀਂ ਹੁਣ ਇੱਥੇ ਇੱਕ ਚੀਜ਼ ਸੋਚ ਕੇ ਦੇਖੋ ਇੱਕ ਹਫ਼ਤੇ 'ਚ ਇੰਨਾ ਡਿਵੈਲਪਮੈਂਟ ਹੋ ਗਿਆ ਤਾਂ ਸ਼ੁਰੂਆਤ ਆ ਹਜੇ ਬਾਕੀ ਤੁਸੀਂ ਆਪ ਹਿਸਾਬ ਲਾ ਲਓ ਬਾਈ ਹਾਏ ਓਏ ਓ ਪੀ ਗੱਲਬਾਤ ਬਾਬੇ ਦਿਲ ਖੁਸ਼ ਕਰਤਾ ਯਾਰ ਨਹੀਂ ਰੀਸਾ ਧਾਲੀਵਾਲ ਇੱਥੇ ਹੀ ਹੈ ਇੱਥੇ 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 ਵੈਰੀ ਗੁੱਡ ਯਾਰ ਵੈਰੀ ਗੁੱਡ ਧਾਲੀਵਾਲ ਨਹੀਂ ਰੀਸਾਂ ਤੇਰੀਆਂ ਮੁੰਡਿਆ ਜਾਣ ਦਾ ਵਸਦਾ ਰਹੇ ਵੈਰੀ ਗੁੱਡ ਵੈਰੀ ਗੁੱਡ ਯਾਰ ਓਕੇ ਝੰਡਾ ਕੀ ਤੇ ਲਾਉਣਾ 855 ਤੇ ਝੰਡਾ ਝੰਡਾ ਲਵਾਉਂਦੇ ਬਾਈ ਗਾਈਸ ਬਣ ਕੇ ਲਾਈਕ ਕਰੋ ਕੰਪਲੀਟ ਯਾਰ 84 ਬਾਈ ਕਹਿ ਸਾਰਿਆਂ ਨੂੰ ਕੀ ਕਰੀ ਜਾਂਦੇ ਯਾਰ ਬਾਈ 3600 ਤੇ ਕਿਹੜਾ ਗਿਆ ਹੁਣੇ 3600 ਤੇ ਸੰਨੀ ਗਿਆ ਨਹੀਂ ਸੰਨੀ ਕਿੱਥੇ ਸੰਨੀ ਦਾ 3600 ਵਿੱਚ ਦੀ ਗਾਈ ਪਤਾ ਗਿਆ ਲੋਕ ਬੈ ਲਿਆ ਬਾਈ ਨਹੀਂ ਰੀਸਾ ਮਜ਼ਾਲ ਜੋਨ ਬਾਈ ਵੈਲਕਮ ਬ੍ਰਦਰ ਮੈਂ ਸੁਣਿਆ ਕਹਿੰਦਾ ਫੋਰ ਟਰਾਲੀ ਪਿੱਛੇ ਪਾ ਕੇ ਅੱਡਾ ਚਕਾ ਲੈਂਦਾ ਹਨਾ ਉਹ ਵੀ ਦਿਖਾਵਾਂਗੇ ਮੰਡੀਰ ਨੂੰ ਪਰ ਮੁੰਡਾ ਸ਼ੁਰੂਆਤ ਆ ਹਜੇ ਤਾਂ ਪਰ ਕਹਿੰਦਾ ਕੁੜੀਆਂ ਵੀ ਲੱਗੀਆਂ ਪਈਆਂ ਅੱਜ ਸਟ੍ਰੀਮ ਦੇਖਣ ਟਰੈਕਟਰ ਚੋਬਰਾਂ ਦੇ ਨਹੀਂ ਰੀਸਾਂ ਕਹਿੰਦੇ ਅਜੇ ਰਾਏ ਬਾਈ ਬਣ ਕੇ ਲਾਈਕ ਡਨ ਕਰੋ ਇਦੂ ਪਹਿਲਾਂ ਆਪਾਂ ਖੇਤੀ ਬਾਅਦ ਚੋਂ ਕਰਨੀ ਆ ਅੱਜ ਪਹਿਲਾਂ ਤੁਸੀਂ ਨਾ ਉਹ ਕਰੋ 855 ਤੇ ਬੈਠੇ ਆਪਾਂ ਛੱਲੀਆਂ ਨਾ ਮਿਧੀਆਂ ਜਾਣ ਆਪਣੀਆਂ ਨਾ ਆ ਗਏ ਆ ਗਿਆ ਨਹੀਂ ਨਹੀਂ ਸੋਰੀ ਸੋਰੀ ਵੇਖਿਆ ਪਿੰਗ ਕਰਕੇ ਨਾ ਧੋ ਸਨੀ ਜਲਦੀ ਧੋ ਹਾਏ ਪਿੰਡਾਂ ਵਾਲੇ ਜੱਟ ਬਾਬੇ ਕਾਰ ਦਿਖਾ ਯਾਰ ਕਾਰ ਕਿਹੜੀ ਦੇਖਣੀ ਤੁਸੀਂ ਬਾਈ ਆ ਖੜੀ ਗੱਲ ਕਾਰ ਚ ਕਾਰ ਵੀ ਧਵਾ ਲੈਂਦੇ ਆ ਆ ਜਾਓ ਪਰ ਸਹੀ ਤਾਂ ਹੈਗੀ ਕਾਰ ਦੇਖਣੀ ਮੁੰਡਿਆਂ ਨੇ ਮੁੰਡਾ ਇਹ ਕਾਰ ਤਾਂ ਹਜੇ ਦੂਜੀ ਆ ਸ਼ਹਿਰਾਂ ਵਾਲੀ ਜੱਟਾਂ ਵਾਲੀ ਕਾਰ ਕਿਹੜੀ ਹੁੰਦੀ ਆਪਣੀ ਲੰਡੀ ਜੀਪ ਤੇ ਸਕਾਰਪੀਓ
ਉਹ ਵੀ ਆ ਸਕਦੀ ਆ, ਲੱਗਦੀਆਂ ਉਮੀਦਾਂ ਜੀਆਂ ਮੈਨੂੰ, ਬਾਕੀ ਪਤਾ ਨੀ ਕੀ ਲੱਗਦਾ। ਟਰਬੋ ਸਿਟੀ ਦਾ ਮੋੜ ਲਾਓ, ਟਰਬੋ ਸਿਟੀ ਵੀਰੇ ਪਤਾ ਨੀ ਮੈਨੂੰ ਪੀਟਰ ਰੇੜਾ ਵੀ, ਇਹ ਤਾਂ ਬਲਦ ਵੀ ਆ ਜਾਂਦੇ ਆ ਬਈ, ਬਲਦ ਆਪਣੇ ਕੋਲ ਹੈਗੇ। ਪੀਟਰ ਬਾਈ ਪਰ ਯਾਰ ਮਾਸ਼ਾਅੱਲਾ ਬਾਈ ਯਾਰ, ਅੱਤ ਕਰਾਤੀ ਚੋਬਰਾਂ ਨੇ ਸਾਰਿਆਂ ਨੇ, ਸਿਰਾ ਕਰਾਤਾ। ਵਾਹ ਦੇਖੋ ਆਵਾਜ਼ ਏਦਾਂ ਲੱਗਦਾ ਜਿੱਦਾਂ ਅਸਲੀ ਦਾ ਕੰਮ ਆ ਬਈ। ਤੇ ਫਿਰ ਦੱਸੋ, ਮੈਂ ਫਿਰ ਚਾਹ ਨਾਲ ਲਾ ਕੇ ਜਰਦਾ ਜੁਰਦਾ ਮਾੜਾ ਕਿ ਦੱਸੋ ਕਿਹੜਾ ਕੰਮ ਕਰਨਾ ਅੱਜ ਬਈ ਇਹਨੇ। ਟਰਾਲੀ ਪਾਓ ਬਈ, ਕਣਕ ਵੱਢਣੀ ਆ। ਚਲੋ ਤੇ ਗੱਲ ਜਿਹੜਾ ਮੈਂ ਤੈਨੂੰ ਕੰਮ ਕਿਹਾ ਉਹ ਇਹਨਾਂ ਨੂੰ ਮਾੜਾ ਜੇ ਹੋ ਸਕਿਆ ਕਰ ਦੀ ਮੇਰਾ ਬਈ ਟੈਕਸਟ, ਹੈ ਨਾ। ਹਾਂ ਫਿਰ ਉਹ ਫਿਰ ਵਧੀਆ ਹੁੰਦਾ ਆਪਣੇ ਲਈ, ਸਾਰੇ ਸਟ੍ਰੀਮਰਾਂ ਲਈ, ਹੈ ਨਾ। ਹਾਂ ਕਿਉਂਕਿ ਕਾਲੀ ਦਾ ਕੰਮ ਸ਼ੈਤਾਨ ਦਾ ਕੰਮ, ਕਿਉਂ ਵੀ ਮੁੰਡਿਆ। ਹਾਂ ਹਾਂ ਤੇ ਸੰਨੀ ਬਈ ਚੱਕ ਲਓ ਫੋੜ ਫਿਰ, ਗੱਲ ਗੱਲ ਵੱਢੂਗਾ ਅੱਜ ਕਣਕ, ਇਕੱਲਾ ਗੱਲ ਤੇ ਬਾਕੀ ਆਪਾਂ ਫਿਰ ਦੇਖਦੇ। ਬਾਈ ਫੋੜ ਚੋਰੀ ਹੋ ਗਿਆ ਗੱਲ ਦਾ ਆਪਣੇ ਸੰਨੀ ਦਾ, ਮਾਸ਼ਾਅੱਲਾ ਬਾਈ। ਬਾਈ ਮਹਿੰਦਰਾ ਡੀ ਆਈ ਲੈ ਕੇ ਆਓ 265 ਭੁੱਲਰ ਸਾਹਿਬ। ਇਹ ਜਿਹੜਾ ਮੋੜ ਟਰੈਕਟਰ ਇਹ ਜਾਂਸੀਆਂ ਚੋਂ ਲਿਆਉਣੇ ਪੈਂਦੇ ਆ, ਤੇ ਜਾਂਸੀਆਂ ਨਾਲ ਅੱਜ ਸਾਡਾ ਕੰਟੈਕਟ ਹੋਇਆ ਜਾਂਸੀ ਵਾਲੇ ਬਾਈ ਨਾਲ। ਬਾਈ ਦੇਖਦਾ ਪਿਆ ਅਨੋਨੀਮਸ ਬਾਈ ਕੇ ਠਿੱਕੀ ਲੱਗੀ ਹੋਈ ਹੈ। ਅਨੋਨੀਮਸ ਬਾਈ ਆਪਕਾ ਨੇਮ ਕਿਆ ਹੈ? ਥੈਂਕ ਯੂ ਬ੍ਰਦਰ। ਬਾਈ ਮੇਰਾ ਤਾਂ ਮੇਰਾ ਕਹਿੰਦਾ ਅੱਜ ਦਾ ਲਾਈਵ ਆਉਣਾ ਸਫਲ ਹੋ ਗਿਆ, ਆ ਟਮਾਟਰ ਹੀ ਰੰਗ ਜਿਹਾ ਦੇਖ ਕੇ ਨਾ ਟਰੈਕਟਰ ਦਾ, ਸੱਚੀ ਯਾਰ ਸਾਲਾ ਆ ਗਿਆ ਸਵਾਦ। ਮੇਰਾ ਦਿਲ ਕਰਦਾ ਇਹਦਾ 3D ਮਾਡਲ ਲਿਆ ਕਿੱਥੇ ਰੱਖ ਲਾਂ ਭੈਣ ਆਪਣੇ ਟੇਬਲ ਤੇ। ਮਿਲ ਜਾਂਦੇ 3D ਮਾਡਲ ਇਹਨਾਂ ਦੇ? ਹਾਂ ਮਿਲ ਜਾਂਦੇ ਆ। ਹਾਂ ਇੰਡੀਆ ਮੰਗਾਉਣਾ ਯਾਰ, ਲੈ ਕੇ ਆਉਣਾ ਇੱਕ, ਹਰੇਕ ਟਰੈਕਟਰ ਦਾ ਮਾਡਲ ਰੱਖਾਂਗੇ। ਆਹੋ ਕਿੱਥੇ ਰੱਖਾਂਗੇ? ਉਹ ਬਈ ਆਪਣੀ ਕੰਬਾਈਨ। ਵੈਰੀ ਗੁੱਡ, ਆ ਚੱਕ ਲਈ ਗੱਲ ਨੇ ਕੰਬਾਈਨ ਮੁੰਡਿਓ। ਤੇ ਮੁੰਡਿਓ ਬੰਨ ਕੇ ਲਾਈਕ ਤੁਰ ਪਏ ਮੁੰਡੇ ਖੇਤੀ ਕਰਨ, ਜਲਦੀ ਜਲਦੀ ਬੰਨ ਕੇ ਲਾਈਕ। ਤੇ ਸੰਨੀ ਝੰਡਾ ਲਾ ਕੇ ਲੈ ਕੇ ਆਊ ਬਾਈ। ਵੇਟ ਕਰਦੇ ਫਿਰ ਸੰਨੀ ਦੀ ਵੀ ਵੇਟ ਕਰ ਲਓ ਸਾਰਿਆਂ ਨੇ। ਧਾਲੀਵਾਲ ਬਾਈ ਤੁਸੀਂ ਵੀ ਆ ਜਾਓ, ਮਾਸ਼ਾਅੱਲਾ ਝੰਡਾ, ਇਹ ਕਿਹੜਾ ਝੰਡਾ? ਸਪੋਰਟ ਪੰਜਾਬ ਔਰ ਬਦਰ ਮਾਰਾ ਮਾਰਾ ਬਾਈ, ਗੁਰੀ ਪੈਸੇ ਦੇਖ ਡਿਸਕਾਊਂਟ ਤੇ ਭੈਣ ਚੰਨਾ ਹੈ ਤੂੰ। ਆਜੋ ਬਾਈ ਸੁਪਰ ਚ ਆਇਆ ਤਾਂ ਜੀ ਨਹੀਂ ਆਉਂਦੀ ਕਿੰਨਾ ਟਾਈਮ ਪਹਿਲਾਂ ਮੋਨਟਾਈਜ਼ ਹੁੰਦਾ ਬਸ ਜੀਰੋ ਹੋ।
ਅੱਜ ਮੋਨੀਟਾਈਜ਼ ਕਰਾ ਦੇਣਾ ਬਾਈ ਦਾ ਚੈਨਲ ਬਾਈ। ਤੁਸੀਂ ਜਾ ਇੱਧਰ ਜਲਦੀ ਪਹਿਲਾਂ ਸਪੋਰਟ ਜੀ ਖਿੱਚ ਕੇ ਰੱਖੋ ਤੇ ਅੱਜ ਬਾਈ ਨੇ ਜਿਹਨੇ ਟਰੈਕਟਰ ਬਣਾਇਆ ਨਾ ਉਹਦੇ ਚੈਨਲ ਨੂੰ ਆਪਾਂ ਪੂਰੀ ਸਪੋਰਟ ਕਰਾਉਣੀ। ਓਕੇ ਯਾਰ ਤੇ ਉਹਦੇ ਲਈ ਰੈਡੀ ਰਹੋ। ਹਾਂਜੀ ਬ੍ਰੋ ਚੱਲੋ ਜਿਹਨੂੰ ਪਤਾ ਰਸਤੇ ਦਾ ਬਾਈ ਚੱਲੋ ਫਿਰ। ਗੱਲ ਤੂੰ ਟਰਾਲੀ ਥੱਲੇ ਕੀ ਚੱਕ ਕਰਦਾ ਪਿਆ, ਬੀੜਾ ਲੈਣਾ ਤੂੰ? ਉਹ ਸੰਨੀ ਆ ਕੂਲ ਲਿਪ ਲੱਭਦਾ ਪਿਆ ਸੀ ਯਾਰ ਗੱਲ ਕਿਸੇ ਨੇ ਚਲਾਉਣੀ ਚਲੂਣੀ ਹੋਈ ਚਲਾ ਲਾਂਗੇ ਨਾ ਮੇਰੇ ਅਰਗੇ। ਹਾਂਜੀ ਆਇਓ ਗੱਲ ਆ ਗਿਆ ਪਿੱਛੇ ਵੀ ਮੈਂ ਵੀ ਯਾਰ ਉਹਦੀ ਆਵਾਜ਼ ਜੀ ਜਿਹੜੀ 855 ਦੀ ਆ ਕਬੂਤਰ ਚੀਨਾ ਕਿੱਦਾਂ ਕਹਿ ਲਓ ਪਾਲੇ ਬਾਈ ਖੇਤਾਂ ਵਿੱਚ। ਆ ਕਿੰਨਾ ਦੀ ਆ ਸਰਪੰਚ ਕਾ ਕਿੱਲਾ ਵੱਢਣਾ ਅੱਜ? ਬਾਹਰਲੀਆਂ ਕਬੈਨਾਂ ਦੇ ਸਾਹਮਣੇ ਆ ਛੋਟੀ ਜੀ ਲੱਗਦੀ ਆ ਕਬੈਨ। ਚੱਲ ਦੋ ਕੇ ਗੇੜੇ ਲਾ ਬਾਅਦ ਚੋਂ ਆਪਾਂ ਚਲਾ ਕੇ ਦੇਖਦੇ ਇਹਨੂੰ ਬਾਈ। ਅਰੇ ਉਹ ਬਾਈ ਮੁੰਡਿਓ ਪਿੱਛੇ ਨਿਊ ਹੋਲੈਂਡ ਵਾਲਾ ਬਾਈ ਆਪਣਾ ਨਿਊ ਹੋਲੈਂਡ ਹੀ ਆ ਨਾ। ਹਾਂ ਹਾਂ ਆਜੋ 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 ਟਰਾਲੀਆਂ ਨੂੰ ਨਾ ਆਪਾਂ ਮਿੰਨੀ ਬੱਸ ਦਾ ਹਾਰਨ ਲਾਈ ਫਿਰਦਾ ਮਾਮਾ ਹੀਰ ਦਾ ਯਾਰ ਹਾਰਨ ਬਾਕੀ ਵਧੀਆ। ਉਹਨੂੰ ਟਰਾਲੀ ਨੂੰ ਨਾ ਇੱਥੇ ਲਾ ਦਿੰਦੇ ਹਾਂ ਸਾਈਡ ਤੇ ਇੱਥੇ ਖੜਾ ਦਈਏ ਟਰੈਕਟਰ ਨੂੰ ਬਾਈ। ਯਾਰ ਮੇਰਾ ਦਿਲ ਕਰਦਾ ਟਰੈਕਟਰ ਨੂੰ ਸਾਲੇ ਨੂੰ ਬਾਹਰ ਕੱਢ ਲਾ ਸਕਰੀਨ ਚੋਂ ਭੈਣ ਦੀ ਸਿਰੇ। ਸੰਨੀ ਤੂੰ ਕਿੱਧਰ ਵਾੜੀ ਫਿਰਦਾ ਆਪਣੇ ਨਿਊ ਫੋਰਡ ਨੂੰ ਸੱਚ? ਫੋਰਡ ਕਿਹਦੇ ਕੋਲ? ਉਹ ਝੰਡੇ ਵਾਲਾ ਚਿੱਟਾ ਝੰਡਾ ਲਾਇਆ। ਓਕੇ ਓਕੇ ਧਾਲੀ ਵਾਲੇ ਕੋਲ ਧਾਲੀ ਵਾਲ ਇੱਧਰ ਨੂੰ ਆਈ ਫਿਰ ਆ ਪੁਲੀ ਜੀ ਤੇ ਆਈ ਫੋਰਡ ਲੈ ਕੇ ਆਈ ਫੋਰਡ ਦਾ ਤੇ 855 ਦਾ ਟੋਚਨ ਦੇਖਦੇ ਆ ਫੋਰਡ ਦਾ ਤੇ 855 ਸੜਕ ਜੀ ਤੇ ਆ ਜਾ ਕੱਚੀ ਸੜਕ ਤੇ ਸਾਹਮਣੇ ਆ ਜਾ। ਗੱਲ ਨੇ ਤਾਂ ਪਾਤੇ ਵਾਢੇ ਉਹ ਵੀ ਇੰਡੀਅਨ ਕੰਬਾਈਨ ਹੀ ਲਿਆਂਦੀ ਭੈ ਉੜਦੀਆਂ ਕਿੰਨੀਆਂ ਧਾਲੀ ਵਾਲਾ ਹਲ ਚ ਲਾ ਦੇਣੀ ਸੀ ਬਾਈ ਬਾਈ ਲਾਰਸ ਬਾਈ ਲਾਰਸ ਵੀ ਲਾਵੇ ਬਾਈ 900 ਬੰਦਾ ਦੇਖੀ ਆ 900 ਲਾਇਕ ਬਾਈ 1K ਲਾਇਕ ਡਨ ਕਰੋ ਮੇਰੇ ਵੀਰੇ ਅੱਜ ਹੋ ਜੂ 1K ਦੀ ਵਾਚਿੰਗ ਲੈਟਸ ਸੀ ਫੋਰਡ ਦਾ ਤੇ 855 ਦਾ ਹਲ ਲਾ ਦਿਓ ਮੇਰਾ ਬਾਈ ਪਿੱਛੇ ਇੱਧਰ ਆ ਜਾਓ ਇੱਧਰ ਆ ਜਾਓ ਗੱਲ ਆ ਕੀ ਕਰੀ ਯਾਰ ਲਿਆ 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 ਕੋਲ ਨੂੰ ਲਿਆ ਚੱਲ ਹੁਣ ਸਟਾਰਟ ਕਰਾਂਗੇ ਆਪਾਂ ਆਪਣੀ ਪਿੰਗ ਕਰਕੇ ਇਸ਼ੂ ਹੋ ਜਾਂਦਾ
ਚੱਲੀਏ ਆ ਜਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਮੈਂ ਆ ਜਾਂਦਾ ਤੇਰੇ ਕੋਲ ਰੋਕ ਲਾ ਆ ਮੂਹਰੋਂ ਲਾ ਦੇ ਯਾਰ ਹਾਰਨ ਮਾਰ ਦਿਓ ਬਾਈ ਤੇ ਬਾਅਦ ਚੋਂ ਆ ਜਾਵਾਂਗੇ ਅਗਲੇ ਬਾਅਦ ਲਈ ਰੈਡੀ ਰੱਖ ਦੇਣਾ ਆਪਾਂ ਕੰਮ ਲਓ ਵੀ ਮੁੰਡਿਓ ਚਲੋ ਅੱਠ ਸੌ 55 ਕਹਿੰਦੇ ਕਰਤੇ ਜਾਂ ਚੱਕੇ ਫੋੜ ਦੇ ਓਏ ਹੋਏ ਸਿਰਾ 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 ਨਹੀਂ ਬਾਈ ਯਾਰ ਹੈਗੀ ਹੈਗੀ ਯਾਰ 855 ਚ ਹਾਂ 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 ਮੁੰਡਿਓ ਈਜ਼ੀ ਬਾਈ 855 ਲਈ ਵੈਰੀ ਈਜ਼ੀ ਪਿੱਛੇ ਹਲ ਪਾਲਾ ਭਾਰ ਜੇ ਲਈ ਫਿਰ ਦੇਖਦੇ ਹਾਂ ਗੱਲ ਮੈਨੂੰ ਵੀ ਇੱਕ ਗੇੜਾ ਲਾਉਣ ਦੀ ਕਬੈਨ ਤੇ ਬਾਈ ਆ ਜਾ ਆ ਜਾ ਹਾਂ ਹਾਂ ਆ ਜਾ ਗੱਲ ਤੂੰ ਬਾਈ ਨਾਲ ਟੋਚਨ ਕਰਾ ਤੇ ਮੈਂ ਮਾਰ ਲਾ ਹਨਾ ਬਾਈ ਕਬੈਨ ਚਲਾਉਣ ਲੱਗੇ ਆ ਬਰਾਬਰ ਵਾਲੇ ਅਫਸੋਸ ਦੇ ਬਈ ਆਏ ਹਾਏ ਮੌਕਾ ਮਿਲਿਆ ਆਪਾਂ ਨੂੰ ਤੀਲ ਤੂਲ ਤਾਂ ਨਹੀਂ ਸਾਲਾ ਲੀਕ ਹੁੰਦਾ ਤੀਲ ਤਾਂ ਹੋਰ ਉਹ ਆ ਕੀ ਸੀੜ ਤੇ ਕੀ ਰੱਖ ਗਿਆ ਸਾਲਾ ਜਰਦਾ ਤੂਲ ਆਇਆ ਸੀ ਹੁਣੇ ਯਾਰ ਬਾਈ ਦੇਖੋ ਯਾਰ ਆ ਗੱਲ ਗਲਤ ਕਰਦੇ ਬੰਦੇ ਯਾਰ ਹੁਣ ਜੇ ਬੀੜਾ ਲਾਉਣਾ ਸੀ ਤਾਂ ਟਰੈਕਟਰ ਤੇ ਲਾ ਲੈਂਦਾ ਕਬੈਨ ਤੇ ਕਿਉਂ ਬਾਈ ਕਬੈਨ ਖਰਾਬ ਕਰਤੀ ਸਾਡੀ ਉਹੀ ਸਰ ਵਨ ਕਹਿ ਨਹੀਂ ਵਾਤੀ ਅਰੇ ਬਾਈ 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 ਆਵਾਜ਼ ਸੰਨੀ ਬਾਈ ਪਾਈਏ ਵਾਢੇ ਫਿਰ ਆ ਜਾ ਵਾਟ ਆ ਸਪੀਡ ਉਹ ਆ ਗਈ ਓਏ ਓਹ ਅਰੇ ਬਾਈ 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 ਨਹੀਂ ਨਹੀਂ ਨਾ ਉਹ ਲੰਬੇ ਲੂਟ ਹੀ ਕਰਦੇ ਲੰਬੇ ਲੂਟ ਹੀ ਕਰਦੇ ਸੰਨੀ ਨਹੀਂ ਨਹੀਂ ਸੰਨੀ ਦੂਜੂ ਲਾਊਗਾ ਨਾ ਨਾਲ ਪਿੱਛੋਂ ਦੀ ਮੈਂ ਜਾਈ ਜਾਂਦਾ ਜਾਈ ਜਾਂਦਾ ਬਾਬੇ ਇਹਨੂੰ ਕਹਿੰਦੇ ਹੁੰਦੇ ਦੇਸੀ ਜਗਾੜ 855 ਨਹੀਂ 69 ਵਾਲੀ ਕਬੈਨ ਉਹ ਬਾਬਿਓ ਬਾਹਰਲੀਆਂ ਕਬੈਨਾਂ ਫੇਰ ਇਹਨਾਂ ਸਾਹਮਣੇ ਲਾ ਲਿਆ ਹਿਸਾਬ ਮੈਂ ਸਿਰਾ ਬਾਬਿਓ ਸਿਰਾ ਯਾਰ ਮੁੰਡਾ ਲਵ ਜੂ ਤੁਹਾਨੂੰ ਸਾਰਿਆਂ ਨੂੰ ਯਾਰ ਵੈਰੀ ਗੁੱਡ ਆ ਤਾਂ ਬਾਈ ਉਹ ਵੀ ਗੱਲਬਾਤ ਆ ਲੰਬਰ ਗਿੰਨੀ ਦਾ ਮੋਟਰ ਪਾਈ ਆ ਬਾਈ ਇਹ ਖਤਮ ਐਂਡ ਸਹੀ ਗੱਲ ਆ ਯਾਰ ਚੈੱਕ ਕਰੋ ਬਾਈ ਨਹੀਂ ਆਹ ਕੰਮ ਸਹੀ ਕੀਤਾ ਬਾਈ ਜਿਹਨੇ ਵੀ ਕੀਤਾ ਇਹਦੀ ਇੰਨੀ ਸਪੀਡ ਕਰਕੇ ਨਾ ਨਜ਼ਾਰਾ ਆਉਂਦਾ ਟਰੈਕਟਰਾਂ ਦੀ ਨੋਰਮਲ ਜੀ ਅਤੇ ਆਹ ਇਹਦੀ ਕਬੈਨ ਦੀ ਇੰਨੀ ਕਰਕੇ ਨਾ ਉਹ ਵੀ ਆ ਗੱਲਬਾਤ ਦੇਖੋ ਬਾਈ ਆਰਾਮ ਨਾਲ ਭੈਣ ਦੀ ਛਿੱਕੀ ਇਹ ਤਾਂ ਤੇਲ ਹੁਣ ਤੇਲ ਵੀ ਨਹੀਂ ਇੰਨਾ ਖਾਂਦੀ ਹੋਣੀ ਮੈਨੂੰ ਲੱਗਦਾ ਨਹੀਂ ਤੇਲ ਖਾਂਦੀ ਹੋਣੀ ਤੇਲ ਖਾਂਦੀ ਆ ਟਰਬੂ ਪਾਈ ਆ ਬਾਈ ਇਹ 'ਚ ਬੱਲੇ ਪਹਿਲਾਂ ਮੈਨੂੰ ਲੱਗਿਆ ਸੀ 855 ਟਰੈਕਟਰ ਲਾਇਆ ਇਹਦੇ ਉੱਤੇ ਬਾਈ ਸੱਚੀ ਗੱਲ ਦੱਸਾਂ ਇਹ ਤਾਂ ਤੁਹਾਡੇ ਕਹਿਣ 'ਤੇ ਪਤਾ ਲੱਗਿਆ ਕਿ ਬਾਈ ਆ 69 ਉੱਪਰ ਸੰਨੀ ਖਿੱਚ ਤਾਂ ਕੰਮ ਬਸ ਹੋਏ ਨਹੀਂ ਰੀਸ
ਆ ਗਈ ਸਵਾਰੀ, ਪੁੱਛੋ ਪੁੱਛੋ ਪੁੱਛੋ, ਬਠਿੰਡੇ ਵਾਲੇ ਆ ਜਾ ਬਾਈ। ਨਾਈਸ ਯਾਰ, ਲੈ ਬਾਈ ਕਰਤਾ ਕਿੱਲਾ ਠੰਡਾ। ਇਹਦੀ ਪੈਪ ਆ ਜਾਓ ਆ ਜਾਓ ਆ ਜਾਓ ਆ ਜਾਓ, ਟਰਾਲੀ ਵਾਲੇ ਪੈਪ ਇਹਦੀ ਕਿੱਦਾਂ ਨਿਕਲਦੀ ਆ? ਜੀਰੋ। ਓਹੋ, ਪੈਪ ਨੂੰ ਸਾਲੀ ਨੂੰ ਜੰਗ ਲੱਗਿਆ ਪਿਆ, ਕਰਤਾਰ ਵਾਲਿਆਂ ਦੀ ਕਬੈਣ ਆ ਮੇਰੇ ਵੀਰੇ। ਆ ਜਾਓ, ਆਹ ਕਿਹੜਾ ਨਿਊ ਹੋਲੈਂਡ ਤੇ ਆ ਜਾ ਬਾਈ, ਤੇਰੀ ਵਾਰੀ ਆ ਗਈ ਸਿੱਧੂ ਤੇ ਧਾਲੀਵਾਲ। ਓਹੋ, ਭਾਰਤੀ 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 ਸੰਨੀ, ਇਹਦੀ ਟਰਾਲੀ 'ਚ ਪਾ ਦੀ। ਇਹ ਕੀ ਭਰੀ ਦੇ, ਇਹਦੀ ਉਹ 855 ਵਾਲਾ ਕਿਹੜਾ ਗੱਲ ਬਈ, ਟਰਾਲੀ 'ਚ ਪਹਿਲਾਂ ਦਾਣੇ ਮੈਂ ਘਰੇ ਲਾ ਕੇ ਆਇਆ। ਓਏ ਹੋਏ, ਹਾਂ ਦੂਜੇ ਦਾਣੇ ਸੀ, ਚਿੱਟੇ ਦਾਣੇ ਸੀ ਵਿੱਚ, ਹੁਣ ਕਾਲੇ ਦਾਣੇ ਆ ਗਏ। ਹਾਏ ਸਰ, ਹੋਏ ਹਾਏ ਹੋਏ, ਚੱਲ ਮੈਨੂੰ ਵੀ ਬਿਠਾ ਲਾ, ਬਾਅਦ 'ਚ ਮੰਡੀ 'ਚ ਸਿੱਟਣ ਜਾਣਾ ਤੇ ਘਰੇ ਸਿੱਟਣ ਜਾਣਾ। ਮੈਂ ਤਾਂ ਘਰੇ ਲਾਇਆ। ਓਏ ਹੋਏ, ਸਿਰਾ ਗੱਲਬਾਤ ਬਾਬੇ। ਗਾਈਸ, ਜੋ ਵੀ ਬੰਦਾ ਨਿਆ ਹੈ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਅਗਰ ਆਪਕੋ ਅੱਛਾ ਲੱਗ ਰਿਹਾ ਹੈ ਹਮਾਰਾ ਇਧਰ ਇੰਡੀਅਨ ਕੰਟੈਂਟ, ਕਰ ਦੇਣਾ ਮੇਰੇ ਬਾਈ। ਚੱਲੀਏ, ਹਾਂ ਹਾਂ ਹਾਂ, ਦੋ ਦੋ ਟਰੈਕਟਰ ਲੱਗਦੇ ਹਨ, ਇੱਦਾਂ ਕਰ ਲਓ ਫਿਰ। ਅਤੇ ਆਹ ਟਰਾਲੀ ਤਾਂ ਖਾਲੀ ਆ, ਕੰਬਾਈਨ ਘਰੇ ਲਾ ਆਈ ਆ ਉਹ ਸੱਚ। ਹਾਂ ਹਾਂ, ਆਰਾਮ ਨਾਲ ਕੰਬਾਈਨ ਤੇ ਕਿਹੜਾ ਬੈਠਾ ਗੱਲ ਲਾਇਆ ਫਿਰ ਤੂੰ? ਮੈਂ ਬੈਠਾ ਕੰਬਾਈਨ ਤੇ, ਪਤਾ ਨਹੀਂ ਕੌਣ ਬੈਠਾ ਕੰਬਾਈਨ ਵਾਲਾ, ਮੈਨੂੰ ਲੱਗਦਾ ਇਹਨੂੰ ਗੇਅਰ ਨਹੀਂ ਪਾਉਣੇ ਹੁੰਦੇ ਬਾਈ। ਉਤਰ ਜਾਓ ਫਿਰ, ਮੈਂ ਚਲਾ ਲੈਣਾ। ਭੈਣ ਚੋ ਵੀਰਡ ਦਾ ਇੰਜਣ ਆ ਬਾਈ, ਆ ਕਿਹੜਾ ਬਾਹ ਮਰੋੜੀ ਬੈਠਾ ਬਾਈ। ਆ ਗਏ ਆ ਗਏ, ਕੰਬਾਈਨ ਘਰੇ ਲਾ ਆਈਏ ਬਾਈ, ਹਲਾ ਲਈ ਅਸੀਂ ਫਿਰ। ਵੈਰੀ ਗੁੱਡ ਵੈਰੀ ਗੁੱਡ, ਨਿਊ ਲੈਣ ਵਾਲਾ ਤੂੰ ਵੀ ਉਦੋਂ ਹੀ ਮੋੜਿਆ। ਹੋਏ ਹੋਏ ਹੋਏ, ਸਰੋਂ ਦੇ ਫੁੱਲਾਂ ਵਿੱਚ ਦੀ ਕੱਢਤੀ ਕਬੈਣ, ਬਚ ਗਏ ਬਚ ਗਏ। ਸਿਰਾ ਬਾਬੇ ਹੋ ਯਾਰ, ਕਬੈਣ ਨੇ ਤਾਂ ਆਤੀ ਕਰਾਤੀ ਨਾ ਟਰੈਕਟਰਾਂ ਨੇ ਵੀ, ਕਿਸੇ ਨੇ ਕੁਛ ਨਹੀਂ ਦੇਖਿਆ, ਲਾਈਸੈਂਸ ਆਪਣਾ ਵੀ ਨਹੀਂ ਬਣਿਆ ਮੈਨੂੰ ਲੱਗਦਾ। ਕਬੈਣ ਕਿੱਥੇ ਲਾਉਣੀਆਂ ਦੱਸ ਦੋ, ਮੜਕ ਆ ਰਹੇ ਇੱਥੇ, ਉਹ ਦਾਣੇ ਕਿਹੜੇ ਡੋਲਦੇ ਇੱਥੇ ਹੋਏ? ਗਿੱਲ ਦੇ ਕੰਮ ਆ ਬਾਈ, ਗਿੱਲ ਦੇ ਕੰਮ ਆ ਬਾਈ। ਆ ਦੇਖੋ ਟਰਾਲੀ 855 ਲਈ, ਟਰਾਲੀ ਵਿੱਚੋਂ ਦਾਣੇ ਖਰਾਬ ਕਰਤੇ। ਇਹ ਤਾਂ ਆਪਾਂ ਚੱਕ ਲਾਂਗੇ, ਇਹ ਉਹਦੇ ਨਾਲ ਚੱਕਾਂਗੇ ਆਪਾਂ, ਮੈਂ ਤਾਂ ਡੋਲ ਕੇ ਗਿਆ ਇਹ। ਅੱਛਾ, ਕਣਕ ਖਰਾਬ ਕਰਤੀ ਭੈਣ ਦੀ ਸਿਰੇ, ਕਾਂ ਦੀ ਮਾਂ ਨੂੰ ਇਹਦੀ ਕਾਂ ਨੇ ਲੈ ਗਏ ਚੋਰ ਬਾਈ। ਹਾਂਜੀ ਦੱਸੋ, ਸਕੂਟਰੀ ਹੁਣ ਦੱਸੋ, ਹਲ ਹੁਲ ਲੈ ਕੇ ਹੁਣੇ? ਹਾਂ ਉੱਥੇ ਚੱਲੋ ਸਟੋਰ ਤੇ। ਹਾਏ ਓਏ ਯਾਰ ਭਾਈ, ਆਹ ਗੱਲ ਗਲਤ ਸੀ, ਮੁੰਡਿਆਂ ਨੇ ਕੰਮ ਖਰਾਬ ਕਰਤਾ। ਹਾਊ ਟੂ ਐਡ ਟਰੈਕਟਰ FS ਬਾਈ ਬ੍ਰੋ, ਇਹ ਤੁਹਾਨੂੰ ਬਾਅਦ 'ਚ ਦੱਸਾਂਗੇ ਬਾਈ। ਇੰਡੀਅਨ ਕੰਟੈਂਟ ਲਈ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਹਾਂਜੀ ਵੀਰੇ, ਕਰ ਸਕਦੇ ਵੀਰੇ, ਕਰ ਦਿਓ ਮੇਰੇ ਬਾਈ। ਆ ਜਾਓ ਫਿਰ, ਕਿਹਨੇ ਹਲ ਹੁਲ ਲੈਣ ਜਾਣੇ ਆ? ਨਿਊ ਵਹੀਕਲ 21,000 ਦੇ ਹਲ, ਨਹੀਂ ਮੈਂ ਦੁਕਾਨ ਤੇ ਜਾਣਾ, ਮੈਂ ਨਵੇਂ ਲੈਣ ਜਾਣੇ ਆ, ਕਿਸੇ ਨੇ ਕੁਛ ਨਹੀਂ ਦੇਖਿਆ। ਖਰਾਬ ਕਰੀ ਜਾਣੇ ਸੰਨੀ, ਤੂੰ ਲੈ ਵੀ ਆਇਆ
ਗੱਡਾਂ ਆਪਣੀਆਂ ਪੂਰੀਆਂ ਚੱਲ ਬਰੋ ਚੱਲ ਮੈਂ ਵੀ ਚੱਲਾ ਪਿੱਛੇ ਆਉਂਦਾ ਜਾਂਦੀ ਦੇਖੋ ਹਾਂ ਠੀਕ ਆ ਠੀਕ ਆ ਤੁਸੀਂ ਪਹੁੰਚੋ ਮੈਂ ਜਾਣਾ ਕਿ ਠੀਕ ਹੈ ਹਾਂ ਤੁਸੀਂ ਇੱਥੇ ਬੈਠ ਕੇ ਆ ਗਏ ਮੈਂ ਵੇਟ ਕਰਦਾ ਉੱਥੇ ਉਹ ਜੋਂਦਾ ਦੇਖੜ ਸੁਜੰਜਾ ਓਏ ਨਜ਼ਰ ਨਾ ਲਾ ਦੀ ਮੈਂ ਫਸਟ ਪਰਸਨ ਚ ਦਿਖਾਉਣਾ ਸੀ ਪਰ ਓਏ 60 ਦੀ ਸਪੀਡ ਬਾਪੇ 60 ਦੀ ਸਪੀਡ ਆ ਗਈ ਉਹਦੀ ਨਹੀਂ ਤਾਂ 55 ਦੀ ਹੁੰਦੀ ਆ ਨਾਰਮਲ ਟਰੈਕਟਰਾਂ ਦੀ ਅੱਤ ਗੱਲਬਾਤ ਬਾਈ 1.1 ਕੇ ਡਨ 1.5 ਕੇ ਕਰ ਦੋ ਹਾਂਜੀ ਬਾਈ ਉਹ ਕਿੱਥੇ ਆ ਦੁਕਾਨ ਅੱਗੇ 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 ਤੁਸੀਂ ਮਹਿੰਗੀ ਦੁਕਾਨ ਤੇ ਰੁਕ ਗਿਆ ਆਪਾਂ ਸਸਤੀ ਤੇ ਆਣਾ ਆਪਾਂ ਮੋਗੇ ਵਾਲੀ ਮੰਡੀ 'ਚ ਜਾਣਾ ਹੈ ਹਾਲੀ ਹਾਲ ਹੋਏ ਪਏ ਮੇਰੇ ਵੀਰਿਓ ਆਹ ਕਿਹੜਾ 855 ਆ ਗਿਆ ਏ ਆਹ 911 ਇਹ ਤਾਂ ਪਹਿਲਾਂ ਵਾਲਾ ਹੀ ਬਾਈ ਨਹੀਂ ਨਹੀਂ ਇਹ ਨਹੀਂ ਮੈਂ ਦੇਖਿਆ ਸੀ ਹਾਂ ਇਹ ਸਿੰਗਲ ਵਾਲਾ ਉਰੇ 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 ਨਹੀਂ ਪਰ ਆਪਾਂ ਹੀ ਚਲਾਉਣਾ ਬਈ ਅੱਜ 855 ਚਲਾਏਗਾ ਕੋਈ ਲੈਣਾ ਜਾਵੇ 855 ਨੂੰ ਰੱਖਦੇ ਹਾਂ ਅੱਜ ਬਈ ਓਹੋ ਹਾਲ ਪੈਂਦੇ ਨਹੀਂ ਪੈਂਦੇ ਇਹਦੇ ਪਿੱਛੇ ਪੈ ਗਏ ਪੈ ਗਏ ਪੈ ਗਏ ਉਹ ਗੱਲ ਲੈ ਗਿਆ ਤੂੰ ਨਹੀਂ ਬਈ ਮੈਂ ਇੱਥੇ ਹੈ ਉਹ ਮੈਂ ਫੋੜ ਦਿੰਦਾ ਜੇ ਮੈਂ ਫੋੜ ਲਵਾਂ ਫੋੜ ਕਿੱਧਰ ਗਿਆ ਤੇਰਾ ਤੂੰ ਕਿਹ ਚ ਜੌਨ ਡੀਅਰ ਤੇ ਬੈਠਾ ਹੁਣ ਫੋੜ ਤਾਂ ਮੈਂ ਲਈ ਫਿਰਦਾ ਫੋੜ ਸੰਨੀ ਕੋਲਾ ਜੌਨ ਡੀਅਰ ਲੈ ਲਓ ਬਈ ਬਰਾੜ ਮਿਊਜ਼ਿਕ ਹਾਊਸ ਥੈਂਕ ਯੂ ਵੀਰੇ ਮੁੜਾ ਮਾਸ਼ਾ ਅੱਲਾ ਆਹ ਹੁਣ ਹੁਣ ਭੈਣ ਦੇ ਜਿੱਦਾਂ ਕਬਜ਼ਾ ਲੈਣ ਚੱਲੇ ਹੁੰਦੇ ਓਏ ਚਲੋ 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 ਪੂਰਾ ਇੱਦਾਂ ਲੱਗਦਾ ਪਿਆ ਜਿੱਦਾਂ ਕਬਜ਼ਾ ਲੈਣ ਚੱਲੇ ਹੁੰਦੇ ਕੀ ਹੋ ਗਿਆ ਜਲਦੀ ਨਹੀਂ ਨਹੀਂ ਅਸੀਂ ਆ ਪੰਜਾਬੀ ਗੇਮ ਖੇਡਦੇ ਉਹ ਮੈਂ ਚੱਲਾ ਖੇਤ ਨੂੰ ਬਾਈ ਆ ਜਿਓ ਜੌਨ ਡੀਅਰ ਵਾਲਾ ਤੇ ਦੂਜਾ ਮੇਰਾ ਬਾਈ ਨਿਊ ਹੋਲੈਂਡ ਵਾਲਾ ਉਹ ਆਓ ਕੋਈ ਗੱਲ ਪਹੁੰਚ ਗਏ ਬਾਈ ਆਵਾਜ਼ ਬਹੁਤ ਪਿਆਰੀ ਆ 855 ਦੀ ਆ ਪਤਾ ਨਹੀਂ ਕਿੱਥੋਂ ਲਿਆਂਦੀ ਬਾਈ ਨੇ ਸਿੱਧੀ ਮੈਨੂੰ ਲੱਗਦਾ ਮੋਹਾਲੀ ਉੱਥੋਂ ਏਜੰਸੀ ਵਿੱਚੋਂ ਹੀ ਲਿਆਂਦੀ ਹੋਣੀ ਆ ਬਾਈ ਨੇ ਫੈਕਟਰੀ ਵਿੱਚੋਂ ਆਵਾਜ਼ ਹੋਏ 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 ਸਿਰਾ ਯਾਰ ਘੈਂਟ ਘੈਂਟ ਗੱਲਬਾਤ ਬਾਬੇ ਉਹੀ ਜਿਹੜੀ ਕਬੈਨ ਨਾਲ ਵੱਡੀ ਸੀ ਉਹਦੇ ਵਿੱਚ ਫਿਰਦੇ ਤੁਸੀਂ ਓਏ ਆ ਗਏ ਆ ਗਏ ਆ ਗਏ ਸਮਾਨ ਲੈ ਆਈ ਹੁੰਦਾ ਮੈਂ ਲੈ ਆਇਆ ਹਲ ਲੈ ਆਇਆ ਹੋਰ ਕੀ ਲਿਆਉਣਾ ਖਾਣ ਪੀਣ ਵਾਲਾ ਆ ਜਿਆਦਾ ਲਾਉਣਾ ਮੱਕੜੇ ਮੁੱਕ ਗਿਆ ਹੋਰ ਬਾਈ ਸਾਰੇ ਜੋ ਹੋਰ ਲੈ ਲੈ ਆ ਕਹਦਾ ਵੀਰੋ ਵਰਤ ਨੂੰ ਜਾ ਓਏ ਹੌਲੀ ਕਰ ਲੋ ਨਹੀਂ ਨਹੀਂ ਹੌਲੀ ਆ ਮੈਂ ਲਾ ਕੇ ਚਕਾ ਦਾਂਗੇ ਡਿੱਕੇਆਂ ਇੱਥੇ ਆ ਜਾਓ ਵੀਡੀਓ ਲਾ ਲਓ ਪਹਿਲਾਂ ਸੰਨੀ ਯਾਰ ਇੱਥੇ ਪਿਆ ਕੱਢ ਲਾ ਦੱਸੀ ਨਾ ਕਿਸੇ ਧਾਲੀਵਾਲ ਗੇਮਰ ਥੈਂਕ ਯੂ ਵੀਰੇ ਲਾ ਲਿਆ ਲਾਓ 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 ਵੀੜਾ ਲਾ ਕੇ ਕੰਮ ਹੁੰਦੇ ਭੈਣ ਭਈਏ ਉਦਾਂ ਕਰਦੇ ਹੀ ਨਹੀਂ ਲਾ ਲਿਆ ਇਹ ਉਹੀ ਆਪਣੀ ਜੈਲਦਾਰ ਦੀ ਹੱਟੀ ਆ ਬਾਈ ਇਹ ਮੈਨੂੰ ਲੱਗਦਾ ਦੇਸੀ ਲਾਈ ਫਿਰਦਾ ਦੇਸੀ ਲਾਈ ਫਿਰਦਾ ਆ ਦਿਓ ਮੁੰਡਾ ਪਾ ਦਿਓ ਹਾਲ ਲਾ ਦਿਓ ਥੱਲੇ ਉਹ ਧਾਲੀਵਾਲ ਸੋਰੀ ਬਾਈ
ਓਏ ਆ ਛੱਡਿਆ ਕਿ ਕਰੀ ਮਾਣਾ ਜੀ ਭਾਈ ਆ ਨਵੀਂ ਖੇਤੀ ਕਰਕੇ ਦਿਖਾਉਂਦੇ ਆ ਤੁਹਾਨੂੰ ਗੁਰਵਿੰਦਰ ਬਿੰਦੀ ਬਾਈ ਲਵ ਯੂ ਨਵੀਂ ਖੇਤੀ ਚੱਲਦੀ ਪਈ ਆ ਬਾਹਰਲੀ ਖੇਤੀ ਕਰਕੇ ਦਿਖਾਉਂਦੇ ਤੁਹਾਨੂੰ ਬਾਹਰ ਕਿੱਦਾਂ ਕਰਦੇ ਹੁੰਦੇ ਤਾਲੀਆਂ ਬਾਈ ਟਰੈਕਟਰ ਚੇਂਜ ਕਰ ਲਈਏ ਆਪਾਂ ਆ ਜੀ ਆ ਜੋ ਆ ਜੋ ਹੈ ਗੱਲ ਹੋੜ ਵਾਲਾ ਹੈ ਦੀਸਰੀ ਲਾ ਕੇ ਜਰਦਾ ਫੋੜ ਚਲਾਊ ਗੱਲ ਫੋੜ ਯਾਰ ਕੂਲੀ ਪਲਾ ਕੇ ਚਲਾਈਦਾ ਹੁੰਦਾ ਕੀ ਕਰਦਾ ਆਹ ਦੇਖੋ ਬਾਈ ਬਾਹਰਲੀ ਖੇਤੀ ਇੱਦਾਂ ਕਰਦੇ ਹੁੰਦੇ ਆ ਹੁਣ ਅਸੀਂ ਇੱਧਰੋਂ ਇੱਦਾਂ ਕਰਦੇ ਹਾਂ ਇਹ ਸਲੋਟ ਮੰਡੀ 'ਚ ਖੜਾ ਲੰਮੇ ਰੋਡ ਇੱਦਾਂ ਪਤਾ ਕੀ ਹੁੰਦਾ ਜਿਹੜੇ ਟਰੈਕਟਰ ਦੇ ਟਾਇਰ ਆ ਇਹ ਤਾਂ ਪਾੜਦੇ ਨਹੀਂ ਨਹੀਂ ਤਾਂ ਜਿਹੜੇ ਥੱਲੇ ਹੁੰਦੀਆਂ ਨਾ ਵੱਟਾਂ ਉਹ ਟਾਇਰ ਪਾੜ ਦਿੰਦੀਆਂ ਟਰੈਕਟਰ ਦੇ ਬਾਈ ਜੇ ਕਿਸੇ ਨੇ ਨਵੀਂ ਖੇਤੀ ਸ਼ੁਰੂ ਕਰਨੀ ਹੋਵੇ ਤਾਂ ਟੈਕਨੀਕ ਨਾਲ ਕਰੇ ਨਾ ਤਾਂ ਉਹਦਾ ਜਿਹੜਾ ਕਿੱਲਾ ਬਾਈ ਵਿੱਚ ਅੰਗੂਰ ਵੀ ਬੀਜ ਸਕਦੇ ਹੋ ਫਿਰ ਤੁਸੀਂ ਗੁਰਮੇਲ ਸਿੰਘ ਬਾਈ ਧੰਨਵਾਦ ਗੱਲ ਹੈ ਬਾਹਰਲੀ ਖੇਤੀ ਬਾਈ ਹੈ ਅਫਰੀਕਾ 'ਚ ਇੱਦਾਂ ਹੀ ਖੇਤੀ ਕਰਦਾ ਰਿਹਾ ਹੈ ਅਫਰੀਕਾ 'ਚ ਲੰਬੀਆਂ ਤੋਰੀਆਂ ਦੀ ਕਰਦਾ ਸੀ ਨਾ ਹਾਂ ਬਸ ਸਰਕਾਰ ਨੇ ਇਹਨੂੰ ਬਾਹਰ ਕੱਢਤਾ ਹਰੀਆਂ ਤੋਰੀਆਂ ਦੀ ਬਜਾਏ ਕਾਲੀਆਂ ਤੋਰੀਆਂ ਬੀਜਣ ਲੱਗ ਗਿਆ ਸੀ ਉਹ ਪਰ ਮੁੰਡੋ ਆਹ 855 ਤਾਂ ਆਰਾਮ ਨਾਲ ਖਿੱਚੀ ਲਈ ਜਾਂਦਾ ਬਾਈ 15 ਦੀ ਸਪੀਡ 'ਤੇ ਓਏ ਕਿਉਂ ਵੀ ਮੁੰਡੋ ਹਾਂ ਇੱਥੇ ਆਹ ਚੈੱਕ ਕਰਿਓ ਤਕਨੀਕ ਚੈੱਕ ਕਰਿਓ ਬਾਈ ਆਹ ਦੇਖਿਓ ਸਿਰਾ ਹੋ ਜਾਂਦਾ ਯਾਰ ਕੰਮ ਕਿੰਨੇ ਟਰੈਕਟਰ ਲੱਗੇ ਪਏ ਆ ਹਲ ਵਾਹੁਣ ਓਏ ਜੇ ਆਪਾਂ ਇੱਥੇ ਬੀਜ ਬੂ ਬੀਜਦੇ ਹਾਂ ਕਿੰਨੇ ਟਾਈਮ ਚੁੱਕੇ ਹੁੰਦੇ ਆ ਮੈਨੂੰ ਸੱਚ ਦੱਸੂਗਾ ਕੋਈ ਬੰਦਾ ਮਹੀਨੇ ਦੇ ਹਿਸਾਬ ਨਾਲ ਟਰੈਕਟਰ ਦੀ ਖੁਸ਼ੀ ਵਨ ਕੰਪਲੀਟ ਬਣ ਕੇ 1.5 ਲਾਈਕ ਗਾਈ ਕਰ ਦੋ ਯਾਰ ਕੀ ਕਰੀਏ ਨੇ ਕਰ ਦੋ ਜਿੰਨੇ ਵੀ ਜਾਣੇ ਦੇਖਦੇ ਪਏ ਆ ਨਾ ਮਜ਼ਾ ਆਉਂਦਾ ਪਿਆ ਇੱਕ ਵਾਰੀ ਆਪਣਾ ਜ਼ਿਲ੍ਹਿਆਂ ਦੇ ਨਾਂ ਤੇ ਆਪਣੇ ਜ਼ਿਲ੍ਹਿਆਂ ਦੇ ਨਾਂ ਹੀ ਲਿਖ ਦਿਓ ਬਾਈ ਤੇ ਲਾਈਕ ਕਰ ਦਿਓ ਮੇਰੇ ਬਾਈ ਦੇਖਦੇ ਹਾਂ ਅੱਜ ਪਤਾ ਲੱਗੂ ਕਿਹੜਾ ਬਾਜੀ ਮਾਰਦਾ ਕਿਹੜੇ ਜ਼ਿਲ੍ਹਿਆਂ ਵਾਲਾ ਬਾਈ ਰਾਮਾ ਤੋਰੀਆਂ ਮੇਰੀਆਂ ਫੇਵਰੇਟ ਆ ਅਰੇ ਤੇਰਾ ਨਹੀਂ ਰੀਸਾ ਹਰਦੀਪ ਸਿੰਘ ਬਾਈ ਦੀਆਂ ਤੋਰੀਆਂ ਫੇਵਰੇਟ ਆ ਟੀਂਡੇ ਕਿਹਦੇ ਆ ਨਹੀਂ ਨਹੀਂ ਬਾਈ ਉਹਨੇ ਹਰੀਆਂ ਤੋਰੀਆਂ ਦੀ ਗੱਲ ਕੀਤੀ ਹੈ ਵਾਹ ਬਾਈ ਕਿੱਲਾ ਦੇਖੋ ਮਿੰਟਾਂ 'ਚ ਲਾ ਕੇ ਬੀੜਾ ਫਜ਼ੀਲਕਾ ਫਿਰੋਜ਼ਪੁਰ ਵਾਲੇ ਜਿੱਤ ਗਏ ਬਾਈ ਫਿਲਹਾਲ ਅਤੇ ਅੰਮ੍ਰਿਤਸਰ ਵੀ ਹੁਣ ਆ ਗਿਆ ਗੱਲ ਵਾਲਾ ਫੋਟ ਖਿੱਚਦਾ ਹੈ ਨਹੀਂ ਮੈਨੂੰ ਲੱਗਦਾ ਐਵੇਂ ਕਰੀ ਜਾਂਦਾ ਬਾਈ 855 ਮਦਰ ਬਾਈ ਅੱਗ ਆ ਨਾ ਅੱਗ ਚੰਡੀਗੜ੍ਹ ਚੰਡੀਗੜ੍ਹ ਓਪੀ ਅੱਛਾ ਤੂੰ ਚੰਡੀਗੜ੍ਹ ਕਿੱਧਰੋਂ ਰਹਿਣ ਲੱਗ ਗਿਆ PVX 1984 ਬਠਿੰਡੇ ਵਾਲੇ ਜਿੱਤ ਜਾਂਦੇ ਆ ਬਾਈ ਹਮੇਸ਼ਾ ਦੀ ਤਰ੍ਹਾਂ ਅਤੇ ਮੋਗੇ ਵਾਲੇ ਵੀ ਅਤੇ ਫਿਰੋਜ਼ਪੁਰ ਵਾਲੇ ਵੀ ਵਾਧੂ ਆ ਤਰਨ ਤਰਨ
ਆਦੋ ਆਦੋ ਤਿੰਨ ਤਿੰਨ ਟਰੈਕਟ ਪੈ, ਕਹਿੰਦਾ ਛੱਡਣਾ ਨੀ ਓ ਸੰਨੀ ਓਏ ਜੋਂਡੀਅਰ ਕਿਹਦਾ ਖੜਾ ਇੱਥੇ ਵੀੜਾ ਲਾਉਂਦਾ ਪਿਆ ਬਾਈ ਜੋਂਡੀਅਰ ਮੈਂ ਉਤਰ ਗਿਆ ਸੀ ਟਰੈਕਟਰ ਤੋਂ ਮੈਨੂੰ ਲੱਗਿਆ ਟਰੈਕਟਰ ਨੂੰ ਕੀ ਹੋ ਗਿਆ ਹੈ ਮੁੰਡਾ ਦੱਸੋ ਰੋਜਪੁਰ ਵਾਲੇ ਬਾਈ ਯਾਰ ਭਾਈ ਯਾਰ ਬਾਤਾ ਕਾਂ ਕਿੰਨੇ ਆ ਗਏ ਭੈਣ ਚੋ ਵਾਧੋ ਵਾਧੋ ਜਿਹੜੀਆਂ ਕੰਨੀਆਂ ਜੀਆਂ ਪਈਆਂ ਵਾਧੋ ਜਿੰਨੀਆਂ ਕੰਨੀਆਂ ਜੀਆਂ ਪਈਆਂ ਚੱਕ ਦੋ ਫੱਟੇ ਬਾਈ ਉਹ ਟਰੈਕਟਰਾਂ ਦੀ ਰੇਸ ਲੱਗ ਦੇਖੀ ਆ ਆ ਜਾ ਆ ਗੱਲ ਇੱਥੇ ਆਈ ਇੱਥੇ ਆਈ ਮੇਰਾ ਬਾਈ ਬੱਬੂ ਮਾਨ ਦਾ ਕਬਜ਼ੇ ਗਾਣੇ ਚ ਟਰੈਕਟਰ ਨੀ ਜਾਂਦੇ ਹੁੰਦੇ ਹਲ ਹੁਲ ਪਾਈ ਉਹ ਯਾਦ ਹੁੰਦਾ ਪਿਆ ਮੈਨੂੰ ਆ ਜਾ ਆ ਜਾ ਆ ਜਾ ਨਿਊ ਹਲੈਂਡ ਵਾਲਾ ਵੀ ਆ ਜਾ ਮੇਰੇ ਬਾਈ ਉੱਪਰ ਆਉਣ ਚ ਫੋੜ ਨੂੰ ਕੀ ਹੋ ਗਿਆ ਇੰਨਾ ਭੱਜੀ ਹੁੰਦਾ ਉਹ ਹੌਲੀ ਅਰੇ ਬਾਈ ਬਾਈ ਦੋ ਦੋ ਫੋੜ ਮੈਨੂੰ ਪਤਾ ਲੱਗੂ ਕਿਹੜਾ ਟਰੈਕਟਰ ਜਿੱਤਦਾ ਹੁਣੇ ਬੀਬੀ ਨੱਤੀ ਮੋਗਾ ਲਾਈ ਅਰੇ ਬਾਈ ਬਾਈ ਚੱਲੀਏ ਏਕਾ ਦੁੱਕਾ ਤਿੱਕਾ ਉਧਰ ਵੀ ਜਾਣਾ ਸੀ ਉਹ ਪਏ ਬਾਈ ਐਕਸੀਡੈਂਟ ਹੋਏ ਬਾਬੇ 855 ਨਹੀਂ ਜੇ ਚਲਾਉਣਾ ਤੁਸੀਂ ਚਲਾ ਸਕਦੇ ਹੋ ਮੈਨੂੰ ਫੋੜ ਦੇ ਦੋ ਉਹਨਾਂ ਟਾਈਮ ਜਾਂ ਕੋਈ ਹੋਰ ਦੇ ਦੋ ਹਾਂ ਦੇਖੋ ਬਾਈ ਆਹ ਦੇਖੋ ਬੱਬਰ ਸ਼ੇਰ ਸਾਡਾ ਜਿੱਤ ਗਿਆ ਗੱਲ ਜੋਂਡੀਅਰ ਚਲਾਈਏ ਆ ਆ ਝੰਡੇ ਵਾਲਾ ਕਿਹੜਾ ਸੰਨੀ ਸੰਨੀ ਚੱਲ ਤੂੰ 855 ਚਲਾ ਮੈਂ ਫੋੜ ਚਲਾਉਣਾ ਬਾਈ ਝੰਡੇ ਵਾਲਾ ਝੰਡਾ ਦੇਖੋ ਕੀ ਕਰਦਾ ਟੈਕ ਗੇਮਿੰਗ ਬਾਈ ਸ਼ੁਕਰੀਆ ਮੇਰੇ ਬਾਈ ਸੰਨੀ ਦੇਖਿਆ ਕਿੰਨਾ ਭੱਜਦਾ ਹੋਏ ਇੱਕ ਪਾਸੇ ਫੋੜ ਦੇ ਉੱਤੇ ਕਾਲਾ ਬੈਠਾ ਭੈ ਸਰਦਾਰ ਨਹੀਂ ਆਇਆ ਅੱਜ ਆਪਣਾ ਵੱਡਾ ਸਰਦਾਰ ਸਿੰਘ ਬੋਏ ਤਾਂਹੀਓ ਭਈਆਂ ਦੇ ਆਹ ਹਾਲ ਹੋਏ ਆ ਦੇਖੋ ਮੱਛਰੇ ਪਏ ਟਰੈਕਟਰ ਲੈ ਕੇ ਭੈਣ ਖੇਤਾਂ ਵਿੱਚ ਉਹ ਕਾਲੇ ਦਾ ਸੰਦ ਬਚ ਗਿਆ ਬਾਈ ਬਾਈ ਰੇਸ ਦਿੰਦਾ ਪਿਆ ਸਾਲਾ ਦਿੱਤੀ ਅੱਗੇ ਨੂੰ ਆ ਕਿਹੜਾ ਸੀ ਕਿਹੜਾ ਜੋਂਡੀਅਰ ਵਾਲਾ ਥਾਲੇ ਵਿੱਚ ਸੜਤਾ ਬਾਈ
ਮੁੰਡੇ ਉਤਰ ਜਾਓ ਮਾੜਾ ਜਿਹਾ ਟਰੈਕਟਰਾਂ 'ਚ ਉਤਰ ਜਾਓ ਅਤੇ ਅਗਲੀ ਹੁਣ ਪਲੈਨਿੰਗ ਕਰਦੇ ਹਾਂ ਕੀ ਕਰਨਾ। ਆ ਜਾਓ ਗੱਲਾਂ ਕਰ ਲਓ ਇੱਥੇ ਕੀ ਬੀਜੋ ਦੱਸੋ। ਹਾਂਜੀ ਉਹ ਦੂਜੇ ਨੂੰ ਵੀ ਮਾਰ ਲਓ ਆਵਾਜ਼, ਕਿਹੜਾ ਫਿਰਦਾ ਉਹ ਸਿੱਧ ਉਹ ਨਿਊ ਹਲੈਂਡ 'ਤੇ। ਧਾਲੀਵਾਲ ਬਾਈ ਆ ਜਾਓ ਮਾਰ ਮਾਰ ਮਾਰ। ਜੇ ਤੂੰ ਪਹਿਲਾਂ ਕਿ ਆਪਣੀ ਰੋਟੀ ਆਵੇ ਨਾ ਆਪਾਂ ਫਿਰ ਵੀ ਵੀ ਲੈਂਦੇ ਹਾਂ, ਫਿਰ ਰੋਟੀ ਦੁਪਹਿਰ ਵਾਲੀ ਖਾ ਲਾਂਗੇ ਆਪਾਂ ਹੈ ਨਾ। ਸਿੱਧੂ ਬੀੜਾ ਲੈ ਆਵੇ ਉਹੀ ਬਹੁਤ ਆ ਯਾਰ। ਸਿੱਧੂ ਅੱਛਾ ਯਾਰ ਚਲੋ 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 ਰੋਟੀ ਕਿਹੜੇ ਟਰੈਕਟਰ ਤੋਂ ਜਾਏਗਾ ਲੈਣ ਤੂੰ? ਮੈਨੂੰ ਲੱਗਿਆ ਇੱਥੋਂ ਵੀ ਟਰੈਕਟਰ ਲੈ ਕੇ ਜਾਏਗਾ, ਗਿੱਟਿਆਂ ਚ ਮੋਜ ਪਈ ਹੈ ਨਾ, ਤੁਰ ਕੇ ਭੱਜਾ ਇੱਥੋਂ, ਤੇਲ ਵਾਧੂ ਦਾ ਆਇਆ ਬਾਈ। ਉਹੀ ਤਾਂ ਗੱਲ ਹੈ। ਦੱਸੋ ਬਾਈ ਕੀ ਪਲੈਨਿੰਗ ਹੈ, ਕਿਹੜਾ ਸੀਜ਼ਨ ਚੱਲਦਾ ਪਿਆ? ਜੇ ਅੱਜ ਆਪਾਂ ਮੂਲੀਆਂ ਬੀਜਾਂਗੇ ਤਾਂ ਫਿਰ ਉਹ ਵੀ ਗੱਲ ਸਹੀ ਰਹੂਗੀ, ਅਤੇ ਕੱਦੂ ਬੀਜੀਏ ਕੀ ਬੀਜਣਾ ਦੱਸੋ? ਕੱਦੂ ਤਾਂ ਔਖਾ ਹੋਊਗਾ ਲੈਣਾ, ਮੂਲੀ ਠੀਕ ਹੈ ਨਹੀਂ ਫਿਰ ਸਿਆਣਾ ਬੰਦਾ ਕੋਈ ਸਲਾਹ ਕਰ ਲੋ ਬਾਈ ਕੀ ਬੀਜਣਾ, ਤੇ ਉਹਨਾਂ ਟਾਈਮ ਫਿਰ ਆਪਾਂ ਇੱਥੇ ਧਾਰ ਧੂਰ ਮਾਰ ਲੈਂਦੇ ਹਾਂ। ਹਾਂਜੀ ਬਾਈ ਦੱਸੋ ਬੀਜਣ ਵਾਲਾ, ਬੀਜਣ ਵਾਲਾ ਸਮਾਨ ਸਮੂਨ ਹੈਗਾ ਸਾਰਿਆਂ ਕੋਲ? ਕਰੈਨਾ ਕਰੂਨਾ ਮਸ਼ੀਨਾਂ ਮਸ਼ੀਨਾਂ ਲੈਣੀਆਂ, ਝੋਨਾ ਬੀਜ ਲਓ ਬਾਈ, ਕਹੀ ਜਾਂਦੇ ਝੋਨਾ ਬੀਜ ਲਓ ਲੱਗਦਾ ਯਾਰ ਤੁਸੀਂ ਬੀਜਦੇ ਕਿਉਂ ਨੀ? ਬਾਈ ਕਨੋਲਾ ਬੀਜ ਸਕਦੇ ਆਪਾਂ, ਕਨੋਲਾ ਬੀਜ ਸਕਦੇ ਹਾਂ ਨਾ, ਕਨੋਲਾ ਸਹੀ ਆ ਬਾਈ। ਉਹਨਾਂ ਟਾਈਮ ਅਸੀਂ ਬੀਜਣ ਦਾ ਕਰਦੇ ਨਾ, ਤੁਸੀਂ ਮੇਰੇ ਬਾਈ ਨੇ ਸਾਰਿਆਂ ਨੇ ਜਿੰਨੇ ਵੀ ਜਾਣੇ ਦੇਖੇ ਆਹ ਲਿੰਕ 'ਤੇ ਜਾਣਾ, ਆਹ ਬਾਈ ਨੇ ਟਰੈਕਟਰ ਬਣਾਏ ਆ, ਬਾਈ ਨੂੰ ਪੂਰੀ ਦੱਬ ਕੇ ਸਪੋਰਟ ਕਰਨੀ ਆ ਜਿੰਨੇ ਵੀ ਜਾਣੇ ਦੇਖੀ ਜਾਂਦੇ ਆ ਨਾ ਬਾਈ ਦਾ ਚੈਨਲ, ਅੱਜ ਆਪਾਂ ਮੋਨੀਟਾਈਜ਼ ਕਰਦੇ ਨਾ, ਜਿੰਨੇ ਵੀ ਜਾਣੇ ਦੇਖੀ ਜਾਂਦੇ ਸਾਰਿਆਂ ਨੇ ਜਾਓ ਲਾਈਕ ਸਬਸਕ੍ਰਾਈਬ ਬਾਈ ਨੂੰ ਕਰਕੇ ਆਓ, ਇਹ ਬਾਈ ਨੇ ਟਰੈਕਟਰ ਬਣਾਏ ਸੀ, ਸਾਰਿਆਂ ਨੇ ਜਾਓ ਮੇਰੇ ਬਾਈ। ਅਤੇ ਹੁਣ ਮੈਂ ਜਾਣਾ ਚਾਹੁੰਦੀ ਹਾਂ ਉਹ ਕੀ ਹੋ ਗਿਆ ਸੀ, ਮੇਰੀ ਆਵਾਜ਼ ਉਹਨੂੰ ਹਟ ਗਈ ਸੀ ਪਤਾ ਨਹੀਂ ਕਿਉਂ। ਹਾਂ ਮੇਰੀ ਗੱਲ ਸੁਣੋ, ਆਪਾਂ ਹਾਂਜੀ ਨਹੀਂ ਬੀਜਦੇ ਇਸ ਮਹੀਨੇ, ਜਿਹੜਾ ਕੁਛ ਆਪਣੇ ਕੋਲ ਹੈਗਾ ਨਾ ਪਿੱਛੇ ਪਿੱਛੇ ਕਣਕ ਵੱਢਣ ਵਾਲੀ ਹੈ ਬਰਾੜ ਬਾਈ, ਉੱਥੇ ਕਿੱਥੇ ਬਾਈ 55 ਨੰਬਰ ਪਿਛਲੇ ਖੇਤ ਚ ਇੱਧਰ ਆਓ ਇੱਧਰ, ਫਿਰ ਆਪਾਂ ਉਹੀ ਕਬੈਨਾ ਹੀ ਚੱਕ ਲੈਨੇ ਆ ਕਿ ਨਹੀਂ? ਆ ਦੇਖੋ ਆ ਦੇਖੋ ਕਿੱਥੇ ਆ ਤੂੰ, ਓਟ ਹੈ ਓਟ ਖਾਮਾ ਓਏ ਨਾ ਖਾਇਆ ਕਰ ਵਾਲੀ ਤੂੰ ਕੀ ਆਏ ਇਹ ਗੈਲੇ ਨੂੰ ਕਣਕ ਕਹੀ ਜਾਂਦਾ ਸੀ ਬਾਈ, ਬਾਈ ਕਣਕ ਵੀ ਪਈ ਉਹ 55 ਨੰਬਰ ਚ ਉਹ ਇਹਨੂੰ ਨਾਲ ਰੱਖਿਆ ਕਰ ਮੈਂ ਦੱਸਾਂ ਤਾਂ। ਅਰੇ ਬਾਈ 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 ਲੱਗਿਆ ਵਾਲੀ ਚੋਰੀ ਨੂੰ, ਇਹ ਤਾਂ ਗੱਲ ਕਰ ਇਹ ਤਾਂ ਗੱਲ ਗਲਤ ਆ ਯਾਰ। ਚਲੋ ਫਿਰ ਚੱਕਦੇ ਹਾਂ ਕਬੈਨਾ ਇਹਨਾਂ ਨੂੰ ਕਰਦੇ ਹਾਂ ਖਾਲੀ ਫਿਰ। ਹਾਂ ਚਲੋ ਚਲ ਟਰੈਕਟਰ ਉੱਥੇ ਲਾ ਆਉਂਦੇ ਹਾਂ, ਉਹਨਾਂ ਨੂੰ ਦਿਖਾ ਦੇਣਾ ਆਪਣੇ ਕੋਲ ਕੀ ਆ, ਕਾਲੀਆਂ ਗੋਲੀਆਂ ਕਾਲੇ ਬੱਤੇ। ਚਲੋ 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 ਗਾਇਸ ਆ ਜਾਓ ਆ ਜਾਓ ਆ ਜਾਓ
ਕਬੈਨਾ ਲੈ ਕੇ ਆਉਂਦੇ ਆਪਾਂ। ਚਲੋ ਫੋੜਾ ਲਿਆ, ਹੁਣ ਜਿਹੜਾ ਸਵਿਫਟ ਲੈ ਕੇ ਆਇਆ ਸੀ ਉਹ ਵੀ ਚੱਕ ਲਓ ਬਾਈ। ਗੱਲ ਓਏ ਉਹ ਆ ਵੇਖੋ ਆਪੇ ਥੱਲੇ ਸਾਲੀ ਪੱਲੀ ਨੀ ਵਿਛਾਉਂਦੇ, ਲੈਣਾ ਨੀ ਦੇਣਾ ਨੀ ਯਾਰ। ਗੱਲ ਗਲਤ ਆ ਬਈ, ਆਪਾਂ ਆਪਣੇ ਝੂਟੇ ਨੂੰ ਅੰਦਰ ਲਾਉਣਾ। ਹਾਂ ਲਾਤਾ, ਓਕੇ ਗਾਈਸ। ਹਾਂਜੀ ਮੁੰਡੇ ਕਿੱਧਰ ਗਏ? ਕਮੈਨ ਵਾਲੇ ਆ ਖੜੇ ਗਿੱਲ ਨੂੰ ਮੈਨੂੰ ਲੱਗਦਾ ਇੱਕ ਹੋਰ ਕਮੈਨ ਲੈਣੀ ਪੈਣੀ ਹੈ। ਕਮੈਨ ਦਾ ਸਟੀਅਰਿੰਗ ਵੀ ਮੁੜਦਾ ਏ ਬਾਬੇ, ਪੂਰੀ ਅਸਲੀ ਦੀ ਫੀਲਿੰਗ ਆ। ਉਹ ਮੈਂ ਲੈ ਗਿਆ ਸੰਨੀ, ਗਿੱਲ ਆ ਜਾ ਫਿਰ। ਉਹੀ ਜਿਹੜਾ ਕਿੱਲਾ ਆਪਾਂ ਦੇਖਿਆ ਸੀ ਉਹੀ ਵੱਢਣਾ ਨਾ। ਹੌਲੀ ਹੌਲੀ ਕਿਧਰ ਦੀ ਲਾ ਗਿਆ ਮਨ ਪੁਆਇੰਟ ਫਾਈਵ ਕੀ ਕਰੋ ਆ ਕੀ ਚੀਜ਼ ਆ ਵਿਦਿਆ ਪੜ੍ਹਾਈ ਵਾਲੇ ਮੋਰ ਦਾ ਹਾਲ ਹੈ ਵਿਦਿਆ ਪੜ੍ਹਾਈ ਵਾਲਾ ਮੋਰ, ਉਹ ਤਾਂ ਮੈਨੂੰ ਲੱਗਦਾ ਦਰਖਤ ਹੁੰਦਾ ਭੈਣ ਚੋਂ। ਮੋਰ ਕਿੱਧਰੋਂ ਆ ਗਿਆ? ਨਹੀਂ ਨਹੀਂ ਆਹ ਮੋਰ ਵੀ ਹੁੰਦਾ। ਹਾਂ ਸਹੀ ਹੈ ਸਹੀ ਸਹੀ। ਹਾਂ ਰੰਗ ਬਿਰੰਗੇ ਖੰਭਾ ਵਾਲਾ। ਹਾਂ ਓਕੇ ਸਹੀ ਪਕੜੇ ਹੈ। ਚਲੋ ਆ ਜਾਓ ਫਿਰ, ਆਹੀ ਦਿਖਾਉਣਾ ਸੀ ਤੁਹਾਨੂੰ। ਮੈਨੂੰ ਲੱਗਿਆ ਪਤਾ ਨਹੀਂ ਕੀ ਸੀ ਬਾਈ, ਮੈਂ ਤਾਂ ਪਹਿਲੀ ਵਾਰੀ ਦੇਖੀ ਬਾਈ। ਆਹ ਕਿੱਲੇ ਨੂੰ ਰਾਂ ਲਾ ਵੀ ਦਿੱਤਾ ਥੱਲੇ ਤੂੰ ਜਗਾੜਾ, ਜਾਂਦੇ ਹੀ ਸੈਟ ਲੈਂਦੇ ਆ ਬਾਈ। ਆਹ ਇਹਨੂੰ ਆਪਾਂ ਪੂਰਾ ਵਧੀਆ ਵਧੀਆ ਬੰਨਣਾ ਕਿੱਲੇ ਨੂੰ, ਦੇਖੀ ਚੱਲੋ ਤੁਸੀਂ ਹੁਣ। ਆ ਦੇ ਬਾਈ ਉਹ ਤੇ ਦੇਖੋ ਬਾਈ ਪਰਾਲਾ ਚੱਲਦਾ ਪਿਆ। ਕ੍ਰੇਜ਼ੀ ਮੇਕਿੰਗ, ਥੈਂਕ ਯੂ ਬ੍ਰਦਰ ਫੋਰ ਸਬਸਕ੍ਰਾਈਬ ਕਰਨੇ ਕੇ ਲੀਏ। ਮਿੰਟਾਂ ਵਿੱਚ ਹੀ ਕਰਤਾ ਖਾਲੀ ਕਿੱਲਾ। ਇਹ ਤਾਂ ਗਿਆ ਬਾਬੇ, ਇਹ ਤਾਂ ਗਿਆ ਬਸ। ਦੋ ਗੇੜਿਆਂ ਦੀ ਮਾਰ ਨੀ ਸਾਡੀ ਕਬੈਨ ਦੀ, ਤੂੰ ਦੋ ਗੇੜਿਆਂ ਦੀ ਕਬੈਨ ਹੀ ਭੈ। ਲੈਂਬਰਗਿਨੀ ਤਾਂ ਇੰਜਣ ਆ ਬਾਈ, ਕਿਨਾਰਾ ਰਹਿ ਜਾਂਦਾ ਸੀ ਮਾਸ਼ਾਅੱਲਾ। ਸਹੀ ਹੈ ਸਹੀ ਹੈ ਸਹੀ ਹੈ। ਉਹ ਫੋਟ ਵਾਲਾ ਕਿਹੜਾ ਫਿਰਦਾ ਹੈ? ਅਰਸ਼ ਯਾਦਵ ਥੈਂਕ ਯੂ ਬ੍ਰਦਰ, ਯਾਦਵ ਸਾਹਿਬ ਥੈਂਕ ਯੂ ਬਾਈ।
ਭਾਈ ਗੈਰੇਜ ਪਾਓ ਉਹਨੇ ਭਾਈ ਕਬੈਣਾ ਚਲਾਉਣੀ ਔਖੀ ਆ ਮਾੜੀ ਕਿ ਤਾਂ ਕਰਕੇ ਸੰਤੋਖ ਗਿੱਲ ਗਿੱਲ ਬਾਈ ਥੈਂਕ ਯੂ ਕਰ ਦਈਏ ਹੁਣ ਬਾਈ ਇੱਥੇ ਕੰਮ ਸਹੀ ਅੱਤ ਗੱਲਬਾਤ ਆ ਬਾਬੇ ਮੂਵੀਸ ਥੈਂਕ ਯੂ ਬਾਈ ਥੈਂਕ ਯੂ ਥੈਂਕ ਯੂ ਈ ਸਟਾਰ ਲਭੀ ਬਾਈ ਟੀ ਬ੍ਰਦਰ ਥੈਂਕ ਯੂ ਵੀਰੇ ਓਏ ਸੈੱਟ ਆ ਨਾ ਕੰਮ ਫੂਡ ਵਾਲਿਆ ਸੈੱਟ ਆ ਸੈੱਟ ਆ ਸੈੱਟ ਆ ਸਹੀ ਹੈ ਸਹੀ ਹੈ ਕੋਈ ਨਾ ਕੋਈ ਨਾ ਕੋਈ ਨਾ ਇਹ ਸਾਲੀ ਮੁੜਦੀ ਨਹੀਂ ਨਾ ਛੇਤੀ ਤਾਂ ਕਰਕੇ ਕੋਈ ਨਾ ਇੱਕ ਗੇੜਾ ਤਾਂ ਹੋਰ ਲਾਉਣਾ ਹੀ ਸੀ ਬਾਈ ਤਾਂ ਕਰਕੇ ਯਾਰ ਜੱਟ ਸਟਾਰ ਵੈਰੀ ਗੁੱਡ ਜੱਟ ਕਹਿੰਦੇ ਸਟਾਰ ਹੈ ਜੱਟ ਦੇ ਨਾਲ ਸਟਾਰ ਲਾਇਆ ਮੁੰਡੇ ਨੇ ਸਿੰਘ ਨੇਸ਼ਨ ਸਿੰਘ ਨੇਸ਼ਨ ਦਾ ਵੀ ਧੰਨਵਾਦ ਬਾਈ ਯਾਰ ਮੈਨੂੰ ਜੀ ਟੀ ਏ ਦੀ ਵੀ ਯਾਦ ਆਉਂਦੀ ਪਈ ਆ ਇਸ ਦਿਨਾਂ ਤਾਂ ਜੀ ਟੀ ਏ ਖੇਡੀਏ ਕੱਲ ਨੂੰ ਫਿਰ ਜੇ ਫਰੀ ਹੋਏ ਸਾਰੇ ਹਨਾ ਕੱਲ ਨੂੰ ਜੀ ਟੀ ਏ 'ਚ ਮਾਰਦੇ ਹਾਂ ਫਿਰ ਕਿਉਂਕਿ ਭਈਏ ਨੇ ਜਾਣਾ ਯਾਰ ਬਿਹਾਰ ਜਾਣਾ ਇਹਦੀ ਘਰ ਵਾਲੀ ਆਵਾਜ਼ਾਂ ਮਾਰਦੀ ਪਈ ਆ ਕਾਲੇ ਦੀ ਸੋ ਤਾਂ ਕਰਕੇ ਨਾ ਮੈਂ ਕਿਹਾ ਭਈਏ ਨੂੰ ਮਾੜਾ ਉੱਧਰ ਭੇਜਦੇ ਹਾਂ ਸੰਧੂ ਗੇਮਿੰਗ ਥੈਂਕ ਯੂ ਵੀਰੇ ਛੁੱਟੀ 'ਤੇ ਜਾਣਾ ਬਿਹਾਰ ਇਹਨੂੰ ਦਿਹਾੜੀ ਮਿਲੀ ਹੈ ਨਾ ਖੁਸ਼ ਹੋਇਆ ਪਿਆ ਸਾਲਾ ਤਾਂ ਹੀ ਉਹ ਅਜੇ ਕੰਮ ਇਹ ਵਧੀਆ ਜਿਹਾ ਨਹੀਂ ਕਰਦਾ ਪਿਆ ਭੈਣ ਦੀ ਛਿੱਕੀ ਆਹ ਦੇਖ ਕਿੱਦਾਂ ਵੱਢੀ ਜਾਂਦਾ ਵਿੱਚ ਨਹੀਂ ਇਹਨੂੰ ਭੇਜਣਾ ਪੈਣਾ ਬਿਹਾਰ ਉਹ ਜਦੋਂ ਇਹਨੂੰ ਤਾਂ ਉਹਨੂੰ ਚੱਕ ਲੈਂਦੇ ਆ ਉਦੋਂ ਵੀ ਜ਼ਿਆਦਾ ਭੱਜਦੀ ਆ ਬਾਬੇ ਉਹ 40 ਦੀ ਸਪੀਡ ਤੇ ਬਾਬੇ ਹੁਣ ਇੱਥੇ ਥੱਲੇ ਲਾਉਂਦੇ ਆ ਟਰਬੋ ਗੇਮਿੰਗ ਬਾਈ ਟਰਬੋ ਪਵਾਈ ਹੈ ਹਮਨੇ ਵੀ ਇਸਮੇ ਕਿੱਥੋਂ ਤੱਕ ਲੈ ਕੇ ਜਾਊਗਾ ਸੰਨੀ ਕਰੈਨ ਵਾਲਾ ਕਹਿ ਲਓ ਤੂੰ ਆਏ ਤੂੰ ਹੀ ਆਣਾ ਚੱਲ ਫਿਰ ਆ ਕਿਨਾਰਾ ਜਾਂ ਤੂੰ ਵੱਢ ਲਈ ਚੱਲ ਦੇਖਦੇ ਇੱਦਾਂ ਬਾਈ ਡਰਾਈਵਰੀ ਚੈੱਕ ਕਰਿਓ ਇੱਥੇ ਹੁਣ ਤੁਸੀਂ ਗੱਲ ਧਿਆਨ ਨਾਲ ਤੂੰ ਕੱਢਣੀ ਆ ਮੈਂ ਨਹੀਂ ਮੋੜਨੀ ਓਏ ਹੋਏ ਹੋਏ ਅੱਤ ਵੇਖਿਆ ਬਾਈ ਇਹ ਹੁੰਦੀ ਗੱਲਬਾਤ ਸਕਰਨ ਗੇਮਰ ਨਾਲ ਗਿਆਰਾ ਬਾਈ ਇਹ ਹੁੰਦੀ ਆ ਡਰਾਈਵਰੀ ਮੁੰਡਿਓ ਵੈਰੀ ਗੁੱਡ ਪ੍ਰਭਜੋਤ ਸਿੰਘ ਡਾਤੇ ਬਾਈ ਚਿੜੇ ਚੁੜੇ ਕਾਂ ਕੂੰ ਸਾਰਾ ਕੁਛ ਹੀ ਡਾਤਾ ਆਪਾਂ ਰਜਿੰਦਰ ਗੇਮਿੰਗ ਦਾ ਵੈਲਕਮ ਵੈਲਕਮ ਰਜਿੰਦਰ ਓਏ ਤੂੰ ਕਮੈਨ ਛੱਡ ਗਿਆ ਕੀ ਹੋ ਗਿਆ ਤੇਰੀ ਕਮੈਨ ਨੂੰ ਆਜਾ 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 ਇਦੂ ਉਧਰ ਤੂੰ ਇਦੂ ਇਧਰ ਮੈਂ ਟਰਾਲੇ ਨੂੰ ਕੀ ਹੋ ਗਿਆ ਅਰੇ ਬਾਈ ਉਹ ਇੱਕ ਕਮੈਨ ਹੋਰ ਆ ਗਈ ਓਏ ਅਰੇ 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 ਇੱਕ ਕਮੈਂਟ ਹੋਰ ਆ ਗਈ ਬਾਬੇ ਇੱਕ ਕਮੈਂਟ ਹੋਰ ਆ ਗਈ ਉਹ ਕਣਕ ਵੱਢੀ ਜਾਂਦੀ ਆ ਉਹ ਮੈਂ ਆ ਉਹਦੇ ਚ
ਓ ਹੋ ਹੋ ਕਿਹੜੀ ਕਰਤਾਰ ਕੀ ਆਈ ਆ ਕਿ ਦੂਜੀ ਓਏ ਕਰਤਾਰ ਵਾਲਿਆਂ ਦੀ ਕਰਤਾਰ ਵਾਲਿਆਂ ਦੀ ਕਬੈਨ ਲਿਆ ਆ ਬਾਈ ਚੱਲ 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 ਉਹ ਕਾਂ ਆ ਜਾਣਾ ਸੀ ਵਿੱਚ ਬਾਈ ਪਹਿਲਾਂ ਮਾੜਾ ਕਿ ਸੱਜੇ ਪਾਸੇ ਨੂੰ ਰੱਖ ਮਾਮਾ ਵੈਰੀ ਗੁੱਡ ਵੈਰੀ ਗੁੱਡ ਰਾਜੂ ਰਾਣਾ ਬਾਈ ਸ਼ੁਕਰੀਆ ਮੇਰੇ ਭਾਈ ਹੋਰ ਸੌ 55 ਭੈ ਜੋ ਹਿੱਲ ਗਿਆ ਕਿਹੜਾ ਏ ਧਾਲੀਵਾਲਾ ਹਿੱਲਿਆ ਪਿਆ ਹਿੱਲ ਗਿਆ ਬਾਈ ਧਾਲੀਵਾਲਾ ਹਿੱਲ ਗਿਆ ਕਿਹੜਾ ਇਹ ਹੋਰ ਓਕੇ ਓਕੇ ਬਸ ਕਰਦੇ ਆ ਜਾ ਤੇਰੀ ਆ ਪੂਰੀ ਭਰਦੇ ਹਾਂ ਟਰਾਲੀ ਆ ਜਾ ਇੱਧਰ ਲਿਆ ਇਹਨੂੰ ਕਹਿ ਲੈ 855 ਦੇ ਪਿੱਛੇ ਹੀ ਲਾ ਦੇਣੀ ਆ ਟਰਾਲੀ ਆਪਾਂ ਮਤਲਬ ਲਾ ਦੇਣੀ ਆ ਇਹ ਵੱਢ ਦੇਣੇ ਆ ਗੈਲਣੇ ਪੈਪ ਕੱਢ ਲਈ ਆ ਜਾ ਤੂੰ ਸੈਂਟਰ 'ਚ ਲਿਆ ਗੈਲ ਮਾੜੀ ਕਿ ਉਰਾਂ ਨੂੰ ਕਰ ਲਾ ਆ ਜਾ ਆ ਜਾ ਪੂਰੀ ਭਰ ਦੇਣੀ ਆ ਬਾਈ ਟਰਾਲੀ ਬਲਦੀਪ ਬਲਦੀਪ ਬਾਜਵਾ ਨਹੀਂ ਰੀਸਾ ਮੁੰਡਾ ਤੇਰੀਆਂ ਉੱਥੇ ਸ਼ੈਲਰ ਚਲਾ ਕੇ ਅੰਕਰ ਜਿਹੜਾ ਬਣਾਇਆ ਹੋਇਆ ਉਹ ਚ ਸ਼ੈਲਰ ਜੀ ਲੰਮ ਉਹ ਮੇਰੇ ਵਾਲੀ ਮੁੱਕ ਗਈ ਆਹ ਸਹੀ ਹੈ ਸਹੀ ਹੈ ਸਹੀ ਹੈ ਉਹ ਸੰਨੀ ਭੈਣ ਸੰਨੀ ਨੇ ਕਰਤਾ ਪਹਿਲਾਂ ਓਏ ਤਕੜਾ ਅੱਜ ਚੱਲ ਗੈਲ ਤੂੰ ਦੱਸ ਮੈਨੂੰ ਹੁਣ ਕੀ ਕਰਨਾ ਤੇਰੇ ਪਿੱਛੇ ਹੀ ਆ ਮੈਂ ਕਬੈਨ ਲੈ ਕੇ ਖੜਾ ਕਿਉਂ ਵੀ ਮੁੰਡੇ ਵੀਰੇ ਤੁਹਾਡਾ ਕਿਹੜਾ ਜ਼ਿਲ੍ਹਾ ਮੋਗੇ ਤੋਂ ਆ ਬਾਈ ਆਪਾਂ ਅੱਛਾ ਕਬੈਨ ਐਂਡ ਟਰੈਕਟਰ ਜ਼ਿਆਦਾ ਖਾ ਲਿਆ ਹੋਵੇ ਇਕੱਲਾ ਹੀ ਲੱਗਿਆ ਪਿਆ ਬਾਈ ਬਰੋਲਾ ਬਣਾਉਣ ਯਾ ਯਾਰ ਉਹ ਵੀ ਗੱਲਬਾਤ ਬਾਈ ਅਸੀਂ ਮਾੜਾ ਕਿ ਵੇਟ ਕਰ ਲਈਏ ਨਾ ਇੱਥੇ ਯੈਸ ਮਿਲੀ ਓਪੀ ਬਾਈ ਓਪੀ ਬ੍ਰਦਰ ਬ੍ਰਦਰ ਵੀ ਥੱਲੇ ਉੱਥੇ ਥੱਲੇ ਥੱਲੇ ਕਿੱਧਰ ਗਿਆ ਆਪਾਂ ਨੂੰ ਇੱਧਰ ਪਿੱਛੇ ਦੇਖ ਹਾਂ ਹਾਂ ਤੇ ਮੈਂ ਉਹ ਟਰੈਕਟਰ ਦੇਖਦਾ ਸੀ ਆਪਾਂ ਨੂੰ ਇੱਕ ਭਾਊ ਭਾਊ ਹੈ ਇੱਥੇ ਹਾਂ ਉਹਨੇ ਫੋਨ ਕੀਤਾ ਸੀ ਉਹਨੇ ਠੀਕ ਹੈ ਉਹ ਕਹਿੰਦਾ ਵੀ ਸਾਡੇ 72 ਕਿੱਲੇ ਵੱਢਣ ਵਾਲੇ ਆ ਹਾਂ 72 ਕਿੱਲੇ ਉਹਦੇ ਕੋਲ ਹਾਂ 72 ਕਿੱਲੇ ਅਰੇ ਯਾਰ ਤੇ ਆਪਣੀ ਕਿੰਨਾ ਤੇਲ ਹੈਗਾ ਤੇਲ ਤਾਂ ਹੈਗਾ ਨਹੀਂ ਤਾਂ ਮੂੰਹ ਤਾਂ ਆਉਂਦਾ ਮੈਨੂੰ ਕਰ ਲੈਂਦੇ ਹਾਂ ਮੂੰਹ ਨਾਲ ਵੀ ਚੱਲਦਾ ਬਾਈ ਲੈ ਯਾਰ ਇਹ ਨਵੀਂ ਕਾਰਡ ਕੱਢੀ ਕਾਲਿਆਂ ਦੇ ਨਾਲ ਹੀ ਚੱਲਦੀ ਸਾਂਝ ਦੱਸੀ ਨਾ ਕਿਸੇ ਨੂੰ ਲਾਈਵ ਤਾਂ ਨਹੀਂ ਆਪਾਂ ਅਰੇ ਯਾਰ ਗਲਤੀ ਹੋ ਆਪਾਂ ਪਾਈ ਕਰਦੇ ਆ ਮੇਰੇ ਕੋਲ ਲੋਕੇਸ਼ਨ ਆ ਗਈ ਜੀਪੀਐਸ ਵਾਲੀ ਹਾਂ ਤੇ ਆਪਣੀ ਉਹ ਤੀਜੀ ਕੰਪੈਨ ਆ ਉਹਨੂੰ ਵੀ ਨਾਲ ਹੀ ਲੈ ਚੱਲਦੇ ਹਾਂ ਚੱਲ ਫਿਰ ਚੱਲ ਜੈਕ ਫਸ ਗਿਆ ਮੈਂ ਨਾ ਉੱਥੇ ਫਸਲ ਲਾਈ ਜਾਂਦਾ ਸੀ ਸੈਲਰ ਜੇ ਚ ਜੈਕ ਫਸ ਗਿਆ ਮਿਸਤਰੀ ਬੁਲਾਓ ਮਿਸਤਰੀ ਤੀਰ ਲਾ ਲਾ ਨਿਕਲ ਜਾਣਾ ਉਹ ਪੈਪ ਬੰਦ ਕਰ ਲਾ ਤੂੰ ਗੱਲ ਓਏ ਚੀਮਾ ਬਾਈ ਥੈਂਕ ਯੂ ਯਾਰ ਓਏ ਟਰਾਲੀ ਛੱਡ ਕੇ ਆ ਜਾ ਦੂਜੀ ਟਰਾਲੀ ਪਾ ਲਿਆ ਕੀ ਹੋ ਗਿਆ ਤੈਨੂੰ ਇਹਦੀ ਵੇਟ ਕਰ ਲਈਏ ਕਿ ਇਹਦੇ ਨਾਲ ਕਰਾ ਦਈਏ ਕੰਮ ਮੈਨੂੰ ਲੱਗਦਾ ਔਖਾ ਜਿਹਾ ਹੁੰਦਾ ਪਿਆ ਹੁਣ ਦੇਖੀ ਕਿਨਾਰੇ 'ਚ ਛੱਡੀ ਜਾਂਦਾ ਵਾਹ ਹੀ ਵੜਦਾ ਪਿਆ ਹੁਣ ਮਾਰਦੀ ਹੈ ਹੁਣ ਮੈਸਤਰੀ ਮੈਸਤਰੀ ਨਹੀਂ ਚੀਮੇ ਨੂੰ ਸਾਦਿਆ ਉਹ ਠੀਕ ਕਰੂਗਾ ਰੋਜ਼
ਲੱਗ ਗਿਆ ਸੀ ਪਤਾ ਇਹਨੂੰ ਪੀੜਾ ਬਾਈ ਨਗਾ ਗਿਆ ਅੰਦਰ ਹੀ ਨਗਾ ਗਿਆ ਥੁੱਕਿਆ ਨੀ ਵਾਹ ਕਬੈਨਾ ਦੀਆਂ ਆਦਤਾਂ ਭੈਣ ਦੀ ਸ੍ਰੀ ਯਾਰ ਸਿੱਧੂ ਸਿੱਧੂ ਤੂੰ ਉਹ ਦਾਤੀ ਚੱਕ ਲਾ ਦਾਤੀ ਚੱਕ ਕੇ ਆ ਜਿਹੜੇ ਰਹਿੰਦੇ ਨਾ ਥੋੜੇ ਥੋੜੇ ਉਹ ਵੱਢਦੇ ਵਾਲੇ ਆ ਨਾ ਚੱਲ ਫਿਰ ਅਸੀਂ ਵੱਢ ਦਿੰਦੇ ਹਾਂ ਪਾਦੋ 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 ਹੁਣ ਇਹ ਜੀ ਖੇਤੀ ਬਾਈ ਮੈਂ ਕਿਹਾ ਦੇਖੀ ਨੀ ਹੋਣੀ ਤੁਸੀਂ ਉਹ ਪਹਿਲਾਂ ਜੈਕ ਜਾਂ ਤਾਂ ਬਾਈ ਸਿੱਧਾ ਮੰਡੀ 'ਚ ਸਿੱਟਿਆ ਵੇ ਬੰਦਾ ਚਲੋ ਪੈਪ ਕੱਢ ਲਓ ਵੱਢੇ ਗਏ ਲੱਗਦਾ ਲਾਤਾ ਮੁੰਡਿਓ 3% ਹੀ ਪਈ ਯਾਰ ਮਾਸ਼ਾ ਅੱਲਾ ਬਸ ਪੈ ਗਈ ਹੁਣ ਲਾਲਾਂ ਕੱਢ ਗਏ ਪਤਾ ਨੀ ਯਾਰ ਇਹ ਕਹਿੰਦਾ ਵੀਰੇ ਕਿਆਂ ਦੇ ਜਾਣਾ 70 ਨੰਬਰ 72 ਸ਼ਹਿਰ 'ਚ ਜਾਣਾ ਜੋਂਡੇਰ ਝੂਟਾ ਲੈ ਕੇ ਆ ਬਾਈ ਲਿਆਉਂਦੇ ਮੁੰਡਿਓ ਤੁਸੀਂ ਲਾਈਕ ਕਰੋ ਫਿਰ ਲੈ ਕੇ ਆਉਂਦੇ 2000 ਲਾਈਕ ਤੇ ਇੱਕ ਹੋਰ ਟਰੈਕਟਰ ਆਉਂਦਾ 2 ਡੇ ਸਟਾਰ ਕੇ 3 ਕੇ ਲਾਈਕ ਬਾਰਡਰ ਵਾਲੇ ਹਨਾ ਉਹ ਉਹਨੂੰ ਤਾਂ ਚੱਕ ਲਾ ਸੜਕ ਹੀ ਵੱਢੀ ਜਾਂਦਾ ਮਾਸ਼ਾ ਅੱਲਾ ਕਬੈਨਾ ਦਾ ਕੀ ਹਾਲ ਹੋ ਗਿਆ ਟੋਬੇ 'ਚ ਨਵਾ ਲੈਂਦੇ ਪਹਿਲਾਂ ਮੈਂ ਤਾਂ ਕਹਿੰਦਾ ਕਬੈਨਾ ਨੂੰ ਮੈਂ ਤਾਂ ਕਹਿੰਦਾ ਵਾੜ ਲੈਂਦੇ ਹਾਂ ਪਿੱਛੇ ਸੰਨੀ ਮੋੜੀ ਪਿੱਛੇ ਟੋਬਾ ਜਾ ਉਹਦੇ ਵਿੱਚ ਵਾੜ ਛਿੱਟੇ ਪਵਾ ਲਈਏ ਹਾਂ ਟੋਬੇ ਜਿਹੇ 'ਚ ਪਾਣੀ ਜਾਂ ਮਰਾ ਲੈਂਦੇ ਹਾਂ ਨਾਲੇ ਪਾਣੀ ਪੂਣੀ ਘੱਟ ਹੋਊਗਾ ਨਾਲੇ ਆਪ ਟੱਟੀ ਬਹਿ ਜਾਈ ਹਾਂ ਦੇਖੋ ਬਾਈ ਵਾੜਤੀ ਕਬੈਨ ਮਾਰ ਲਓ ਛਿੱਟੇ ਮਾਰ ਲਓ ਇੱਥੇ ਉਹ ਕਿੰਨਾ ਸੋਹਣਾ ਪਾਣੀ ਹੋਣਾ ਚੁੱਭੀ ਕਿੱਦਾਂ ਲੱਗੀ ਹੋਈ ਕਰੈਨ ਦੇ ਉੱਤੇ ਚੜ ਕੇ ਉਹ ਸਾਲੀ ਧੁੰਦੀ ਤਾਂ ਹੈ ਨੀ ਕਰੈਨ ਚਲੋ ਨਿਕਲੋ ਬਹੁਤ ਹੋ ਗਿਆ ਟਾਇਰ ਠੰਡੇ ਹੋ ਗਏ ਜਿਹਨੂੰ ਰਾਹ ਪਤਾ ਮੂਹਰੇ ਲਾਵੇ ਸਹੀ ਗੱਲ ਆ ਚਲੋ ਬਾਈ ਧਾਲੀਵਾਲ ਤਾਂ 855 ਨਾਲ ਲੱਗਿਆ ਪਿਆ ਬੋਣ ਬਾਈ ਬੱਲੇ ਉਰੋਂ ਦੇਖਦੇ ਹਾਂ ਮੁੰਡੇ ਅਸੀਂ ਤਾਂ ਇੱਧਰ ਵੱਢਣ ਚੱਲੇ ਹਾਂ ਭਾਊ ਕਿਆਂ ਦੇ ਜਾਂਦੇ ਹਾਂ ਬਾਈ ਆ ਦੇ ਆ ਕਿੱਧਰ ਪਾਲੀ ਗੱਲ ਨੇ ਭਾਊ ਕਿਆ ਗਏ ਭਾਊ ਕਿਆ ਗਏ ਲਾ ਦਿਓ ਥੱਲੇ ਬਾਹਰਲੀ ਖੇਤੀ ਬਾਈ ਬਾਹਰਲੀ ਖੇਤੀ ਸਮਝਦੇ ਨੀ ਤੁਸੀਂ ਉਹ ਕਾਲੇ ਦਾਣੇ ਇਹ ਤਾਂ ਹੈ ਸਰੋਂ ਆ
ਨੂਲਾ ਚੱਲ ਯਾਰ ਮੈਂ ਨਾ ਕਿਨਾਰੇ ਜੇ ਵੜਦਾ ਗਾ ਤੇ ਹੁਣ ਦੇਖਦੇ ਆਂ ਅੱਤ ਬਾਬਿਓ ਕਹਿੰਦੇ ਨਾਲ ਕਣਕ ਖੜੀ ਹੈ ਫਿਰ ਉਹ ਵੀ ਆਪਾਂ ਕਹਿ ਕੇ ਖਰੀਦਵਾ ਲੈਂਦੇ ਆਂ ਇਹਨਾਂ ਦਾ ਹੀ ਹੈ ਸਾਰਾ ਇਹ ਇਹਨਾਂ ਦਾ ਹੀ ਆ ਇਹਨਾਂ ਦਾ ਹੀ ਆ ਓ ਬੱਲਾ ਬੱਲਾ ਬ੍ਰਾਂਡ ਬਾਈ ਕੱਲ ਨੂੰ ਆਉਂਗੇ ਕੱਲ ਨੂੰ ਆਹੋ ਆਉਂਗਾ ਮੈਨੂੰ ਛੁੱਟੀ ਆ ਕੱਲ ਨੂੰ ਹਾਂ ਬਾਈ ਆਊਗਾ ਬ੍ਰਾਂਡ ਬਾਈ ਕੱਲ ਨੂੰ ਆਵਾਂਗੇ ਬਾਈ ਮੈਂ ਤਾਂ ਕੱਲ ਲੱਭੂ ਵੀ ਪਬਜੀ ਖੇਡੀ ਪਤਾ ਮੈਨੂੰ ਪਰ ਮੈਂ ਉਦੋਂ ਬਾਹਰ ਸੀ ਯਾਰ ਮੈਂ ਵੀ ਖੇਡਣੀ ਸੀ ਕਾਫੀ ਟਾਈਮ ਹੋ ਗਿਆ ਨਾ ਪਬਜੀ ਖੇਡੇ ਨੂੰ ਇਹ ਚੱਕਰ ਹੋ ਜਾਂਦਾ ਹੁੰਦਾ ਬਾਈ ਜਵਾਨ ਨੇ ਲੈ ਕੇ ਹੈਲੋ ਕਰ ਦੋ ਬਾਈ ਜਵਾਦ ਜਵਾਦ ਰੰਧਾਵਾ ਲਵ ਯੂ ਹਾਂ ਮੈਂ ਮੈਨੂੰ ਸਾਲਾ ਕੋਈ ਸਾਈਕਲ ਨਹੀਂ ਦਿੰਦਾ ਕਬੈਨਾਂ ਦੀ ਗੱਲ ਕਰਦੇ ਤੁਸੀਂ ਹੈ ਨਾਲੇ ਧਾਲੀਵਾਲ ਕੋਲ ਮਤਲਬ ਕਿੱਲਾ ਬੌਂਦਾ ਬੌਂਦਾ ਤੂੰ ਇੱਧਰ ਆ ਗਿਆ ਹੈ ਮੇਰੇ ਲਈ ਕਮੈਂਟ ਕੀ ਕਰੀ ਜਾਂਦੀ ਸਾਲੀ ਘੁੰਮ ਜਾਂਦੀ ਟਿੱਡੀ ਹੋ ਗਈ ਸੀ ਤਿੰਨ ਤਿੰਨ ਕਮੈਂਟਾਂ ਲੱਗੀਆਂ ਬਾਈ ਕਿੱਲੇ ਨੂੰ ਦੇਖੋ ਤੁਸੀਂ ਲਾਓ ਸਾਹਿਬ ਹੋਰ ਕੀ ਬਾਈ ਭਾਊ ਕੇ ਕਹਿੰਦੇ ਮੈਂ ਟੱਟੀ ਬੈਠ ਕੇ ਆਉਣਾ ਉਦੋਂ ਨੂੰ ਫੈਟ ਦੇਣਾ ਕਿੱਲਾ ਯਾਰ ਮੈਨੂੰ ਬਲੌਗ ਥੈਂਕ ਯੂ ਵੀਰੇ ਅੱਜ ਕਲੋਲਾਂ ਹੋਈਆਂ ਪਈਆਂ ਮੁੰਡੇ ਮੈਂ ਕਿਹਾ ਬਾਈ ਕਲੋਲਾਂ ਪੂਰੀਆਂ ਉਹ ਇੱਥੇ ਵੀ ਇੱਕ ਮੋੜ ਦੇ ਖੰਭ ਦਾ ਉਹ ਪਿਆ ਹੈ ਖੂਹ ਹਾਂ ਵਿਦਿਆ ਪੜ੍ਹਾਈ ਵਾਲਾ ਪਤਾ ਨੀ ਯਾਰ ਏਦਾਂ ਏਦਾਂ ਦੇ ਕੰਮ ਕੌਣ ਕਰਦਾ ਹੈ ਆਪਾਂ ਤਾਂ ਕਬੈਨਾਂ ਤੇ ਚੜੇ ਪਏ ਆ ਓ ਵੱਡਾ ਵੱਡਾ ਨੰਬਰ ਆਪਣਾ ਮੈਂਬਰ ਦਾ ਨੰਬਰਦਾਰ ਮੈਂਬਰਦਾਰ ਕੌਣ ਕੀ ਕਹੀਏ ਹੁਣ ਬਾਈ ਅੱਗੇ ਹੀ ਲੈ ਜਾ ਕੀ ਕਰੀਏ ਨਹੀਂ ਆ ਕਿਹੜਾ ਇਹ ਡਰਾਈਵਰ ਕੱਚਾ ਲੱਗਦਾ ਮੈਨੂੰ ਲੱਗਦਾ ਹੁਣ ਚੱਕਿਆ ਚੜਦੇ ਥੱਲੇ ਬਾਈ ਆ ਕਬੈਨਾ ਨੇਰੀ ਆ ਬਾਈ ਵੈਰੀ ਗੁੱਡ ਸਨੀ ਵੈਰੀ ਗੁੱਡ ਆ ਜਾ ਆ ਜਾ ਆ ਜਾ ਲਾਤਾ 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 ਵਾਢਾ ਤਿੰਨ ਕਬੈਨਾ ਆਉਂਦੇ ਵੇਲੇ ਨੂੰ ਆ ਦਿਖਣਾ ਨੀ ਬਾਈ ਆ ਕਿੱਲਾ ਜਾ ਉਹ ਟ੍ਰੇਨ ਆ ਗਈ ਓਏ ਭਾਂ ਤੂੰ ਟ੍ਰੇਨ ਵੀ ਆਉਂਦੀ ਬਾਏ ਉਹ ਮੈਂ ਟ੍ਰੇਨ ਤੇ ਝੂਟਾ ਲੈਣਾ ਸੀ ਇਹ ਗੱਲ ਗਲਤ ਆ ਬਾਬਿਓ ਸਪੋਂਸਰ ਬਾਏ ਐਮਾਜ਼ਨ ਯੈਸ ਬਾਏ ਭੈਣ ਚੋ ਮਹੀਨਾ ਹੋ ਗਿਆ ਨਾ ਸਪੋਂਸਰ ਆਹੀ ਪਾਈ ਬੈਠੇ ਆ ਨਾ ਐਮਾਜ਼ਨ ਤੇ ਆਪਾਂ ਕੋਈ ਨਾ ਦੋ ਮਹੀਨੇ ਬਾਅਦ ਆਪਾਂ ਚੇਂਜ ਕਰ ਦਿੰਦੇ ਟੈਨਸ਼ਨ ਨਹੀਂ ਲੈਣੀ ਸੰਨੀ ਜੇ ਤੈਨੂੰ ਨਹੀਂ ਦੇਖਦਾ ਬਾਈ ਸਾਨੂੰ ਤਾਂ ਦੇਖਦਾ ਯਾਰ ਯਾਰ ਇਹ ਗੱਲ ਗਲਤ ਆ ਭੈਣ ਚੋ ਆਹ ਕੀ ਕਰੀ ਜਾਂਦੇ ਤਰਬੂਜ ਬਣਾਈ ਜਾਂਦੇ
ਓਏ ਹੁਣ ਤਾਂ ਭਰਨ ਵਾਲਾ ਯਾਰ, ਔਖਾ ਨੀ ਹੁਣ ਕਿੱਧਰ ਚੱਲਾ ਤੂੰ? ਲੈ ਹੁਣ ਸਾਲਾ ਖਤਮ ਹੋਣ ਵਾਲਾ, ਹੁਣ ਕਹਿੰਦਾ ਮੈਂ ਚੱਲਿਆ। ਟਰਾਲੀ ਨੂੰ ਇੱਥੇ ਲਾ ਜਾ, ਤੂੰ ਟਰੈਕਟਰ ਲੈ ਕੇ ਜਾਣਾ ਤੇ ਲੈ ਜਾ, ਟਰਾਲੀ ਅਸੀਂ ਭਰ ਦਾਂਗੇ। ਆ ਮਤਲਬ ਚੱਲਾ ਤੂੰ? ਓਕੇ ਓਕੇ ਓਕੇ, ਫਿਰ ਕਿਸੇ ਹੋਰ ਨੂੰ ਭੇਜ ਦੇ ਇੱਧਰ। ਧਾਲੀਵਾਲ ਆ ਜਾ ਬਾਈ, ਚੌਧਰੀ ਸਾਹਿਬ ਜਿੰਦਾਬਾਦ। ਓਹੋ ਥੋੜਾ ਜਿਹਾ ਨੌਸ ਲਾ ਦਿੰਦਾ ਨਾ ਗੱਲ, ਸਿਰਾ ਹੋ ਜਾਣਾ ਸੀ। ਰਹਿ ਗਿਆ, ਕਰਤਾ ਕੰਮ? ਬੋਲੇ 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 ਬੋਲੇ, ਆ ਜਾਓ ਟਰਾਲੀ ਭਰੋ, ਪੈਪ ਖੋਲ ਲਓ ਪੈਪ ਸਾਲੇ। ਨਹੀਂ ਨਹੀਂ ਨਹੀਂ, ਬਚ ਕੇ ਬਚ ਕੇ, ਟਰਾਲੀ ਪੂਰੀ ਭਰ ਦੇਣੀ ਆ ਬਾਈ, ਟਰੈਕਟਰ ਦਾ ਅੱਡਾ ਚੱਕਾ ਜਿਹਾ ਚੱਲਣਾ ਚਾਹੀਦਾ। ਆਜੋ ਆਜੋ, ਓਹੋ ਸਾਲੀ ਡਰਾਫਟਿੰਗ ਚੱਲਦੀ ਪਈ ਬਾਈ। ਸੰਜੇ ਕੁਮਾਰ ਬਾਈ ਕੈਸੇ ਹੋ ਬਾਈ? ਅਗਲੀ ਵਾਰ ਫਲਿੱਪਕਾਰਟ ਲੈ ਕੇ ਆਉਣੀ ਹੈ ਬਾਈ। ਹਾਂ ਹਾਂ ਆਉਂਦੇ ਹਾਂ, ਮੇਰੀ ਮੁੱਕੀ ਪਈ ਆ, ਮੈਂ ਐਵੇਂ ਖੜਾ ਲਾ ਕੇ ਪੈਪ ਪੈ ਜਾਂਦੀ ਸੀ। ਪੂਰੀ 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 ਭਰਨੀ ਆ ਉਹ, ਸਹੀ ਗੱਲ ਆ। ਸਰੋਂ ਲੱਭੋ, ਲੱਭ ਲਓ ਲੱਭ ਲਓ ਲੱਭ ਲਓ, ਕਿੱਥੇ ਦਾਣੇ ਡਿੱਗੇ ਨੀ, ਕਿਸੇ ਨੇ ਕੁਛ ਨੀ ਦੇਖਿਆ, ਨੁਕਸਾਨ ਹੋ ਜਾਣਾ ਸੀ ਬਾਬਿਓ। ਹੈਲੋ ਕੀਤਾ ਪਲੀਜ਼ ਚੌਧਰੀ ਵਲੌਗ ਬਾਈ, ਸ਼ੁਕਰੀਆ ਮੇਰੇ ਬਾਈ। ਕਣਕ ਆ ਚੈੱਕ ਕਰ ਲਈ? ਗਾਈਸ ਕਬੈਨ ਦਾ ਕੀ ਹਾਲ ਹੋ ਗਿਆ, ਭੈਣ ਚੋ ਕਾਲੀ ਕਾਲੀ ਹੋ ਗਈ ਓਏ, ਹਜੇ ਇੱਥੇ ਹੀ ਆ? ਅਮਾਜ਼ੋਨ ਇਜ਼ ਬੈਸਟ। ਓਕੇ ਓਕੇ ਓਕੇ, ਫਿਰ ਮੇਰਾ ਟੈਂਪਰੇਚਰ ਹਾਈ ਹੋ ਜੂ। ਇੰਸਟਾਗ੍ਰਾਮ ਤੇ ਆਇਓ, ਉਹ ਗੱਲਾਂ ਲਈ ਇੰਸਟਾਗ੍ਰਾਮ ਤੇ ਲਾਈਵ ਕਰਾਂਗੇ ਕਿਸੇ ਦਿਨ। ਗੱਲ ਦੇਖ ਲਾ ਕਿਹੜਾ ਕਿੱਲਾ ਪਾਉਣ ਵਾਲਾ, ਫਿਰ ਉਹ ਕਰਦੇ। ਇੱਥੇ ਚਿੱਲ ਕਰੋ, ਗੇਮ ਦਾ ਇੰਜੋਏ ਕਰੋ। ਕੱਤੀਆਂ ਵਾਲਿਆਂ ਦੇ ਜਾਣਾ, ਚਲੋ 3100 ਵਾਲਿਆਂ ਦੇ ਚੱਲੋ, ਚਲੋ ਚਲੋ 3100 ਵਾਲਿਆਂ ਦੇ ਚੱਲੋ। ਸੁਣੀ ਪਾਓ ਪਾਓ, ਜਿਹਨੂੰ ਰਸਤੇ ਦਾ ਪਤਾ ਉਹ ਪਾਓ, ਮੈਂ ਉਹਨਾਂ ਦੇ ਪਿੱਛੇ ਆਊ। ਗੱਲ ਪਤਾ ਰਸਤੇ ਦਾ? ਸੰਨੀ ਆ ਜਾ ਆ ਜਾ, ਫੋਲੋ ਮੀ ਫੋਲੋ ਮੀ ਗਾਇਸ, ਆ ਗਿਆ ਪਤਾ ਮੈਨੂੰ, ਇੱਧਰ ਆਉ ਨਾ ਪਿੱਛੇ, ਫੁੱਤਾਂ ਵਿੱਚ ਦੀ ਫਿਰ ਸੁੱਟ ਲਈ। ਮਾਸ਼ਾ ਅੱਲਾ ਬਾਈ, ਬਾਲੀਆਂ ਭੱਜਦੀਆਂ ਸਾਲੀ। ਸੰਨੀ ਉਹ ਮੈਨੂੰ ਲੱਗਦਾ ਚੈੱਕ ਕਰਨ ਗਿਆ, ਪੈ ਜਾਊਗਾ ਦੇ ਜਾਣੇ ਬਾਈ ਆਪਾਂ ਗੱਲ ਆਪਣੀ ਕਿਹੜਾ ਹੈਗੀ ਯਾਰ। ਦੇਖਿਆ ਬਾਈ ਇਹ ਹੁੰਦਾ ਇਦਾਂ ਕੰਮ, ਗਲਤ ਆ ਬਾਈ ਯਾਰ। ਕੋਈ ਨਾ ਕਿਸੇ ਦਾ ਨਾ ਹਣਾ ਵੀ
ਚਲੋ ਆਪ ਆ ਯਾ ਮੈਂ ਯਾ ਯਾ ਭੈਣ ਚੋ ਕਾਲੀ ਲੈ ਕੇ ਆ ਰਿਹਾ ਬ੍ਰੋ ਉਹ ਯਾਰ ਕਬੈਨਾਂ ਦਾ ਬੁਰਾ ਹਾਲ ਹੋਇਆ ਪਿਆ ਕਾਲੀਆਂ ਕਾਲੀਆਂ ਹੋਈਆਂ ਪਈਆਂ ਬਾਬੇ ਆ ਕਿੱਧਰ ਪਾਲੀ ਜੰਗਲਾਂ ਵਿੱਚ ਪਹਿਲਾਂ ਕਿੱਧਰ ਪਾਲਿਆ ਏ ਹੁਣ ਤੂੰ ਵੀ ਫਸੇਗਾ ਸਾਨੂੰ ਵੀ ਫਸਾਏਗਾ ਤੇ ਕੱਢਤਾ ਨਾ ਨਾ ਨਿਕਲਦੀ ਵੇਦੀ ਨਿਕਲਦੀ ਆ ਓਕੇ ਓਕੇ ਨਿਕਲ ਗਈ ਜੀ ਓਰੇ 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 ਓ ਹੋ ਹੋ ਉਹ ਵਾ ਕਪਾ ਆਪਣੀ ਆ ਬਾਈ ਇੱਧਰ ਦੀ ਆਇਆ ਨਾ ਵੇਖ ਤਾਂ ਸਹੀ ਸੰਨੀ ਸੰਨੀ ਦੇਖ ਲਉਂਦਾ ਬਾਈ ਸੰਨੀ ਕਿੱਥੇ ਆ ਉਹ ਸੰਨੀ ਆ ਭੈਣ ਮੈਂ ਪਿੱਛੇ ਦੇਖੀ ਗਿਆ ਬਾਈ ਅੱਜ ਉਹ ਕੀ ਹੋ ਗਿਆ ਇੱਥੇ ਆ ਪਰ ਰੋਕ ਕੇ ਕੀ ਹੋ ਗਿਆ ਚੈੱਕ ਕਰਦੇ ਪਏ ਪਹਿਲੀ ਵੱਡੀ ਪਈ ਹੈ ਪਹਿਲੀ ਵੱਡੀ ਪਈ ਹੈ ਫਿਰ ਕੀ ਕਰੀਏ ਹੁਣ ਜਾਂ ਤਾਂ ਫਿਰ ਹਲ ਹੁਲ ਮਾਰਨੇ ਆ ਹਲ ਹੁਲ ਮਾਰ ਲੈਂਦੇ ਆ ਭਾਈ ਸਟੀਅਰਿੰਗ ਨਾਲ ਚਲਾਉਣ ਦਾ ਸਾਲਾ ਸਵਾਦ ਆਊਗਾ ਨਾ ਹਾਰਵੈਸਟਡ ਹੋਈ ਪਈ ਹਨਾ ਹਾਰਵੈਸਟਰ ਦਾ ਹੀ ਕੋ ਨਹੀਂ ਮੈਂ ਮਤਲਬ ਕਰੈਨਾ ਚ ਉਤਰਨ ਨੂੰ ਦਿਲ ਨਹੀਂ ਕਰਦਾ ਪਿਆ ਟਰੈਕਟਰ ਚਲਾਉਣ ਨੂੰ ਦਿਲ ਕਰਦਾ ਪਿਆ ਤੇ ਫਿਰ ਇੱਦਾਂ ਕਰਦੇ ਫਿਰ ਖੇਤੀਬਾੜੀ ਕਰ ਲੈਂਦੇ ਹੋਰ ਤਾਂ ਕੁਛ ਨਹੀਂ ਇੱਕ ਖੇਤ ਨੂੰ ਵਧੀਆ ਵਧੀਆ ਦਰਖਤ ਲਾ ਕੇ ਬਣਾ ਨਾ ਦਈਏ ਉਹ ਕਿਹੜਾ ਲੈ ਗਿਆ ਪਰਲੇ ਪਾਸੇ ਪਤਾ ਨਹੀਂ ਕਿਹੜਾ ਲੈ ਗਿਆ ਉਹ ਲੈ ਗਿਆ ਸੰਨੀ ਆ ਇਹ ਆਪਣਾ ਕਿੱਲਾ ਸੀ ਚੈੱਕ ਕਰਨਾ ਹੈ ਨਾ ਆ ਜਾਓ ਕਰੋ 855 ਵਾਲਾ 855 ਬਾਈ ਤੁਸੀਂ ਕਮੈਂਡ ਫੜ ਦੋ ਨਾ ਟਾਈਮ ਮੈਨੂੰ ਟਰੈਕਟਰ ਦੇ ਦਿਓ 611 ਚ ਯਾਰ ਉਹ ਦੂਰ ਵਾਲੀ ਪਊਗਾ ਆਪਾਂ ਤੇ ਫਿਰ ਦੇਖ ਲਓ ਕਿੱਧਰ ਜਾਣਾ ਮੈਂ ਤਾਂ ਬਹਿ ਗਿਆ 855 ਤੇ ਟਰੈਕਟਰ ਚਲਾਉਂਦੇ ਆ ਭੈਣ ਜੇ ਕਰੈਨ ਤੇ ਬੈਠ ਕੇ ਚਿੱਤੜ ਦੁਖਣ ਲੱਗ ਗਏ ਕੰਨ ਖਰਾਬ ਹੋਏ ਪਏ ਸਹੀ ਗੱਲ ਆ ਟਰੈਕਟਰ ਦੀ ਸੀਟ ਸਹੀ ਆ ਬਾਈ ਟਰੈਕਟਰ ਦੀ ਸੀਟ ਪੋਲੀ ਆ ਸਾਰਾ ਕੁਛ ਕੀਤਾ ਹੀ ਪਿਆ ਨਾ ਵੱਡਾ ਪਿਆ ਸਾਰਾ ਕੁਛ ਹਾਂ ਹਾਂ ਦੱਸ ਭੈਣ ਕੱਲ ਮੈਂ ਉਗੀ ਐਂਡ ਕੋਕਰਚ ਦੇਖੇ ਬਾਈ ਉਹ ਚ ਵੀ ਅੱਤ ਹੋਈ ਪਈ ਉਹ ਵੀ ਹਾਰਵੈਸਟ ਨਾ ਹੋਵੇ ਓਕੇ ਉਹ ਟਰੈਕਟਰ ਇਸ਼ਾਰੇ ਚ ਕਿੱਦਾਂ ਜਗਾਈਆਂ ਦਾ ਅੱਤ ਲੱਗਦਾ ਪਿਆ ਭੈਣ ਚ ਬਾਈ ਫਿਰ 855 ਵਾਲਾ ਚੱਲ ਬਈ ਲੱਭ ਕੇ ਥਾਂ ਜਾ ਕੇ 61 ਚਲੋ ਫਿਰ 61 ਚ ਹੈਗੇ ਆ 61 ਚ ਐਨੀ ਹੈ ਨਹੀਂ ਪਰ ਹੈਗੀ ਆ ਤੇ ਚੱਲਦੇ ਆ ਫਿਰ ਉੱਥੇ ਮੈਂ ਆ ਢਾਲੀਵਾਲ ਦੇ ਪਿੱਛੇ ਲਾਤੀ ਬਾਈ ਗੱਲ ਆ ਜਾਓ ਇਧਰ ਹੀ ਦੀ ਟਰੈਕਟਰ ਦੀ ਆਵਾਜ਼ ਸਿਰਾ ਬਾਈ ਬਾਬੇ ਦਾ ਸਾਰਾ ਕੁਝ ਉਹ ਆ ਬਾਈ ਥੰਬਨੇਲ ਬਣਾਵਾ ਅਪ ਟੂ ਯੂ ਗਾਇਸ ਜੇ ਵਧੀਆ ਲੱਗੀ ਲਾ ਲਾਂਗੇ ਪਰ ਉੱਥੇ ਸੈਸ਼ਨ ਬਣਾਇਆ ਨਾ ਡਿਸਕਾਰਡ 'ਚ ਉਹ 'ਚ ਸੜ ਦਿਆ ਕਰੋ ਜਿਹੜੇ ਵੀ ਕੋਈ ਬਣਾਉਂਦੇ ਕਰੋ ਆਲੂ ਦੇਖੋ ਕਿੱਥੇ ਬਾਈ ਉਹ ਆਲੂ ਉਲੂ ਜਾਂ ਕੁਛ ਹੋਰ ਨਵੀਆਂ ਉਹ ਤੇਰੀ ਫਸ ਗਈ ਲਾਵਾਂ ਤੱਕ ਕਿੱਥੇ ਕੀਦੀ ਫਸ ਗਈ ਢਾਲੀਵਾਲ ਕਬੈਨ ਫਸਾ ਹੀ ਫੈਟਦਾ ਇੱਥੇ ਟਰਾਲੀ ਬੈਕ ਕਰਦਾ ਮੈਂ ਤੁਸੀਂ ਦੇਖੋ ਬਾਈ ਉਹਦਾ ਅੱਗੇ ਜਾ ਕੇ ਇਹ ਗਿਆ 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 ਕਿਹੜਾ ਸੀ
ਗੱਲ ਆ ਜਾ ਤੂੰ ਤੂੰ ਕਿੱਧਰ ਰਹਿ ਗਿਆ ਗੱਲ ਉਹ ਖੜਾ ਹੈ ਉਹ ਰੁਕ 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 ਲੱਭ ਗਈ ਓਏ ਗੱਲ ਨੂੰ ਲੱਭ ਗਿਆ ਕੁਛ ਇੱਧਰ ਦੀ ਆ ਖਾਲ ਵਿੱਚ ਦੀ ਆ ਮੇਰੀ ਗੱਲ ਸੁਣ ਆਪਾਂ ਪਤਾ ਕੀ ਕਰਦੇ ਆ ਹਾਂਜੀ ਆਪਾਂ ਕਰਦੇ ਆ ਆਲੂ ਹਾਰਵੈਸਟ ਦਾ ਆਇਆ ਪਿਆ ਠੀਕ ਹੈ ਓਏ ਆਲੂ ਦਾ ਪਤਾ ਕੀ ਹੈ ਕਹਿੰਦਾ ਆਲੂ ਵਾਲੀ ਮਸ਼ੀਨ ਆਲੂ ਵਾਲੀ ਮਸ਼ੀਨ ਮਹਿੰਗੀ ਆ ਉਗੀ ਐਂਡ ਕੋਕਰੋਚਸ ਦੇਖਦਾ ਹੁੰਦਾ ਕੋਈ ਬਾਈ ਓਏ ਨਹੀਂ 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 ਉਸਤਾਦ ਜੀ ਟੀ ਐਂਡ ਪਬਜੀ ਕਰਤਾ ਉਹੀ ਕੰਮ ਅਰੇ ਬਾਈ ਬਾਈ ਵਾੜ ਦਿੰਦੇ ਨੇ ਕਰਤਾ ਉਹੀ ਕੰਮ ਜੀ ਤੋਂ ਡਰਦਾ ਸੀ ਆ ਫਿਰ ਦੱਸੋ ਮੁੰਡਿਆ ਇਹ ਆਪਸ਼ਨ ਖੜ ਜਾ ਬਾਬੀ ਆ ਦੇਖ ਆਪਸ਼ਨ ਆਈ ਪਈ ਇੱਥੇ ਪੋਟੈਟੋਸ ਪੋਟੈਟੋ ਆਲੂ ਹੀ ਹੁੰਦੇ ਆ ਇੱਥੇ ਪੋਟੈਟੋ ਆਲੂ ਹੀ ਹੁੰਦੇ ਆ ਕੈਰਟ ਕੇਲੇ ਹਾਂ 32 ਨੰਬਰ ਤੇ ਖੜਾ ਮੈਂ ਇੱਥੇ ਫਰਟੀਲਾਈਜ਼ਰ ਵੀ ਸਾ ਗਰੋਇੰਗ ਗਰੋਥ ਕਰਨ ਦੀ ਤੇਰੇ ਕੋਲ ਹੀ ਹੋਣਾ ਗੱਲ ਫਿਰ ਹਾਂ ਇੱਥੇ ਗੁੱਠੀ ਐ ਕਾਲੇ ਵਾਲੇ ਹੋ ਗਏ ਇੱਕ ਜਣਾ ਸਪਰੇ ਵਾਲਾ ਢੋਲ ਲੈ ਕੇ ਦਿਓ ਮੈਂ ਕਿਹੜਾ ਲੈਣਾ ਉਹ ਵੱਡੇ ਟਾਇਰਾਂ ਵਾਲਾ ਮੈਂ ਭੈਣ ਕੱਸੀ ਚ ਥੈਟਰ ਲਿਆ ਟਰੈਕਟਰ ਯਾਰ ਤੇ ਇੱਕ ਉਹ ਕਰ ਦੀ ਆਪਣਾ ਦੂਜਾ ਹੈਗੀ ਜਾਣ ਮੁੰਡਾ ਸਪਰੇ ਆ ਸਮਾਨ ਜਿਹੜਾ ਲਾ ਜਾ ਲਈ ਸੂਰਾ ਬਾਈ ਇਹਦੀ ਆਵਾਜ਼ ਇੰਨੀ ਪਿਆਰੀ ਆ ਨਾ ਗੱਲਾਂ ਹੀ ਛੱਡੋ ਆ ਟਰੈਕਟਰ ਦੀ ਆ ਨਾਈਸ ਹਾਂਜੀ ਬਾਈ ਆ ਕੇ ਟਰੈਕਟਰ ਟਰਾਲੀ ਲੈ ਕੇ ਆਲੂ ਵਾਲੀ ਮਸ਼ੀਨ 'ਚ ਲੈ ਕੇ ਆਉਣੀ ਆ ਮੈਂ ਟਰੈਕਟਰ 'ਤੇ ਲਿਆਉਣਾ ਟਰਾਲੀ ਨੂੰ ਇੱਥੇ ਲਾ ਕੇ ਮਸ਼ੀਨ ਦੱਸ ਦੇ ਕਿੱਥੋਂ ਲੈ ਕੇ ਆਉਣੀ ਆ ਸਟੋਰ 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 ਟਰਾਲੀ ਨੂੰ ਇੱਥੇ ਲਾ ਦਈਏ ਸਟੋਰ ਸਾਲਾ ਮੈਨੂੰ ਹੁਣ ਪਤਾ ਹੋਊਗਾ ਮੈਪ ਦਾ ਆਪਸ਼ਨ ਕਾਹ ਤੋਂ ਹੁੰਦਾ ਮੈਨੂੰ ਮੈਪ ਕਿਤੋਂ ਲੱਗੂਗਾ ਐਸਕੇਪ ਨਾ ਐਸਕੇਪ ਨਹੀਂ ਦੂਜਾ ਇਹ ਮੈਪ ਚ ਇਦਾਂ ਨਹੀਂ ਸ਼ੋ ਹੁੰਦਾ ਹੁੰਦਾ ਐਸਕੇਪ ਨਾ ਕਿ ਨਾ ਜਿੱਥੇ ਟੋਕਰੀ ਬਣੀ ਉੱਥੇ ਕਲਿੱਕ ਮਾਰ ਕੇ ਕਲਿੱਕ ਲਾ ਕੇ ਸਪੇਸ ਮਾਰ ਹਾਂ ਤੇ ਵਰੀ ਵਾਲਾ ਇਹ ਨਹੀਂ ਪਾਪਾ ਟਰੈਕਟਰ ਉਲਟ ਕੇ ਆ ਚੁੱਕਿਆ ਮੈਪ ਸ਼ਾਬਾਸ਼ ਤੁਹਾਡੇ ਮੁੰਡਿਓ ਤੂੰ ਆਪੇ ਲੜਾ ਭਰਾਵਾ ਮੈਂ ਤਾਂ ਇਹਨੂੰ ਆਹੀ ਪਤਾ ਸੀਗਾ ਆਜ ਵਾਰ ਪਿੱਛੇ ਰ ਮੇਰੇ ਇੱਧਰ ਇੱਧਰ ਸਮਾਂ ਰੀਸੈਟ ਕਰ ਲਾ ਟਰੈਕਟਰ ਧਾਲੀਵਾਲ ਆ ਰਿਹਾ ਬਾਈ ਹਾਂ ਮੈਂ ਕਿੱਧਰ ਆ ਗਿਆ ਕਬੈਣ ਆ ਖੜੀ ਓ ਟਰੈਕਟਰ ਓ ਬਈ ਅਲ ਗਿਆ ਪਿਆ ਉਹ ਬੋਣ ਮੇਰਾ 855 ਨਹੀਂ ਹੁੰਦਾ ਪਿਆ ਟੈਬ ਨੱਪ ਕੇ ਟੋਕਰੀ ਤੇ ਜਾਓ ਤੁਸੀਂ ਟੋਕਰੀ ਨਾ ਜਿੱਥੇ ਉੱਥੇ ਆ ਜਾ ਟੋਕਰੀ ਤੇ ਜਾਈਏ ਮਾਤਾ ਕਾਟ ਤੇ ਪਹੁੰਚ ਗਿਆ ਤੈਨੂੰ ਪਤਾ ਆ ਗਿਆ ਆ ਗਿਆ ਆ ਗਿਆ ਟੋਕਰੀ ਤੇ ਆ ਗਿਆ ਗੱਲ ਆ ਰਿਹਾ ਓ ਦੇਖੋ ਮਸ਼ੀਨਾਂ ਕਿਹੋ ਜੀਆਂ ਐ ਕਿਹੜੀ ਆਲੂ ਬਟਨ ਵਾਲੀ ਆ ਹਾਂ ਓਕੇ ਸਪਰੇ ਕਰੂਗਾ ਓਕੇ ਮੈਂ ਇਹ ਕਰੂਗਾ ਇਹਦੇ ਨਾਲ ਓਕੇ ਓਕੇ ਮੈਂ ਦੂਜਾ ਲੈ ਕੇ ਆਉਣਾ ਟਰੈਕਟਰ ਲਿਆ ਮੈਂ ਇੱਕ ਜੌਨ ਡੀਅਰ ਲੈ ਕੇ ਆਉਣਾ ਜੌਨ ਡੀਅਰ ਨਾਲ ਮੈਂ ਦੂਜੀ ਮਸ਼ੀਨ ਜੀ ਖਿੱਚ ਲੈਣਾ ਨਾ ਵਧੀਆ ਲੱਗੂ ਓ ਬਾਈ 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 ਯਾਰ ਟਰੈਕਟਰ ਅੱਡਾ ਬਹੁਤ ਸੋਹਣਾ ਚੁਕਾਉਂਦਾ ਹੁੰਦਾ ਮੈਂ ਵੀਡੀਓ ਜੀ ਦੇਖਦਾ ਨਾ ਟਿਕਟੌਕ ਤੇ ਤੇ ਮੁੰਡਾ ਬਾਹਲਾ ਅੱਗ ਲਾ ਦਿੰਦਾ ਜੌਨ ਡੀਅਰ ਜੌਨ ਡੀਅਰ ਦੀ ਸਪੀਡ ਵੀ ਹੈਗੀ ਆ 60 ਤੁਹਾਡਾ ਜਿਹੜਾ ਮੰਦਰ ਉਹ ਮੇਰੇ ਲਈ ਕੋਈ ਚੀਜ਼ ਛੱਡ ਦਿਓ ਟਰੈਕਟਰ ਪਿੱਛੇ ਪਾਉਣ ਨੂੰ ਓਕੇ ਆ ਗਿਆ ਲਾਵਾ ਵੀ ਮੜਿਆ ਨਹੀਂ ਇਹ ਜਿਹੜੀ ਵੱਡੀ ਕੰਬਾਈਨ ਆ ਵੀ ਇਹ ਤਾਂ ਇਕੱਲੀ ਚੱਲੂਗੀ ਨਹੀਂ ਜਿਹੜਾ ਉਹਦੇ ਨਾਲ ਖੜਾ ਸੀ ਇੱਕ ਉਹ ਸਪਰੇ ਵਾਲਾ
ਕੰਬਾਈਨ ਮੈਂ ਲੈ ਕੇ ਜਾਵਾਂ ਮੈਂ ਫਿਰ ਵੀ ਟਰੈਕਟਰ ਚੱਕੀ ਮੈਨੂੰ ਲੱਗਾ ਟਰੈਕਟਰ ਪਿੱਛੇ ਪੈਣੀ ਸੀ ਉਹ ਸਾਲਾ ਜਿਹਨੂੰ ਰਸ ਦਾ ਪਤਾ ਫਿਰ ਉਹ ਕਰ ਲਿਓ ਆਹੀ ਕਰਦੇ ਫਿਰ ਆਪਾਂ ਅੰਦਰੋਂ ਦੇਖੋ ਕਿਹੋ ਜਿਹਾ ਜਗਾੜ ਫੰਕਸ਼ਨ ਬਈ ਇਹ ਤਾਂ ਜਹਾਜ਼ ਨਾਲੋਂ ਵੀ ਔਖੀ ਲੱਗਦੀ ਚਲਾਉਣੀ ਮੈਨੂੰ ਹੁਣ ਇਹ ਖੰਭ ਜੇ ਖੋਲੇਗਾ ਰੋਜਾ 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 ਸਾਲੀ ਬੈਕ ਨਹੀਂ ਹੁੰਦੀ ਮੁੰਡੇ ਆਲੂਆਂ ਦੀ ਖੇਤੀ ਕਰਕੇ ਦਿਖਾਉਂਦੇ ਹੁਣ ਤੁਹਾਨੂੰ ਚੈੱਕ ਕਰਿਓ ਆਲੂ ਕਿੱਦਾਂ ਡਿੱਗਦੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਗਾ ਦੱਸੀ ਗੱਲ ਐਸਕ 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 ਨਹੀਂ ਐਕਸ ਓਕੇ ਐਕਸ ਨਾਪ ਜੁਗਾੜਮੈਂਟ ਤਕੜਾ ਹੀ ਆ ਬਾਈ ਓਕੇ ਕਹਿੰਦੇ ਆਲੂ ਵੱਢਣੇ ਆਲੂਆਂ ਦੇ ਪਰੌਂਠੇ ਖਾਣ ਨੂੰ ਦਿਲ ਕਰੀ ਜਾਂਦਾ ਬਾਈ ਆਲੂ ਆਲੂ ਹੋ ਗਏ ਬਾਈ 850 ਆਵਾਜ਼ ਸਿਰਾ ਬਾਈ ਦੀਪ ਸਿੱਧੂ ਯਸ ਬਾਈ ਅਤੇ ਹੁਣ ਆਪਾਂ ਸਿੱਟੀਏ ਇਹ ਪਿੱਛੇ ਕਰਿਓ ਮਾੜੀ ਜਿਹੀ ਕੰਬਾਈਨ ਪਿੱਛੇ ਆਪਣੇ ਬਾਹਰ ਨਹੀਂ ਲਿਆ ਸਾਲਾ ਇਹ ਵੈਰੀ ਗੁੱਡ ਹੁਣ ਕਿੱਧਰ ਲੈਣ ਚੱਲਾ ਹੁਣ ਹੁਣ ਕਿੱਧਰ ਚੱਲਾ ਆਲੂ ਦੇਖਿਓ ਡੈਗਦੇ ਕਹਿੰਦੇ ਨਹੀਂ ਇਹ ਤਾਂ ਆਲੂ ਦੀ ਥਾਂ ਤੇ ਗਾਜਰਾਂ ਆਈ ਜਾਂਦੀਆਂ ਆਲੂ ਪੱਕੇ ਨੀ ਹਜੇ ਮਾਮੇ ਆਲੂ ਯਾਰ ਕੱਚੇ ਆ ਬਾਈ ਆਪਣੇ ਖੇਤੀਬਾੜੀ ਮਹਿਕਮੇ ਵਾਲੇ ਕੱਚੇ ਆ ਤਾਂ ਕਹਿੰਦਾ ਹੁੰਦਾ ਸੰਦ ਬਾਈ ਉਹ ਪੈ ਜਾ ਆਲੂ ਖਰਾਬ ਕਰਤੇ ਦੋ ਕਨਾਲਾ ਖਰਾਬ ਕਰਤੇ ਆ ਬਾਈ ਆਲੂਆਂ ਦੀਆਂ ਕਰ ਲਓ ਘਿਓ ਭਾਂਡਾ ਬਾਈ ਮੂੰਗਫਲੀਆਂ ਖਾਓ ਯਾਰ ਉੱਥੇ ਦਿਖਾਈ ਜਾਂਦਾ ਕਹਿੰਦੇ ਗਾਇਸ ਲਾਈਕ ਕਰ ਦਿਓ ਮੇਰੇ ਬਾਈ ਲਾਈਕ ਨਹੀਂ ਕਰਦੇ ਪਏ ਅੱਜ ਤੁਸੀਂ 2000 ਲਾਈਕ ਕਰਨੇ ਅੱਜ ਫਿਰ ਆਪਾਂ ਕਰ ਦਿਓ ਮੇਰੇ ਬਾਈ ਜਿੰਨੇ ਹੋ ਗਏ ਨਾ ਕਰ ਦਿਓ ਜਿੰਨੇ ਜਾਣੇ ਦੇ ਪਏ ਉਹਨਾਂ ਟਾਈਮ ਅਸੀਂ ਆਲੂਆਂ ਦੀ ਕੀ ਹੋ ਗਿਆ ਪੱਕੇ ਨਹੀਂ ਅਜੇ ਆਪਾਂ ਇੱਕ ਮਹੀਨਾ ਸੌਣਾ ਪਊ ਓਰੇ ਮਦਰ ਫਲਾਵਰ ਸੌਂ ਕੇ ਆ ਜਾਂਦੇ ਹਾਂ ਇੱਥੇ ਹੀ ਖੜੀਆਂ ਰਹਿਣ ਕਿ ਨਹੀਂ ਫਿਰ ਵੱਢਦੇ ਆਲੂ ਹਾਂ ਚੱਲ ਆ ਜਾਓ ਸੌਂ ਜਾਓ ਮੈਂ ਨੀਂਦ ਦੀ ਗੋਲੀ ਦੇ ਦਿਓ ਲੋੜ ਹੀ ਨਹੀਂ ਮਰ ਕਸ਼ਟ ਪਾ ਦੇਣਾ ਉੱਥੇ ਆ ਕੇ ਹਾਂ ਹਾਂ ਰੁਕ ਉਹੀ ਨਾ ਨੀਂਦ ਦੀ ਗੋਲੀ ਦੇ ਦੇ ਬਾਈ ਆਹ ਮਸ਼ੀਨ ਚਲਾਉਣ ਲਈ ਆਲੂ ਸਾਡੇ ਹਜੇ ਨਾ ਸਪਰੇ ਦੇਣ ਵਾਲੀ ਆ ਇਹਨਾਂ ਨੂੰ ਉਹ ਲਿਖਿਆ ਸਪਰੇ ਦਿਓ ਸਾਲਿਓ ਸਾਨੂੰ ਆਲੂ ਗਾਲਾਂ ਕੱਢੀ ਜਾਂਦੇ ਸਾਨੂੰ ਬਾਈ ਕੀ ਕਰ ਸਕਦੇ ਪੈਣ ਦੇ ਸਿਰੇ ਆਪਾਂ ਸੌਣ ਵਾਲਾ ਫੇਰ ਗੱਲ ਬਣੂਗੀ ਹੁਣ ਦੇਖਦੇ ਆ ਬਾਈ ਕਰ ਲਾਉਨੇ ਆ ਸਮਾਦੇ ਮਾੜਾ ਕਿ ਬਰਫ਼ ਤਾਂ ਨਹੀਂ ਪਊਗੀ ਬਾਅਦ ਚ ਸੌਂ ਕੇ ਬਰਫ਼ ਨਾ ਪੈ ਜੇ ਨਾ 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 ਹਜੇ ਨਹੀਂ ਫੇਰ ਸਹੀ ਆ ਪਰ ਮੌਸਮ ਸਾਲਾ ਆਤਾ ਜੀਟੀਏ ਨਾਲੋਂ ਵੀ ਵਧੀਆ ਲੱਗਦੇ ਬੱਦਲ ਇਹਦੇ ਬਾਈ ਨਾਈਸ
ਨਾਈਸ ਵਨ ਨਾਕਾ ਕੰਮ ਨਾਈਸ ਆ, ਥੋੜ੍ਹਾ ਜਿਹਾ ਗ੍ਰਾਫਿਕਸ ਫਿਲਟਰ ਉਹ ਆ ਜਾਣਾ, ਗ੍ਰਾਫਿਕਸ ਮੋਡ ਇਹ 'ਚ ਵੀ ਕੋਈ ਸਿਰਾ ਹੋ ਜੂ, ਫਿਰ ਰੀਅਲਿਸਟਿਕ ਜਾਂ ਹੋਰ ਕੰਮ ENB ਆ ਜਾਵੇ, ਗ੍ਰਾਸ ਮੋਡ ਹੈਗਾ, ਗ੍ਰਾਸ ਮੋਡ ਵਧੀਆ ਹੈਗਾ ਤੇ ਇਦਾਂ ਹੀ ਆ ਝੁਰ ਲੂ। ਅੱਛਾ ਜੀ ਸੌਂ ਜਾਈਏ, ਫਿਰ ਸੌਂ ਜਾਈਏ, ਖਾ ਲਈਏ ਗੋਲੀ। ਅਰੇ ਭਾਈ ਹਾਏ ਓਏ, ਚੜ ਗਏ ਬੱਦਲ, ਪੈ ਮੀਂਹ ਆ ਗਿਆ, ਸਹੀ ਗੱਲ ਹੈ, ਮਹੀਨੇ ਬਾਅਦ ਓ ਹੁਣ ਸਾਲਾ ਚੇਂਜ ਹੋ ਗਿਆ ਕਲਰ, ਆਲੂਆਂ ਆਲੂ ਸਾਲੇ ਸੜ ਗਏ। ਨਹੀਂ ਨਹੀਂ ਹੁਣ ਦੇਖਦੇ ਹੁਣ ਦੇਖਦੇ, ਵੜਦੀ ਹੈ ਸ਼ਾਬਾਸ਼, ਚੱਕਦੀ ਆ, ਆਹੋ ਆਹੋ ਮਿੱਟੀ ਆਈ ਉੱਪਰ, ਉਹ ਸਾਲੇ ਆਲੂ ਆਦੇ ਆਲੀਆਂ। ਓਏ ਐਂ ਕਰ ਸੰਨੀ, 800 ਜਨ ਦੇ ਪਾ ਕੇ ਨਾ ਟਰਾਲੀ ਲੈ ਕੇ ਚੜ ਜਾ ਚੜ ਜਾ। ਉਹ ਇਹਦਾ ਮੂੰਹ ਐਡਾ ਕੀ ਆ ਕਬੈਨ ਦਾ, ਆਈ ਤਾਂ ਦੂਰ ਲੱਗ ਗਿਆ। ਓ ਬਈ ਆ ਦੇਖੋ ਆਲੂਆਂ ਦੀ ਖੇਤੀ, ਪਿੱਛੇ ਆਲੂ ਡੈਗਦੇ, ਦੇਖੋ ਆਲੂ ਪੂਰੇ, ਦੇਖੋ ਤੇ ਕੈਮਰੇ ਦੇ ਥੱਲੇ ਨਿਕਲਦੇ ਜਾਂਦੇ ਕਹਿੰਦੇ ਘਾਟ ਗੱਲ ਬਾਤ। ਤੈਨੂੰ ਇੱਕ ਟੱਪਾ ਸੀ ਨਾ, ਫਿਰ ਆ ਗਿਆ ਨਾਲ, ਆ ਗਿਆ ਤਾਂ ਬਰਾੜ ਆ ਗਿਆ ਆਈ ਆ ਨਿਆ, ਦੇਖੋ ਏ ਆਲੂਆਂ ਦੀ ਖੇਤੀ ਆਤਾ ਭੈਣ ਚ, ਪੰਜਾਬ ਚ ਵੀ ਇਹ ਕਬੈਨਾ ਹੈਗੀਆਂ ਖਰੀਦ ਕੇ ਦੇ ਦੇ ਮੈਨੂੰ, ਆ ਪੰਜਾਬ ਚ ਨਾ ਹੈਗਾ ਕਬੈਨਾ ਕਿਤੇ, ਤੇ ਫਿਰ ਕਿੱਦਾਂ ਵੜਦੇ ਆਲੂ ਟਰੈਕਟਰਾਂ ਨਾਲ? ਉਹ ਤਾਂ ਪੱਟ ਦੇ ਅੱਗੇ ਟਰੈਕਟਰ ਵੀ ਪਿੱਛੇ ਹਲ ਪਾਈ ਹੁੰਦੇ ਹੁੰਦੇ ਹੈ, ਟਰੈਕਟਰਾਂ ਦੇ ਪਿੱਛੇ ਨਾ ਹਲ ਹੁੰਦੇ ਹੋ ਜੀ ਪੱਟਣ ਵਾਲੇ, ਮੇਰੇ ਪੱਟ ਕੇ ਜ਼ਮੀਨ ਤੋਂ ਬਾਹਰ ਆ ਜਾਂਦੇ ਆ, ਨਾਲ ਹੀ ਆਉਣਾ ਇਹ ਜਿੱਥੇ ਮਸ਼ੀਨ ਲਈ ਉਹ ਘੈਂਟ ਆ ਘੈਂਟ। ਉਦੋਂ ਬਾਅਦ ਚ ਲੇਬਰ ਲੱਗਦੀ ਹੈ, ਲੇਬਰ ਫਿਰ ਉਹਨਾਂ ਨੂੰ ਹੱਥਾਂ ਨਾਲ ਚੁੱਕ ਚੁੱਕ ਕੇ ਨਾ ਹਾਂ ਤੇ ਛਾਂਟ ਕੇ ਫਿਰ ਉਹ ਗੋਰੀਆਂ 'ਚ ਪਾਉਂਦੀ ਆ। ਓਰੇ ਬੋਏ ਬੋਏ ਬੜਾ ਕੰਮ ਖਰਾਬ ਆ ਬਾਈ, ਅੱਜ ਲਾਣੀ ਪਬਜੀ ਮੈਂ 12 PM ਤੱਕ ਬੈਠਾ। ਉਹ ਕੋਈ ਨਾ ਕੋਈ ਨਾ ਕੋਈ ਨਾ ਦੇਖਦੇ ਆ ਰਾਜਾ ਕਿੰਨੇ ਲੈ ਕਰਤਾ, ਉੱਚ ਬਾਗਾ ਕਰਤਾ ਮਾਰਾ ਤੋ ਕਮਰਾ ਕਾ ਕਰਤਾ। ਪਹਿਲਾਂ ਆਲੂ ਵੱਢ ਲਈਏ ਬਾਈ, ਆਲੂ ਜ਼ਰੂਰੀ ਆ, ਸਮਝਦੇ ਨਹੀਂ ਤੁਸੀਂ ਗੱਲ ਨੂੰ। ਫਿਰ ਲੇਸ ਬਣਾਵਾਂਗੇ, ਲੇਸ ਫਿਰ ਲੇਸ ਤੁਹਾਨੂੰ ਦੇਣੇ ਆ ਖਾਣ ਨੂੰ ਬਾਈ। ਕਾਟਨ ਕੀ ਖੇਤੀ ਕਰੋ, ਰੰਧਾਵਾ ਕਰਦੇ ਆ ਬਾਈ, ਡਾਇਰੈਕਟ ਚਿਪਸ ਨਹੀਂ ਵੱਢਦੀ ਆ। ਸਹੀ ਗੱਲ ਆ, ਡਾਇਰੈਕਟ ਚਿਪਸ ਹੀ ਕੱਢੀ ਜਾਣ ਪਿੱਛੇ ਨਾ ਲੇਸ ਦੇ ਡੱਬੇ ਜੇ ਲਫਾਫੇ। ਇਹ ਵੀ ਗੱਲ ਸਹੀ ਸੀ ਮੁੰਡੇ ਦੀ, ਇਹ ਮੈਪ ਚ ਨਾ ਛੋਟੀ ਆ ਕੰਡਾ ਨੇ, ਉਹ ਭਰ ਵੀ ਗਏ ਆਲੂ। ਇਹ ਆਲੂ ਕੀ ਚ ਕੱਢਨੇ ਆ, ਟਰਾਲੀਆਂ ਚ? ਹਾਂ ਬਾਈ ਟਰਾਲੀਆਂ ਚ, ਉਹ ਓ ਹੋ ਹੋ ਕੀ ਕੱਢੂ ਜਿਹੜੀ ਪਿੱਛੇ ਉਹ ਤਾਣ ਖੜੀ ਆ। ਬੱਲੇ ਬੱਲੇ ਬੱਲੇ, ਟਰਾਲੀਆਂ ਵੀ ਲੈ ਕੇ ਆਇਓ ਮੇਰੇ ਵੀਰ, ਉਹ ਇੱਕ ਹੋਰ ਆ ਗਈ ਕਬੈਣ ਪਿੱਛੇ। ਅਰੇ ਮਾਸ਼ਾਅੱਲਾ ਟਰਾਲੀਆਂ, ਬਾਈ ਤੂੰ ਕਿੱਥੇ ਤੂੰ ਟਰੈਕਟਰ ਲਿਆ 850 ਉਹ ਪਿੱਛੇ ਪਾ ਲਿਆ ਟਰਾਲੀ ਜਾਨ ਨਾਲ ਸਹੀ ਗੱਲ ਆ, ਇੱਥੇ ਕੰਮ ਖਰਾਬ ਆ। ਸਾਲਾ ਕੱਛੂ ਜੇ ਮੂੰਹ ਵਾਲਾ ਭੈਣ ਦੀ ਸਿਰੀ, ਬੱਲੇ ਮੱਥੇ ਵਾਲਾ, ਬੱਲੇ ਮੱਥੇ ਵਾਲਾ। ਪਰ ਆਲੂ ਬੜੇ ਚੁਗਦੀ ਮੇਰੀ ਸਾਲੀ ਮਸ਼ੀਨ, ਦੋ ਗੇੜਿਆਂ ਚ ਮੈਨੂੰ ਨਹੀਂ ਆਲੂ ਕੱਢਣ ਵਾਸਤੇ 855 ਕਿੱਥੋਂ ਲੈ ਲਾ ਮੈਂ? ਹਾਂ ਦੇਖ ਆ ਦੇ ਗੱਲ ਕੀ ਕਰਦਾ, ਓਏ 855 ਉੱਚਾ ਮਾਰਦਾ ਗੱਲ। ਆ ਗਿਆ ਆ ਗਿਆ ਬਾਈ, ਜਿਹੜੀ ਤੁਰਦੀ ਹੈ ਬਾਈ ਕਰ ਸਾਲੀ। ਯਾ ਯਾਰ ਬਾਈ ਆਲੂ ਦੇਖੋ ਬਾਈ, ਹੁਣ ਦੇਖਦੇ ਆ ਆਲੂ
2 ਰੁਪਏ ਕਿਲੋ ਬਾਈ, ਇੰਨੇ ਸਸਤੇ ਆਲੂ ਫਿਰ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮਾਸ਼ਾ ਅੱਲਾ ਬਾਈ, ਅੱਤ ਗੱਲਬਾਤ। ਕਿੰਨੇ ਲਾਈਕ ਹੋ ਗਏ ਗਾਈਸ ਦੱਸਿਓ ਮੈਨੂੰ ਮੇਰਾ ਬਾਈ, ਕੋਈ ਕੀ ਸਮਾਚਾਰ ਚੱਲਦਾ ਪਿਆ ਲਾਈਕਾਂ ਲੂਈਕਾਂ ਦਾ। ਅਤੇ ਲਾਲ ਜਿਹਾ ਬਟਨ ਨੱਪ ਦਿਓ ਸਬਸਕ੍ਰਾਈਬ ਵਾਲਾ ਗਾਈਸ, ਆਪਾਂ ਬਹੁਤ ਹੀ ਕਲੋਜ਼ ਆ 1 ਮਿਲੀਅਨ 'ਤੇ ਕਰ ਦਿਓ। ਬਰਾਡ ਚਿਪਸ ਕੰਪਨੀ, ਯੈਸ ਚੌਧਰੀ, ਆਲੂ ਮਿੱਟੀ ਜੀ ਉੱਡਦੀ ਹੈ ਨਾ, ਇਹ ਵਧੀਆ ਕੰਮ ਕੀਤਾ। ਹਾਂ ਹਾਂ ਉਹ ਵੀ ਉਹੀ ਨਾ, ਉਹ ਵਾਲੀ ਗਾਰਡਰ ਜੀ ਲੱਗਦੀ ਸਰ। ਟਰੈਕਟਰ ਜਦੋਂ ਇਹ 'ਚ ਬਾਈ ਇੱਦਾਂ ਵਾੜਿਆ ਹੋਵੇ ਨਾ ਖੇਤ 'ਚ, ਕੱਦੂ ਹੋਣਾ ਚਾਹੀਦਾ ਸੀ ਯਾਰ। ਕੱਦੂ ਕਾਹਤੋਂ ਨਹੀਂ ਹੈਗਾ, ਕੱਦੂ ਆਪਣੇ ਇੰਡੀਆ 'ਚ ਹੀ ਕਰਦੇ ਆ, ਬਾਹਰ ਨਹੀਂ ਕਰਦੇ। ਬਾਹਰ ਨਹੀਂ ਬਾਈ, ਇੰਨਾ ਪਾਣੀ ਪੂਣੀ ਖਰਾਬ ਕਰਦੇ ਇੰਡੀਆ ਦਾ, ਵਾੜਿਆ ਹੁੰਦਾ ਕੱਦੂ ਟਰੈਕਟਰ ਵਿਚਾਰੇ ਦੀਆਂ ਚੀਕਾਂ ਕੀ ਭੈਣ, ਡਾਟ ਹੀ ਕਢਾਇਆ ਹੁੰਦਾ। ਸਹੀ ਗੱਲ ਆ, ਦੇਸੀ ਖੇਤੀ। ਇਹ ਤੇ ਹੁਣ ਆਪਾਂ ਕਿੱਦਾਂ ਪਾਉਣੀ ਹੈ ਇਹਦੇ ਵਿੱਚ ਪਾ ਦਈਏ, ਕਿਉਂਕਿ 80% ਹੋ ਗਈ। ਨਹੀਂ ਨਹੀਂ ਪੈਪ ਆਊਟ 0 ਤੋਂ ਹੀ। ਧਾਲੀਵਾਲ ਥੋੜ੍ਹਾ ਅੱਗੇ ਨੂੰ ਕਰ ਲਾ ਟਰੈਕਟਰ ਨੂੰ। ਇੱਧਰ ਸਹੀ ਹੈ, ਇੱਧਰ ਆ ਜਾਓ। ਲਿਆ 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 ਲਿਆ, ਪੂਰੀ ਭਰੂਗੀ ਟਰਾਲੀ ਹੁਣ ਤੇਰੀ ਮੈਨੂੰ ਲੱਗਦਾ, 3 ਕਵੈਨਾ। ਇਹ ਨਹੀਂ ਭਰਦੀ ਪੂਰਦੀ ਪੂਰੀ ਬਾਈ, 60 ਕਰਦੀ। ਓਹੋ ਓਹੋ, ਆਲੂ ਆਲੂ ਦੇਖੋ ਢਕਦੇ ਭੈਣ, ਇਹ ਜਿੱਦਾਂ ਗੋਹਾ ਢਕਦਾ ਹੁੰਦਾ ਵੇਖ ਲਓ, ਕਿਤੇ ਗੋਹਾ ਹੀ ਤੇ ਨਹੀਂ। ਸਹੀ ਗੱਲ ਹੈ, ਉਹ ਹੁਣ ਪਤਾ ਲੱਗੂ 855 ਦੇ ਜੋੜ ਦਾ ਬਾਈ, ਹੁਣ ਪੂਰੀ ਫੁੱਲ ਭਰੀ ਜਾਊਗੀ ਟਰਾਲੀ ਮੈਨੂੰ ਲੱਗਦਾ ਉੱਪਰ ਤੱਕ। ਟਰੈਕਟਰ ਦਾ ਜ਼ੋਰ ਦੇਖਣਾ ਸੀ ਬਾਅਦ ਚ, ਐਪਿਕ ਗੇਮਰਸ ਥੈਂਕ ਯੂ ਬ੍ਰਦਰ, ਕਰੋ ਕਰੋ ਕਰੋ, ਮੈਂ ਲਾਉਣਾ ਫਿਰ ਇੱਕ ਗੇੜਾ ਇੱਥੋਂ ਦੀ ਪਾ ਲਈ। ਹਾਂ ਹਾਂ ਹਾਂ, ਗੱਲ ਸੰਨੀ ਵੈਰੀ ਗੁੱਡ, ਉਧਰ ਦੀ ਚਲਾ ਗਿਆ ਤੂੰ, ਚੱਲਦਾ ਦਿਮਾਗ ਮਾੜਾ ਮੋਟਾ ਲਾਇਆ ਭਾਵੇਂ। ਹਾਂ ਹਾਂ ਹਾਂ, 0 ਤੋਂ ਪੈਪ ਆਊਟ। ਹਾਂ ਓਕੇ ਓਕੇ, ਚਲੀਏ ਦੱਬੂ ਗਈ ਬਾਈ ਔਰ ਸਿੱਧਾ ਹੋ ਜਾ ਸਾਲਾ, ਸ਼ੁਤਰ ਮੁਰਗ ਜਾ, ਥੋੜਾ ਜਿਹਾ ਰਹਿ ਗਿਆ ਪਿੱਛੋਂ। ਓਏ ਔਨ ਕੀਤਾ ਨਹੀਂ, ਮੈਂ ਵੀ ਕਮਾਏ ਕੀ ਹੋ ਗਿਆ। ਓਲਾ ਓ ਓ, ਟਰੈਕਟਰ ਚੱਕਿਆ ਗਿਆ, ਉਹ ਪੇੜ ਚ ਵਜ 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 ਠੀਕ ਹੈ ਟਰੈਕਟਰ ਦੇਖਦੇ। ਓ ਬਾਈ ਆ ਕੀ ਆਲੂ ਸਾਰੇ ਖਰਾਬ ਕਰਤੇ, ਨੱਕ ਭਰ ਗਈ ਆਜਾ ਬਰਾ ਆਜਾ ਟਰਾਲੀ ਭਰ ਗਈ। ਓ ਹੋ ਹੋ ਬਾਈ, ਹੁਣ ਪਤਾ ਲੱਗੂ 855 ਦਾ ਥੋੜੀ
ਬਣਦੀ ਆ ਨਾ ਗੱਲ। ਉੱਤੇ ਖੜ ਜਾ ਕੇ ਜਾਣਾ, ਉੱਪਰ ਖੜਾ ਲਓ ਓਏ। ਧਾਲੀਵਾਲ ਉੱਤਰੀ ਮੜਕ ਮੇਰਾ ਬਾਈ, ਉੱਤਰੀ ਮੜਕ। ਆਪਾਂ ਵੀ ਬੈਠ ਕੇ ਦੇਖ ਲਈਏ, ਰੱਬ ਵੱਲ ਨੂੰ ਮੂੰਹ ਕੀਤਾ ਬਾਈ। ਓਏ ਹੋ, ਓਏ ਗੇਅਰ ਕਿੱਦਾਂ ਬਦਲੇ ਜਾਂਦੇ ਆ, ਗੱਲ ਦੱਸੀ ਮੜਕ। ਪਲੱਸ ਮਾਈਨਸ ਨਾ। ਹਾਂ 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 ਓਕੇ, ਰੋ ਜਾ ਬਿੱਲਾ, ਤੇਰਾ ਸਟੀਅਰਿੰਗ ਵੀਲ ਹੈਗਾ ਤੇਰੇ ਕੋਲੇ ਯਾਰ, ਉਹਦੇ ਨਾਲ ਨਹੀਂ ਉਹ ਆਤਾ ਏ। ਜੇ ਨਹੀਂ ਤੈਨੂੰ ਚਾਹੀਦਾ ਮੈਨੂੰ ਕੁਰੀਅਰ ਬਾਬਿਓ। ਹਾਂ ਗੱਲ ਆ ਗਈ ਫੜਾ ਜਿੱਦ ਨੂੰ। ਗਾਇਸ ਲਾਈਕ ਕਰ ਦੋ, ਆਪਣੇ 855 ਫਾਈਨਲੀ ਚੱਕਿਆ ਗਿਆ ਅੱਗੋਂ। ਘੈਂਟ ਬਾਈ, ਇਹਨੂੰ ਸੰਭਾਲੋ ਕੋਈ, ਇਹਨੂੰ ਸੰਭਾਲੋ ਕੋਈ ਝੋਟੇ ਨੂੰ। ਵੇਟ ਬੂਟ ਲੈ ਕੇ ਆਓ ਦੂਜੇ ਟਰੈਕਟਰ ਨਾਲ, ਫੇਰ ਹੀ ਲੈ ਕੇ ਜਾਇਓ ਇਹਨੂੰ, ਨਹੀਂ ਤਾਂ ਇੱਦਾਂ ਆਪਾਂ ਆਲੂ ਸਾਰੀ ਟਰਾਲੀ ਪਲਟੂ ਬਾਈ। ਮੈਂ ਕਹਿੰਦਾ 3-4 ਟਰਾਲੀਆਂ ਲਾ ਦੇ ਹੁਣ ਇੱਥੇ, ਆਹੀ ਭਰ ਕੇ ਲੈ ਕੇ ਜਾਵਾਂਗੇ। ਵਾਹ ਹੋਏ, ਕੀ ਕਹਿਣਾ ਓਏ ਬਾਈ, ਇਧਰ ਕੰਮ ਖਰਾਬ ਹੋ ਗਿਆ ਸੀ ਆਪਣਾ, ਕਿਸੇ ਨੇ ਦੇਖਿਆ ਨਹੀਂ ਨਾ। ਹਾਏ ਆਲੂ ਟਰੈਕਟਰ ਲੈ ਕੇ ਆਵਾਂਗੇ ਭੈਣ ਚੋ ਆਲੂ। ਹਾਂਜੀ ਧਾਲੀਵਾਲ ਆ ਵੀ, ਸਹੀ ਗੱਲ ਬਾਤ ਆ, ਸਹੀ ਗੱਲ ਆ। ਇਹਨੂੰ ਇੱਥੇ ਲਾ ਦੋ, ਇੱਕ ਹੋਰ ਟਰਾਲੀ ਲਿਆਓ। ਪਰ ਮੈਨੂੰ ਲੱਗਦਾ ਤਿੰਨ ਜ਼ਿਆਦਾ ਟਰਾਲੀਆਂ ਲੱਗਣਗੀਆਂ ਮੈਨੂੰ ਲੱਗਦਾ ਇੱਥੇ। ਯਾਰ ਮੈਨੂੰ ਲੱਗਦਾ ਨਾ ਜ਼ਿਆਦਾ ਟਰਾਲੀਆਂ ਲੱਗਣਗੀਆਂ, ਕਿਉਂਕਿ ਕਿੱਲਾ ਇਹ ਵੱਡਾ ਬਾਈ ਆਲੂ ਵਾਲਾ। ਹਾਂ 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 ਪਰ ਵਧੀਆ, ਨਾਈਸ ਨਾਈਸ। ਤੂੰ ਕਿ ਤੇ ਥਰਿਓਲੋਜੀ, ਤੂੰ ਕਿ ਟਪਾਓ ਫੇਰ 2500 ਤੇ ਥਰਿਓਲੋਜੀ ਖੇਡਾਂਗੇ ਫਿਰ ਜੇ ਕਰਦੇ। ਇੱਕ ਹਾਲੈਂਡ, ਇੱਕ ਫੋਰਡ ਸਵਰਾਜ ਹੋ ਗਿਆ ਤੇ ਇੱਕ ਆਪਣੇ ਜੌਂਡੀਅਰ, ਜੌਂਡੀਅਰ ਫਿਰ ਫੋਰਡ ਹੀ ਲੈ ਲਓ। ਆਹ ਫੋਰਡ ਸਹੀ, ਫੋਰਡ ਵੇਟ ਪਵਾ ਦੇ ਸਾਰੇ ਮੋਰੇ। ਟਰਾਲੀਆਂ ਦਾ ਜ਼ੋਰ ਭੈਣ ਦੀ ਸ੍ਰੀ ਹੱਥ ਹੋ ਜੋ। ਸਹੀ ਗੱਲ ਯਾਰ, ਕਮੈਨ ਜੀ ਦਾ ਮੂੰਹ ਮਾੜਾ ਚੌੜਾ ਜਿਹਾ ਹੋਣਾ ਚਾਹੀਦਾ ਸੀ ਯਾਰ, ਕਿਉਂਕਿ ਇਹ ਤਾਂ ਆਲੀਆਂ ਵੱਢਦੀ ਆ, ਆਲੀਆਂ ਆਲੂ ਨਹੀਂ ਵੱਢਦੇ ਬਾਈ ਇਹ। ਸਹੀ ਗੱਲ ਆ, ਮੈਨੂੰ ਲੱਗਿਆ ਸੀ ਖੁੱਲੂਗਾ ਫੰਗ ਜੇ ਇਹਦੇ ਵੀ ਦੂਜੂ, ਪਰ ਗੱਲ ਨਹੀਂ ਬਣੀ। ਓਏ ਆਟੋ, ਓਏ ਆਪਣਾ ਆਟੋ ਗੇਅਰ ਹੈ ਨਹੀਂ ਸਿੱਧਾ ਚੱਲਣ ਨੂੰ, ਹੱਥ ਛੱਡਣੇ ਹੋਣ ਜੇ ਬੰਦੇ ਨੇ। ਤਿੰਨ ਘੋੜੇ ਐਚ ਤੋਂ ਤਾਂ ਹਾਇਰ ਹੋ ਜੂਗਾ ਬੰਦਾ। ਔਖਾ ਨੀ ਤੁਰ ਤਿੰਨ ਤੋਂ ਹਨਾ, ਰੋਜ਼ਾ ਮੈਂ ਸਿੱਧਾ ਕਰਕੇ ਤਿੰਨ ਤੋਂ ਕਰਦਾ। ਗੱਲ ਸ਼ਾਬਾਸ਼ ਤੇਰੇ ਨਹੀਂ ਰੀਸਾ, ਮੈਂ ਭਈਆ ਇਹਨੂੰ ਭਈਆ ਹੀ ਲਵਾ ਦਈਏ ਇੱਕ ਨਾ। ਮੈਂ ਤਾਂ ਭਰਾਵਾ ਤਿੰਨ ਕਰੂਜ਼ ਤੇ ਲਾ ਕੇ ਤੇ ਆਏ ਜਾਂਦਾ ਜੂਗਾ। ਹਾਂ ਤਿੰਨ ਤੇ ਲਾ ਕੇ ਨਾ ਕਰੂਜ਼ ਤੇ ਫਿਰ ਸਹੀ ਆ, ਉਹੀ ਮੈਂ ਸੋਚਦਾ ਸੀ। ਸਾਲਾ ਕੱਚ ਕੁੱਪਾ ਜਾ ਭਈਆ, ਰੱਖ ਇਹ ਗੰਦ ਪਾਉਂਦਾ ਬਾਅਦ ਚ। ਭਈਏ ਨੇ ਸਾਲੇ ਨੇ ਅੱਧੇ ਆਲੂ ਖਾਈ ਜਾਣੇ, ਸਿੱਧੀ ਕਰਕੇ ਤਿੰਨ ਬਟਨ ਨੱਪ ਦਈਏ ਕਿ ਸਾਲਾ ਹੱਥ ਵੀ ਨਾ ਥੱਕੇ। ਆਹ ਲੱਪਤਾ ਲੈ, ਹੁਣ ਬਣੀ ਆ ਨਾ ਗੱਲ, ਹੁਣ ਬਈ ਹੱਥ ਛੱਡੇ ਆ, ਕੰਪਿਊਟਰ ਕਰਾਇਆ ਵੱਜੀ ਜਾਂਦਾ ਰੇਸ ਤੇ ਪੈਰ ਆ। ਹੁਣ ਚੈੱਕ ਕਰੋ, ਓਏ ਹਾਂ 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 ਕਿਨਾਰੇ 'ਚ ਛੱਡੀ ਨਾ ਜਾ, ਕਿਹੜਾ ਮੇਰੇ ਅੱਗੇ ਜਾਂਦਾ ਪਿਆ।
ਓਕੇ ਹਾਂ ਬਈ ਇਦਾਂ ਵਧੀਆ, ਨਾਲੇ ਇਦਾਂ ਆਵਾਜ਼ ਵੀ ਸਾਰਿਆਂ ਦੀ ਵਧੀਆ ਸੁਣਦੀ। ਪਬਜੀ ਵਿੱਚ ਨਿਊ ਅਪਡੇਟ, ਪਬਜੀ ਵਿੱਚ ਬਹੁਤ ਕੁਝ ਨਵਾਂ ਆਇਆ ਪਿਆ ਬਈ, ਪਰ ਸਾਲਾ ਟਾਈਮ ਨਹੀਂ ਲੱਗਿਆ ਨਾ ਖੇਡਣਾ। ਬਈ ਤੁਹਾਡੀ ਸਹੇਲੀ ਕੀ ਹਾਲ? ਸ਼ਾਬਾਸ਼। ਅੱਛਾ ਬਈ ਮੈਨੂੰ ਲੱਗਦਾ ਜ਼ਿਆਦਾ ਹੋ ਗਿਆ। ਕੀ ਜ਼ਿਆਦਾ ਹੋ ਗਿਆ? ਕੀ ਜ਼ਿਆਦਾ ਹੋ ਗਿਆ ਮੁੰਡਿਓ? ਮਾਲ ਪੱਤਾ ਆਲੂਆਂ ਦੀ ਖੇਤੀ ਘੈਂਟ ਆ ਬਈ। ਉਹ ਇਹ 'ਚ ਗਾਜਰਾਂ ਗੁਜਰਾਂ ਦੀ ਖੇਤੀ ਵੀ ਹੈਗੀ ਆ, ਮੂਲੀਆਂ ਦੀ, ਗਾਜਰਾਂ ਮੂਲੀਆਂ ਅਤੇ ਹੋਰ ਛੱਲੀਆਂ ਦੀ, ਛੱਲੀਆਂ ਦੀ ਹੈਗੀ ਆ। ਹਾਂ ਸਾਰੀਆਂ ਖੇਤੀਆਂ ਆਪਾਂ ਕਰਕੇ ਦੇਖਣੀਆਂ, ਅਸਲੀ ਲਾਈਫ 'ਚ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਨਾਲੇ। ਵਿੱਚ ਮੈਂ ਛੱਡ ਨਹੀਂ ਰਿਹਾ, ਪਤਾ ਕੀ ਆ, ਬਰਾਬਰ ਕੱਟ ਰਿਹਾ ਕਿਉਂਕਿ ਵਿੱਚ ਵਿੱਚ ਦੀ ਹੈ, ਉਹ ਕਿਸੇ ਨੇ ਉਮਰ ਕੱਟੀ ਹੋਈ ਆ ਤੇ ਵਿੱਚ ਵਿੱਚ ਦੀ। ਮੇਰਾ ਤਾਂ ਹੱਥ ਛੱਡੇ ਆ ਬਈ, ਆਪੀ ਨਹੀਂ ਛੱਡੇ ਆ, ਤੂੰ ਛੱਡੇ ਆ, ਉਹ ਵਿੱਚ ਵਿੱਚ ਆ ਉਹਦੇ ਥੋੜਾ ਜਿਹਾ ਕਿਨਾਰਾ ਜਿਹਾ, ਪਤਾ ਨਹੀਂ ਚੱਕਰ ਕੀ ਆ। ਚਲੋ ਕੋਈ ਨਾ, 52% ਭਰ ਵੀ ਗਿਆ ਬਈ, ਦੋ ਗੇੜਿਆਂ 'ਚ ਫੁੱਲ ਹੋ ਜਾਂਦੇ ਆਲੂ ਸਾਲੇ ਮੇਰੇ, ਇੰਨੇ ਮੋਟੇ। ਅਰੇ ਬਾਈ ਬਾਈ ਮੇਰੇ ਵਾਲੀ ਸਾਲੀ ਘੱਟ ਆਲੂ ਲੈਂਦੀ, ਇਹਨਾਂ ਦੀ ਬੁੜੀ ਭੱਜ ਗਈ। ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ, ਕਰ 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 ਆਲੂਆਂ ਦੀ ਥਾਂ 'ਤੇ ਮੇਰੇ ਵਾਲੀ ਸਾਲੀ ਪੱਥਰ ਹੀ ਚੁਗੀ ਜਾਂਦੀ ਮੈਨੂੰ ਲੱਗਦਾ ਕਿ ਨਹੀਂ, ਉਹ ਪਤਾ ਨਹੀਂ ਬਾਈ। ਨਹੀਂ ਪਰ ਬਾਈ ਹੈਗੇ ਤਾਂ ਆਲੂ ਹੀ ਆ, ਹੈਗੇ ਆਲੂ ਹੀ ਆ, ਸਾਲਾ ਐਡੀ ਵੱਡੀ ਕੰਬਾਈਨ ਜੀ ਚਲਾਉਣੀ ਔਖੀ ਆ, ਪਰ ਕੋਈ ਨਾ ਮੈਂ ਮੁੜ ਜਾਂਦਾ ਬਸ। ਚੱਲ ਆ ਜਾ ਜਾ ਕਹਿ ਲਾ, ਤੂੰ ਵੀ ਮੋੜ ਲਈ, ਫਿਰ ਆਪਾਂ ਫਿਰ ਜਾਂਦੇ ਹਾਂ ਸਾਈਡ ਪੇ ਸਾਈਡ ਪੇ, ਇਹ ਤਾਂ ਆਟੋਮੈਟਿਕ ਹੈ, ਚੜ ਜਾਂਦੀ ਹੈ ਫਿਰ ਪਾ ਨਿਕਲ ਜਾਂਦਾ ਹੈ। ਓਏ ਸਾਈਡ ਤੇ ਕਾਹਤੋਂ ਨਹੀਂ ਹੁੰਦਾ, ਹੋ ਗਿਆ ਹੋ ਗਿਆ, ਮੈਂ ਪਿੱਛੇ ਨੂੰ ਕਰੀ ਆ, ਮੈਂ ਪਿੱਛੇ ਸਾਲਾ ਦਰਖਤ ਲੱਗਿਆ ਸੀ। ਐਸੇ ਨਹੀਂ ਕਰਦੇ ਉੱਤੇ, ਟੱਕਰ ਮਤ ਮਾਰੋ ਯਾਰ, ਦਿਲ ਸੇ ਬੁਰਾ ਲੱਗਤਾ ਹੈ, ਟੱਕਰ ਸੇ ਵੀ ਬੁਰਾ ਲੱਗਤਾ ਹੈ, ਜਬ ਟਾਕਾ ਟਾਕਾ ਕਰੇਗਾ ਤਬ। ਉਹ ਵਿੱਚ ਹੀ ਵਾੜਤੀ ਤੂੰ ਆਲੂ ਖਰਾਬ ਕਰਤੇ, ਐ ਨਹੀਂ ਹੁੰਦੇ ਵਾ ਤੇਰੇ, ਹੁੰਦੇ ਕਿਉਂ ਨਹੀਂ, ਸਭ ਹੋ ਜਾਂਦਾ, ਉਹ ਦੱਬੀ ਜਾਂਦਾ ਉਹਨਾਂ ਨੂੰ, ਪੈ ਆਲੂਆਂ ਦੇ ਪਰੌਂਠੇ ਬਣੀ ਜਾਂਦੇ ਥੱਲੇ, ਆਲੂ ਦੱਬੇ ਜਾਂਦੇ ਆ ਭਰਾਵਾ, ਦੇਖੋ ਨੂਬ ਯਾਰ ਕਿੱਥੋਂ ਆ ਗਿਆ ਡਰਾਈਵਰ ਯਾਰ, ਯੂਪੀ ਬਿਹਾਰ ਵਾਲੇ ਇੱਧਰ ਆ ਗਏ ਬਾਈ ਯਾਰ, ਇਹ ਬਾਤ ਗਲਤ ਹੈ ਉੱਤਰਾਖੰਡ ਵਾਲੇ ਆ, ਯੂਕੇ ਉੱਤਰਾਖੰਡ ਕਰ ਦਈਏ ਸਿੱਧਾ ਬਾਈ ਮੂੰਹ, 100% ਭਰ ਕੇ ਆ ਜਾਓ ਭਰਾਵਾ, ਲਿਆਓ ਲਿਆਓ ਬਾਈ ਟਰਾਲੇ ਲੈ ਕੇ ਆਓ ਵੱਡੇ ਹੁਣ। ਹਾਂਜੀ ਬਾਈ 90 ਹੋਣ ਵਾਲੀ ਹੋਊਗੀ ਬਈ, ਤਾਂ 1984 ਬਾਈ ਕਿੰਨੇ ਲਾਈਕ ਹੋ ਗਏ ਦੱਸੋ, ਮੈਨੂੰ ਲੱਗਿਆ ਤੁਸੀਂ ਪੰਜਾਬ ਆ ਕੇ ਵਿਆਹ ਕਰਨਾ। ਅੱਛਾ ਬਾਈ ਮੇਰਾ ਪਿੰਡ ਕੌਂਕੇ ਵਾ, ਕੌਂਕਿਆਂ ਵਾਲਾ, ਓਕੇ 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 ਬਾਈ, ਟਰੈਕਟਰ ਮੋੜ ਦੇ ਦਿਓ। ਅੱਛਾ ਬਾਈ ਫਰੀ ਫਾਇਰ ਵੀ ਖੇਲੋ ਕਰੋ, ਓਕੇ ਬਾਈ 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 ਟਰੈਕਟਰ ਚਲਾਓ, ਓਕੇ ਬਾਈ ਸਾਰਾ ਕੁਛ ਕਰੀ ਜਾਂਦੇ, ਓਕੇ ਬਾਈ 1.8 ਰੇ ਬਾਈ ਬਾਈ 2000 ਕਰ ਦਿਓ, ਫਿਰ ਕੀ ਕਰੀ ਜਾਂਦੇ ਮੁੰਡਿਓ,
ਸੀ ਤੇਰੀ ਹੋ ਗਈ ਸ਼ੋ ਫਿਰ ਇਹਨੂੰ ਲਾਹ ਸੜ ਤੇ ਮੇਰੇ ਮੇਰੀ ਹਜੇ ਪਈ ਆ ਮੇਰੀ 70 ਆ ਧਾਲੀਵਾਲ ਕਿੱਧਰ ਭੱਜ ਗਿਆ ਟਰੈਕਟਰ ਲੈ ਕੇ ਟਰਾਲੀ ਲੈ ਕੇ ਆਜੋ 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 80 ਮੇਰੀ ਹੁਣ ਹੋਈ ਬਾਬਿਓ ਮੈਨੂੰ ਲੱਗਦਾ ਰੋੜਾ ਹੀ ਚੁਗੀ ਜਾਂਦੀ ਬਾਈ ਮੇਰੇ ਵਾਲੀ ਆਈ ਐਮ ਫਰੋਮ ਇੰਗਲੈਂਡ ਆਪਣਾ ਦਾਰੂ ਦਾ ਚੈਨਲ ਆ ਪੈਗ ਸ਼ੈਗ ਸ਼ਾਬਾਸ਼ ਮੁੰਡੇ ਤੇਰੇ ਨਹੀਂ ਰੀਸਾ ਨਾਈਸ ਮਤਲਬ ਬਾਈ ਚੈਨਲ ਤੇ ਦਾਰੂ ਦੂਰੂ ਮਿਲ ਜਾਂਦੀ ਫਿਰ ਹੈ ਫ੍ਰੀ ਨਹੀਂ ਰੀਸਾ ਨਹੀਂ ਰੀਸਾ ਬਾਈ ਕਹਿੰਦੇ ਕਹਿੰਦੇ ਮੁੰਡਾ ਜੈਕ ਡੇਨੀਅਲ ਦੀ ਬੋਤਲ ਜਿਹੜੀ ਮਰਜ਼ੀ ਜੇਮਸਨ ਜੱਟ ਵੋਡਕਾ ਵੀ ਮਿਲਦਾ ਬਾਈ ਦੇ ਕੋਲੋਂ ਬਾਈ ਨਾਲ ਕਰ ਸਕਦੇ ਕੰਟੈਕਟ ਮੁੰਡਾ ਪੈਗ ਸ਼ੈਗ ਘੈਂਟ ਮੈਨੂੰ ਲੱਗਦਾ ਉਹ ਆ ਡਾਕੂ ਤੂੰ ਆ ਨਾ ਜਿੰਨਾ ਕੁ ਮੈਨੂੰ ਪਤਾ ਡਾਕੂ ਲੱਗਦਾ ਮੈਨੂੰ ਡਾਕੂ ਦੀ ਫੀਲਿੰਗ ਆਉਂਦੀ ਪਈ ਬਾਬੇ 96% ਆਜੋ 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 ਤਿੰਨ ਟਰਾਲੀਆਂ ਜਦੋਂ ਹੋ ਗਈਆਂ ਨਾ ਪੂਰੀਆਂ ਫਿਰ ਆਪਾਂ ਜਾਂਦੇ ਹਾਂ ਜੇ ਚਾਰ ਵੀ ਹੋ ਗਈਆਂ ਤਾਂ ਕੋਈ ਚੱਕਰ ਨਹੀਂ ਕੁਲਜੀਤ ਢਿੱਲੋ ਬਾਈ ਲਵ ਯੂ ਉਹੀ ਲੱਗਦਾ ਮੈਨੂੰ ਪਬਜੀ ਵਾਲਾ ਡਾਕੂ ਹੀ ਲੱਗਦਾ ਇਹ ਪਬਜੀ ਵਾਲਾ ਹੈ ਕਿਆ ਹੋ ਗਈ 100% ਬਾਬਿਓ ਨਾਈਸ ਲਓ ਵੀ ਮੁੰਡਿਓ ਆ ਗਏ ਆ ਗਏ ਆ ਗਏ ਆ ਗਏ ਆ ਗਏ ਹੁਣ ਬਾਈ ਆ ਕਿਹੜਾ ਫੂਡ ਆ ਤੇ ਕਿਹੜਾ ਨਿਊ ਹਲੈਂਡ ਆ ਹਨਾ 37-30 ਦਾ ਬਾਈ ਅੱਜ ਜ਼ੋਰ ਪਤਾ ਲੱਗੂਗਾ ਦੇਖਦੇ ਆ ਕੀ ਬਣਦਾ ਰੁਕਦੀ ਨੀ ਸਾਲੀ ਮੇਰੀ ਰੁਕਦੀ ਨੀ ਆਲੂ ਸਾਲੇ ਇੰਨੇ ਭਰ ਆਹ ਦੇਖੋ ਬਾਈ ਗੋਆ ਭਰਦੇ ਹੋਏ ਟਰਾਲੀਆਂ 'ਚ ਵੈਰੀ ਗੁੱਡ ਯਾਰ ਬਾਈ ਗੋਪੀ ਕਿੱਥੇ ਗੋਪੀ ਕੰਮ 'ਤੇ ਬਾਈ ਸਾਡਾ ਪੀਕ ਟਾਈਮ ਚੱਲਦਾ ਪਿਆ ਨਾ ਐਮਾਜ਼ੋਨ ਦਾ ਸੋ ਦੈਟਸ ਵਾਈ 2000 ਲਾਈਕ ਜਲਦੀ ਜਲਦੀ ਕਰੋ ਉਹਨਾਂ ਟਾਈਮ ਟਰਾਲੀ ਭਰਦੀ ਮੁੰਡਾ ਕੀ ਕਰੀ ਜਾਂਦੇ ਯਾਰ ਭਰ ਗਈ ਭਰ ਗਈ ਸ਼ੁਰੂ ਕਰ ਗਿਆ ਯਾਰ ਆਹ ਤਾਂ ਸਵਾਦ ਹੀ ਆ ਟਰਾਲੀਆਂ ਭਰਨ ਵਾਲਾ ਨਾ ਦੇਖ ਅੱਗਾ ਦੇਖੋ ਜਾ ਕੇ ਦੇ ਇਹ ਤਾਂ ਮੈਂ ਸਾਂਭੇ ਨਹੀਂ ਜਾਣੇ ਆਪਣੇ ਤੋਂ ਓਕੇ ਆ ਕਿਹੜਾ ਚਲਾਊਗਾ ਹੁਣ ਆ ਫੂਡ ਟਰੈਕਟਰ ਨੂੰ ਆ ਨਿਊ ਹਾਲੈਂਡ ਨੂੰ ਬਾਈ ਲੈਟ ਮੀ ਟਰਾਈ ਲੈਟ ਮੀ ਟਰਾਈ ਲੈਟ ਮੀ ਟਰਾਈ ਦੇਖੋ ਦੇਖੋ ਬੜੇ ਓ ਕਿੰਨੀ ਸੋਹਣੀ ਆਵਾਜ਼ ਸੀ ਇਹਦੀ ਓਏ ਸਟਾਰਟਿੰਗ ਆਵਾਜ਼ ਬਾਈ ਤੂੰ ਟਰਾਲੀ ਨੂੰ ਨਾ ਛੱਡ ਕੇ ਦੁਬਾਰੇ ਜੋੜ ਤੈਨੂੰ ਉਹਦੀ ਵੀ ਆਵਾਜ਼ ਆਉਂਦੀ ਯਾਰ ਪ੍ਰੈਸ਼ਰ ਓਏ ਵਿੱਚ ਗੇਮ ਯੂ ਆਰ ਪਲੇਇੰਗ ਦੇਖ ਲਾ ਫਾਰਮਿਕਸ ਨੂੰ ਰਿਪੋਰਟ 2 ਜਦੋਂ ਕੱਢੀ ਸੀ ਉਦੋਂ ਆਈ ਸੀ ਆ ਸਿੱਧੂ ਆਈ ਵਾ ਉਹ ਬਾਬਿਓ ਨਿਊ ਹਲੈਂਡ ਇਹਨੇ ਅੱਤ ਕਰਾਈ ਜਾਂਦਾ ਹੈ ਖਿੱਚੀ ਤੁਰੀ ਲਈ ਜਾਂਦਾ ਬਾਬਿਓ ਮੂਰੇ ਵੇਟ ਹੈ ਮੇਰੇ ਖਿਆਲ ਚ ਨਹੀਂ ਝੰਡਾ ਖੰਡਾ ਲਵਾਇਆ ਮੂਰੇ ਤਾਂ ਹੀ ਬਾਬਿਓ ਮਾਸ਼ਾਅੱਲਾ ਬਾਈ ਸਬਸਕ੍ਰਾਈਬ ਲਾਈਕ ਥੈਂਕ ਯੂ ਸੋ ਮਚ ਪਰ ਸਾਡੇ ਆਲੂ ਰਹਿੰਦੇ ਆ ਆਲੂ ਵੱਢੀਏ ਪਹਿਲਾਂ
ਆਲੂ ਲੈ ਲੋ ਗੋਭੀ। ਕਿੱਧਰ ਫਿਰਦੇ ਤੁਸੀਂ ਉਰਲੇ ਪਾਸੇ ਆ? ਆ ਜਾਂਦੇ ਪਏ ਆ, ਕੌਣ ਛੱਡੀ ਜਾਂਦਾ ਕਿਨਾਰਾ ਯਾਰ, ਕਿੱਡੇ ਭੇੜੇ ਬਾਈ। ਸੰਨੀ ਬਾਈ ਮੈਂ ਲੈ ਕੇ ਆਉਣਾ ਕਿਨਾਰੇ ਨੂੰ, ਤੁਸੀਂ ਉੱਧੂ ਗਾਣਾ। ਹਾਂ ਤੂੰ ਲਈ ਜਾਣਾ, ਓਕੇ ਓਕੇ ਮੈਂ ਪਰਲੇ ਪਾਸੇ ਲਾਉਣਾ ਹੈ। ਮੁੰਡਾ ਨਿਊ ਹਲੈਂਡ 'ਚ ਹੈਗੀ ਪਾਵਰ ਬਾਈ, ਪਾਵਰ ਪਾਵਰ ਕਾ ਜ਼ੋਰ ਪਾਵਰ। ਅਮਨ ਸਿੰਘ ਫ੍ਰੀ ਫਾਇਰ ਖੇਲਾ ਕਰੋ। ਓਕੇ ਬ੍ਰੋ ਲਓ ਜੀ ਪਿੰਨ ਕਰ ਦਿੰਦੇ ਜ਼ਰੂਰ ਬਾਈ, ਫ੍ਰੀ ਫਾਇਰ ਬਾਈ ਖੇਡਾਂਗੇ, ਕੋਈ ਚੱਕਰ ਨਹੀਂ, ਤੁਸੀਂ ਕਹਿਤਾ ਨਾ ਖੇਡਾਂਗੇ। ਬਾਈ ਤੂੰ ਭੈਣ ਚ ਪਾਸੇ ਛੱਡ ਦੇ, ਅੰਦਰ ਫੜ ਅੰਦਰ ਫੜ ਅੰਦਰ ਫੜ ਮਸ਼ੀਨ ਅੰਦਰ ਫੜ। ਓਹੋ ਕੁੱਡੇ ਸਾਲੇ ਕੱਛੂ ਘੁੰਮੇ ਜੇ ਫਿਰਦੇ ਮੁੰਡੇ। ਧਾਲੀਵਾਲ ਕਿੱਧਰ ਰਹਿ ਗਿਆ? ਮੈਂ ਕੱਟ ਕੇ ਲਾਈ ਵੀ ਗਿਆ। ਕੀ ਹੋ ਗਿਆ, ਆਲੂ ਜ਼ਿਆਦਾ ਪੈ ਗਏ ਸੀ? ਨਾ ਨਾ ਇਹ ਖੜਦੇ ਨਹੀਂ ਜਿਹੜਾ ਉਹਦੇ ਚਾਹ। ਆ ਚੱਲ ਹੁਣ ਚੱਲ ਚੱਲੀ। ਲਓ ਬਾਈ ਨੱਪ ਦਈਏ ਤਿੰਨ। ਉਹ ਸਾਲਾ ਆਲੂ ਲੋ ਪਿਆ ਗੈਲਾ ਚੱਕ ਦੀ ਕਿਨਾਰਾ। ਓਕੇ ਪਤਾ ਚੱਕਤਾ, ਵੈਰੀ ਗੁੱਡ। ਮੈਂ ਵੀ ਬਾਈ ਸਿੱਧਾ ਆਰਾਮ ਲੈਣੇ ਪਏ ਆ, ਦੇਖਦੇ ਆ ਕੀ ਬਣਦਾ ਬਾਈ। ਆਈ ਡੀ ਕੀ ਹੈ ਐਫ ਐਫ ਦੀ? ਐਫ ਐਫ ਦੀ ਆਈ ਡੀ ਐਫ ਐਫ ਕੌਣ ਸੀ ਗੇਮ ਹੈ? ਫਾਰਮਿੰਗ ਫਰੋਕਰੀ ਫਾਰਮਿੰਗ ਲਾਈਵ ਬਿੱਲੋ ਬਰਾੜ ਆਲੂ ਚਾਟ ਕਾਰਨਰ। ਸ਼ਾਬਾਸ਼ ਦੀਪ ਸਿੱਧੂ ਬਾਈ। ਇੰਸਟਾ ਅਕਾਊਂਟ ਕੀ ਆ? ਇੰਸਟਾ ਦੀ ਹੈਗੀ ਆ ਆਈ ਐਨ, ਇੰਸਟਾਗ੍ਰਾਮ ਲਿਖ ਦਿਓ ਆ ਜਾਣੀ ਆ ਆਈ ਡੀ। ਐਨ ਇੱਕ ਤਾਂ ਆਪਣੇ ਵਰਕਰ ਲਾਏ ਆ ਬਾਈ, ਵਿੱਚ ਨਾ ਵੱਜੇ। ਇਹ ਕਸਕੇ ਲੰਘੂਗੀ ਇਹ ਲਾ ਤਾਰ ਰੰਗ ਭੈ। ਓਹ ਸੰਨੀ ਬਹੁਤ ਵਧੀਆ, ਵੈਰੀ ਗੁੱਡ। ਥੋੜ੍ਹੀ ਜਿਹੀ ਵਿੱਥ ਛੱਡੀ ਮੁੰਡੇ ਨੇ ਉੱਧਰ, ਨਹੀਂ ਰੀਸ ਥੋੜ੍ਹੀ ਜਿਹੀ ਇੱਧਰੋਂ ਤਾਂ ਕਰਨ ਲੱਗ ਗਿਆ ਹੈਗਾ ਦਿਮਾਗ ਮੁੰਡੇ। ਜੀ ਜੀ ਫੋਰ ਦਿਮਾਗ, ਜੀ ਜੀ ਫੋਰ ਮਾਰਤੀ ਚਾਰਿਤ। ਕਿਆ ਲਿਖ ਰਹੇ ਹੋ ਬਾਈ? ਸਾਡੇ ਮੋਡਰੇਟ ਮੈਂਬਰ ਹਿੱਲੇ ਪਏ, ਮੋਡਰੇਟ ਮੈਂਬਰ ਸੱਚ ਜ਼ਿਆਦਾ ਆਈਲੈਂਡਸ ਵਾਲੇ ਆ ਨਾ ਬਾਈ, ਕਿਵੇਂ ਆ ਬਾਈ? ਅੱਠ ਪਿੰਡ ਵਾਲੇ ਆ ਬਾਈ। ਓਏ ਸੋ ਯਾਰ ਮੈਂ ਅੱਖਾਂ ਖਰਾਬ ਕਰੀ ਜਾਂਦਾ, ਭੈਣ ਦੇ ਸਿੱਕੇ ਅਨਕਾ ਲਾ ਲਈ, ਮਿੱਟੀ ਪਈ ਜਾਂਦੀ, ਮਿੱਟੀ ਲਾ ਲਈ, ਮਿੱਟੀ ਪਈ ਜਾਂਦੀ ਅੱਖਾਂ ਭੂਣ ਦੇ ਟੱਟੇ, ਮਿੱਟੀ ਲਾ ਲਈਏ, ਮਿੱਟੀ ਲਾ ਲਈਏ, ਲਾਲ ਮਿੱਟੀ ਅੱਖਾਂ 'ਤੇ ਲਾ ਕੇ ਖੇਡਿਆ ਕਰੋ ਮੁੰਡਿਓ, ਉਹਦੇ ਨਾਲ ਸਾਰਾ ਕੁਛ ਲਾਲ ਲਾਲ ਰਹਿੰਦਾ। ਸਿਰਾ ਗੱਲਬਾਤ ਨਿਸ਼ਾਨ ਔਲਖ, ਮੈਂ ਕਿਹਾ ਅੱਗ ਲਾਈ ਪਈ ਆ ਮੁੰਡਿਓ ਤੁਸੀਂ। ਛੇ ਆ ਗਏ ਉਦੋਂ ਤੂੰ ਛੱਡਤੀ ਹੈ, ਫਿਰ ਕੀ ਜ਼ਿਆਦਾ ਹੋ ਗਿਆ ਬਈ, ਕਰੋਨਾ ਆ ਗਿਆ ਸੀ ਮੇਰਾ ਸਾਰਾ। ਚੱਲ ਕੋਈ ਨਾ, ਮੈਨੂੰ ਐ ਸੀ ਮੈਂ ਹਾਂ ਮੈਂ ਬਾਹਰ ਪਹੁੰਚ ਜੂ, ਪਰ ਕਰੋਨਾ ਆਇਆ, ਕਰੋਨਾ ਨੇ ਮੇਰਾ ਹੌਸਲਾ ਤੋੜਿਆ। ਚੱਲ ਪੰਜਾਬ 'ਚ ਡੀ ਸੀ ਬਣ ਜੀ। ਗਾਇਸ ਕਿੰਨੇ ਲਾਇਕ ਘੱਟ 2000 ਲਈ ਯਾਰ, ਕੀ ਕਰੀਏ ਨੇ ਪੰਜਾਬ ਤਾਂ ਨੀਟੂ ਸ਼ਟਰਾਂ ਵਾਲਾ ਡੀ ਸੀ ਹੈਗਾ। ਅਰੇ ਬਾਈ ਬਾਈ ਡੀ ਜੇ ਪੀ ਪੰਜਾਬ ਦਾ, ਸਹੀ ਗੱਲ ਐਂਡ ਫਾਰਮਰ ਕਿਸਾਨ ਏਕਤਾ ਜ਼ਿੰਦਾਬਾਦ। ਹਾਂਜੀ ਬਾਈ ਮਾਮ ਏਟ ਤੇ ਖੜ ਗਏ ਮੁੰਡਾ ਬਾਈ, ਉਹੀ ਤਾਂ ਗੱਲ ਆ, ਮੈਂ ਦੇਖਿਆ ਲਾਉਂਦੇ ਨਹੀਂ ਤੁਸੀਂ ਗਲੀਸ ਗਲਾਸ ਅੱਜ। ਆਈ ਜੀ ਨਾਈਟ ਸਿੰਘ ਕਿੱਦਾਂ ਬਾਈ? ਬਰਾੜ ਯਾਰ ਇੱਕ ਲੈਣ ਰਹਿ ਗਈ, ਮੈਂ ਅਣਕਾ ਲਾ ਲਈਏ, ਮੈਂ ਕਿਹਾ
ਦੇਖਦੇ ਆਂ ਕਾ ਨਾਲ ਜ਼ਿਆਦਾ ਸਹੀ ਹੈ ਨਾ ਓਏ ਏਆਈ ਵਰਕ ਨਹੀਂ ਨਹੀਂ ਐਨਕਾ ਨਾਲ ਪੈ ਗਿਆ ਫਰਕ ਕਰ ਲਈ ਵਰਦਾ ਬਾਈ ਵਰਕਰ ਲਈ ਵਰਦਾ ਕਿੱਥੇ ਵਰਕਰ ਲਾਇਆ ਕਾਲਾ ਬੈਠਾ ਕਰਨੀ ਕਰੂਜ਼ ਲਾਇਆ ਹੋਇਆ ਮੈਨੂੰ ਕਿ ਮੈਨੂੰ ਨਹੀਂ ਇਹਦੇ ਸਟਾਪ ਆ ਗਿਆ ਗੱਲ ਨੇ ਫੇਰ ਕੰਨੀ ਜੀ ਛੱਡਤੀ ਮੁੰਡੇ ਹਾਏ ਆਹ ਕੰਨੀ ਕੌਣ ਵੱਢੂਗਾ ਹੁਣ ਇਹ ਤੇ ਹਾਲ ਹੀ ਮਾਰ ਦੋ ਮੁੰਡੇ ਆਲੂ ਨੀ ਚਾਹੀਦੇ ਕੋਈ ਨਾ ਅਗਲੇ ਸਾਲ ਵੱਢ ਲਾਂਗੇ ਆਲੂ ਆਲੂਆਂ ਦੇ ਜਦੋਂ ਬਾਈ ਉਹ ਬਣ ਗਏ ਨਾ ਕੀ ਕਹਿੰਦੇ ਹੁੰਦੇ ਆ ਬੈਂਗਣ ਉਦੋਂ ਕੱਢ ਲਾਂਗੇ ਆਲੂ ਗਲ ਕੇ ਬੈਂਗਣ ਬਣ ਜਾਂਦੇ ਹੁੰਦੇ ਆ ਫਿਰ ਉਹਨਾਂ ਦਾ ਨਾਂ ਆਪਾਂ ਬੈਂਗਣ ਰੱਖ ਦਿੰਦੇ ਨੇ ਯਾ ਯਾਰ ਸੁੰਨੀ ਭਾਂ ਕੱਢੀ ਆਉਂਦਾ ਬਰੋਲੇ ਭਾਂ 100% ਆਲੂ ਹੀ ਚੱਕਦਾ ਪਿਆ ਸਾਡੇ ਵਾਲੀ 100% ਤੋਂ 80% ਆਲੂ 2% ਮਿੱਟੀ 20% ਮਿੱਟੀ ਪੈ ਯਾ ਯਾਰ ਗੱਲ ਗੱਲ ਤਾਂ ਬਾਈ ਗੇਮ ਚਲਾ ਧਾਲੀ ਵਾਲਾ ਸਾਹਿਬ ਕਿੱਧਰ ਭੱਜ ਗਏ 12 ਡੇਟ ਮਾਈ ਬਰਥਡੇ ਉੱਤੇ ਨਾ ਕਿਵੇਂ ਆਉਂਦਾ ਭਰਾ ਬਈ ਉੱਤੇ ਨਾ ਕਿਵੇਂ ਆਉਂਦਾ ਬੰਦੇ ਵਾਲੇ ਆ ਪੜਨ ਵਾਲਾ ਇੱਕ ਤੇ ਦੋ ਹੋ ਜਾਂਦੇ ਕਿ ਨਹੀਂ ਹਾਂ ਸਹੀ ਹੈ ਉੱਤੇ ਨਾ ਕਿਵੇਂ ਆਉਂਦਾ ਯਸ਼ਰਾਜ ਬਾਈ ਕੈਸੇ ਉੱਤੇ ਨਾ ਕੈਸੇ ਆਤਾ ਹੈ ਆ ਪਿੰਨ ਕੀ ਆ ਉਹ ਪਿੰਨ ਕਿਵੇਂ ਕੀਤਾ ਇਹ ਨਾ ਪੁੱਛ ਲਈ ਹੁਣ ਬਹੁਤ ਔਖਾ ਕੀਤਾ ਪਿੰਨ ਬਾਈ ਮੈਂ ਕਿਹਾ ਪੂਰਾ ਜ਼ੋਰ ਲੱਗ ਗਿਆ ਸੀ ਤਾਂ ਕੀਤਾ ਸੀ ਗਾਈਜ਼ ਮੈਂ ਤਾਂ ਕਹਿੰਦਾ ਬਾਕੀ ਅੱਧਾ ਕਿੱਲਾ ਆਪਾਂ ਬਾਅਦ ਚੋਂ ਵੱਢ ਲਾਂਗੇ ਕਿ ਨਹੀਂ ਕਿਉਂਕਿ ਜਿੰਨੀਆਂ ਟਰਾਲੀਆਂ ਆਪਣੇ ਕੋਲ ਪਈਆਂ ਆਪਾਂ ਮੰਡੀ 'ਚ ਛੱਡ ਆਈਏ ਪਹਿਲਾਂ ਕਿਉਂਕਿ ਆਹ ਟਰਾਲੀ ਵੀ ਭਾਰੀ ਜਾਣੀ ਆ ਰਾਹੁਲ ਗੇਮਿੰਗ ਸ਼ੁਕਰੀਆ ਮੇਰੇ ਬਾਈ ਬਸ ਬਸ ਮੈਂ ਵੀ ਹੋਣਾ ਮੇਰੀ ਵੀ ਹੋਣ ਵਾਲੀ ਆ 100 ਆ ਭਰ ਕੇ ਨਾ ਬਾਅਦ 'ਚ ਜਾਂਦੇ ਹਾਂ ਇਹ ਬਾਈ ਸ਼ੁਕਰੀਆ ਨਾਮ ਲੈ ਦਿਓ ਅਰਸ਼ਦੀਪ ਸੰਧੂ ਅਰੇ ਮਾਸ਼ਾ ਅੱਲਾ ਬਾਈ ਸ਼ੈਨਸ ਮੈਂ ਹੁਣ ਸ਼ੈਨਸ ਵਾਲਾ ਲੱਗਦਾ ਪਿਆ ਵਿਗਿਆਨੀ ਲੱਗਦਾ ਪਿਆ ਬਾਈ ਮੈਂ ਐਨਕਾਂ ਲਾ ਕੇ ਬਾਈ ਸਟੀਮ ਵੀ ਬੰਦ ਕਰਕੇ ਫਿਰ ਚਲਾ ਯਾ ਯਾਰ ਸ਼ੁਕਰ ਆਟ ਵਾਲਾ ਕੰਮ ਦਿੱਤਾ ਇਹਨਾਂ ਨੇ ਮੁੰਡੇ ਨਹੀਂ ਤਾਂ ਐਡੇ ਐਡੇ ਖੇਤ ਕੌਣ ਵਾਹਵੇ ਯਾਰ ਡੈੱਕ ਲੱਗਿਆ ਹੋਵੇ ਨਾ ਫਿਰ ਬਹੁਣ ਦਾ ਫਾਇਦਾ ਬਾਈ ਨਹੀਂ ਤਾਂ ਇੱਦਾਂ ਤਾਂ ਅੱਲਾ ਹਮਦੁੱਲੇ ਹਿੱਲਾ ਕੰਮ ਜੈ ਗੇਮ ਵੱਢ ਕੇ ਜਾਓ ਬਾਈ ਹੁਣ ਨਹੀਂ ਕਿੱਲਾ ਆਪਾਂ ਬਾਅਦ 'ਚੋਂ ਵੱਢਾਂਗੇ ਮਤਲਬ ਕੋਈ ਹੋਰ ਕੰਮ ਕਰ ਲਈਏ ਕਿਉਂਕਿ ਹੋਰ ਫੋਨ ਆ ਗਿਆ ਨਾ ਕਰਿਓ ਮਾੜਾ ਜਿਹਾ ਨੋਟ ਇੱਧਰ ਛੱਤੀ ਦੀ ਨਹੀਂ ਕਿੱਧਰ ਨੂੰ ਫਿਰਦਾ ਹੈ ਛੱਤੀ ਦੀ ਚਕਾਤਾ ਚਕਾਤਾ ਅਰੇ ਮਾਸ਼ਾ ਫੁੱਲ ਲਾਈਟ ਫੁੱਲ ਲਾਈਟ ਫੁੱਲ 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 ਲਾਈਟ ਤੇ ਫਿਰ ਕਿਹੜੀ ਟਰਾਲੀ ਤੇ ਉਹ ਦੂਜੀ ਓਕੇ ਓਕੇ ਤਿੰਨ ਟਰਾਲੀਆਂ ਹੋ ਗਈਆਂ ਸ਼ੁਕਰ ਆ ਆ ਖੇਤ ਆਪਣਾ ਦੂਜਾ ਛੱਲੀਆਂ ਵਾਲਾ ਖੇਤ ਆਪਣਾ ਛੱਲੀਆਂ ਵਾਲਾ ਸ਼ਾਇਦ ਆਪਣਾ ਕਿੱਲਾ ਲਾਉਣਾ ਗੱਡੀ ਤੇ ਠੱਲ ਉਹ ਬਈ ਕਬੈਨਾ ਤਾਂ ਪਾਸੇ ਕਰ ਦੋ ਉਹ ਪੰਜ ਟਰੈਕਟਰ ਹੀ ਫੇਤ ਆਏ ਸਹੀ ਗੱਲ ਆ ਅੱਗ ਲੱਗਣੀ ਚਾਹੀਦੀ ਟਰੈਕਟਰ ਫਿਰ ਤਾਂ ਬਾਈ ਆਹ ਟਰਾਲੀ ਵੀ ਮੈਨੂੰ ਲੱਗਦਾ ਭਰ ਦੇਣੀ ਆ ਦੇਣੀ ਨੀ ਦੇਤੀ ਭਰਤੀ ਭਾਰ ਵੀ ਗਈ ਜਾਂਦੀ ਜਾਂਦੀ ਭਰਦੀ ਪਈ ਆ ਸਾਰੀਆਂ ਟਰਾਲੀਆਂ ਫੁੱਲ ਆ ਨਾ ਹੁਣ ਕੀ ਕਰਾਂ ਮੈਂ
ਲਿਆ ਹੋਈ ਓਏ ਮੈਂ ਤਾਂ ਲਿਆ ਉਹ ਚੱਕਾ ਗਿਆ ਮੈਂ ਕਿਹਾ ਤੂੰ ਪਾਈ ਫਿਰਦਾ ਮੂਰੇ ਭਾਈ ਮੈਂ ਕਿਹੜਾ ਮੈਂ 855 ਹੀ ਚੱਕਦਾ ਬੇਟ ਤਾਂ ਕੋਈ ਕੰਮ ਹੀ ਉਹ ਵੀ ਬਈ ਖਿੱਚ ਲੂਗਾ ਟਰੈਕਟਰ ਓਏ ਜਾ ਵਾਲਾ ਕਹਿੰਦੇ ਤੇਰਾ ਯਾਰ ਕੁੜੇ ਚੱਕ ਕੱਲ ਤੇਰਾ ਉਹ ਖੜਾ ਨਿਊ ਹਲੈਂਡ ਉਧਰ ਆ ਜਾ ਮੈਂ ਤਾਂ ਲੈ ਕੇ ਆਉਂਦਾ ਤੁਸੀਂ ਆਪ ਆਓਗੇ ਮੈਂ ਆਪ ਫੋਨ ਦੀ ਦੇਰ ਆ ਚੱਕਿਆ ਬੂਥਾ ਤਾਂ ਉਹਨੂੰ ਰਸਤੇ ਦਾ ਨਹੀਂ ਨਾ ਪਤਾ ਸਾਨੂੰ ਬਸ ਆ ਟਰੈਕਟਰ ਹੁਣ ਬਾਈ ਮੰਡੀ ਚ ਜਾਣ ਲੱਗੇ ਆ ਜਾਓ ਤੁਸੀਂ ਆ ਲਾਤਾ ਰੱਬ ਦੀ ਧੁੰਨੀ ਨੂੰ ਸੰਨੀ ਕਿਧਰ ਸੰਨੀ ਲੈ ਗਿਆ ਗੱਲ ਆ ਜਾ ਮੁੜਦਾ ਹੀ ਨੀ ਬੇਇੱਜ਼ਤੀ ਕਰਾਤੀ 855 ਨੇ ਬਈ ਐ ਕਰੋ ਤੁਸੀਂ ਛੋਟਾ ਗੇਰ ਲਾਉਂਦਾ ਫਿਰ ਪੂਰਾ ਉਹ ਲਾਇਆ ਯਾਰ ਹਾਈ ਨਾ ਰੱਖੋ ਲੋ ਪਾਓ ਲੋ ਲੋ ਮੀਡੀਅਮ ਮੀਡੀਅਮ ਜਾਂ ਲੋ 7 ਤੇ 9 ਤੇ ਚੇਂਜ ਹੋਊਗਾ 7 ਨਾਟ ਕਰਾਂ ਨਾਟ ਕਰੀ ਚੱਕਾਂ ਮੀਡੀਅਮ ਤੇ ਜਾਣ ਦੇ ਜਾਂ ਲੋ ਤੇ ਜਾਣ ਦੇ ਹੌਲਣ ਦਾ ਦੇਖੋ ਤੁਸੀਂ ਕਰਾਂ ਨਹੀਂ ਮੇਰਾ ਆਟੋ ਹੀ ਕੀਤਾ ਓਏ ਆਈ ਨੀਡ ਭਾਰ ਯਾਰ ਮੈਂ ਭਾਰ ਲੈ ਕੇ ਆਉਣਾ ਥੋੜਾ ਜਿਹਾ ਫਿਰ ਚੁਕਾਉਂਦੇ ਨੂੰ ਇਹਦਾ ਫਾਇਦਾ ਨਹੀਂ ਇੱਧਰ ਦੇਖੋ ਬਰਾੜ ਬਈ ਤੁਸੀਂ ਹੁੰਦਾ ਹੀ ਯਾਰ ਦੇਖੋ ਹਾਂ ਇੱਧਰ ਇੱਧਰ ਦੇਖੋ ਕਹਿੰਦਾ ਉਹ ਮੇਰੇ ਵਾਲਾ 7 ਤੋਂ ਉਹ ਕਾਹਤੋਂ ਨਹੀਂ ਹੁੰਦਾ ਏ ਮੇਰੇ ਵਾਲਾ 7 ਤੋਂ ਕਾਹਤੋਂ ਨਹੀਂ ਹੁੰਦਾ ਹੈ 7 ਤੋਂ ਲੋ ਹੈ ਨਹੀਂ ਹੁੰਦਾ ਹੀ ਨਹੀਂ 7 ਤੋਂ ਕੁਝ ਨਹੀਂ ਹੁੰਦਾ ਲੋ ਵੀ ਨਹੀਂ ਪੈਂਦਾ 7 ਜਾਂ 9 ਤੋਂ ਉਹ ਤੇ ਸੈਟਿੰਗ ਕਰਨੀ ਪੈਣੀ ਆ ਮੈਨੂੰ ਲੱਗਦਾ ਸੈਟਿੰਗ ਕਰਨੀ ਪੈਣੀ ਹੈ ਨਾ ਗੇਅਰਾਂ ਦੀ ਮੈਨੂਅਲ ਮੈਨੂਅਲ ਹੋਇਆ ਤਾਂ ਸੀ ਹਾਈ ਤੋਂ ਮੀਡੀਅਮ ਹੋਇਆ ਸੀਗਾ ਮੈਂ ਦੇਖ ਹੁਣ ਮੀਡੀਅਮ ਆ ਮੀਡੀਅਮ ਕਿੰਨਾ ਪਾਵਾਂ ਪਹਿਲਾਂ ਪਾਵਾਂ ਪਹਿਲੇ ਚ ਆਉਂਦਾ ਇੱਧਰ ਵੀ ਝੋਟਾ ਫਸ ਗਿਆ ਇੱਧਰ ਵੀ ਝੋਟਾ ਫਸ ਗਿਆ ਬਾਟ ਨਹੀਂ ਜੜਦਾ ਜੜਾਤਾ ਚੜਾਤਾ ਚੜਾ ਓਏ ਨਹੀਂ ਬਾਈ ਇਦਾਂ ਡਰਾਈਵਰ ਦਾ ਟੈਟ ਉਦਾਂ ਸਾਲਾ ਸਿੱਧਾ ਹੀ ਜਾਂਦਾ ਜਿੱਧਰ ਨੂੰ ਜਾਂਦਾ ਮੁੜਦਾ ਹੈ ਨਹੀਂ ਆ ਬਾਈ ਨਹੀਂ ਟਰਾਲੀ ਛੱਡੋ ਮੈਂ ਉਹ ਲੈ ਕੇ ਆਉਂਦਾ ਯਾਰ ਭਾਰ ਲੈ ਕੇ ਆਉਂਦਾ ਉਹੀ ਗੱਲ ਆ ਜਾ ਗੱਲ ਚੱਲੀਏ ਮੈਨੂੰ ਰਸਤੇ ਦਾ ਨਹੀਂ ਪਤਾ ਉਹ ਪਿਆ ਭਾਰ ਭੈਣ ਦੀ ਸਿਰ ਆਹੀ ਪਿਆ ਸਾਹਮਣੇ ਲੈ ਫਰਾਂ ਵੀ ਪਾਂਜੋ ਕਿਹੜਾ ਚੈੱਕ ਕਰੋ ਵੀ ਸਣੀ ਦਾ ਪਹੁੰਚ ਗਿਆ ਘਰੇ ਹਾਂ ਸੰਨੀ ਨੇ ਬਾਈ ਭਾਰ ਪਾਇਆ ਸੀ ਮੂਰੇ ਉਹ ਨਹੀਂ ਪਾਇਆ ਇਹ ਲੱਗਦਾ ਐਵੇਂ ਲੱਗਦਾ ਉਹ ਬਾਈ ਆ ਪਿਆ ਭਾਰ ਲਾਈ ਫਿਰਦਾ ਯਕੀਨ ਨਹੀਂ ਆ ਰਿਹਾ ਵੀ ਓਕੇ ਇੰਨੇ ਨਾਲ ਸਰ ਜੂ ਇੱਕ ਨਾਲ ਸਰ ਜੂ ਉਰੇ ਭਾਂਜੂ ਨਾ ਮੂਹਰੋ ਚੱਕਿਆ ਗਿਆ ਪਿੱਛੋਂ ਚੱਕਿਆ ਗਿਆ ਸੀ ਟਰੈਕਟਰ ਬ੍ਰੇਕ ਲਾਈ ਗੱਲ ਉਹ ਹੁਣ ਬਣੂਗੀ ਗੱਲ ਬਾਈ ਚੱਕੇ ਹੁਣ ਵੀ ਜਾਣਗੇ ਵੈਸੇ ਨਹੀਂ ਨਹੀਂ ਹੁਣ ਨਹੀਂ ਚੱਕੇ ਜਾਣੇ ਚਾਹੀਦੇ ਉਹ ਭੈਣ ਚੋ ਮੇਰਾ ਉਹ ਲੈ ਗਿਆ ਭਾਰ ਲੈ ਗਿਆ ਵਾਹ ਕੀ ਹੋਈ ਜਾਂਦਾ ਭੈਣ ਦੀ ਸ਼ਕੀਨ ਨੂੰ ਉਹ ਬਾਈ ਰੋਜ਼ਾ ਇਹਦੇ ਅੱਗੇ ਨਾ
ਮੇਰਾ ਭੈਣ ਜੋ ਮੈਂ ਕਿਉਂ ਨੱਪੀ ਜਾਵਾਂ ਭਾਰ ਹੀ ਲਾਤਾ ਉਹਨੇ ਫਿਰ ਚੱਕਿਆ ਗਿਆ ਸੀ ਭਾਰ ਨੂੰ ਦੁਬਾਰਾ ਪਾਈਏ ਜੀ ਤੋਂ ਚੇਂਜ ਕਰਨਾ ਨਾ ਮੂਹਰੇ ਪੈਂਦਾ ਹੁੰਦਾ ਇਧਰੋਂ ਇਧਰੋਂ ਬਰਾੜ ਵੀ ਦੂਜੇ ਪਾਸੇ ਇਧਰੋਂ ਜਿੱਧਰੋਂ ਮੈਂ ਇਧਰੋਂ ਇਧਰੋਂ ਇਧਰ ਓਕੇ ਇਦਾਂ ਵੀ ਹੁੰਦਾ ਯਾਰ ਇਧਰੋਂ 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 ਦੀਓ ਸਰੀ ਯਾ ਯਾਰ ਹੁਣ ਪਾ ਹੁਣ ਪਾ ਜੇ ਹੁਣ ਵੀ ਨਾ ਪਿਆ ਨਾ ਸ਼ੁਕਰ ਆ ਹੁਣ ਮੈਂ ਜੀ ਨੱਪਾ ਹੁਣ ਜੀ ਨੱਪੋ ਨੱਪਤੀ ਵੇਟ ਪਾ ਕੇ ਫਿਰ ਜੀ ਦੱਪ ਦੇ ਵਿੱਚ ਟਰਾਲੀ ਪੈ ਜੀ ਓਕੇ ਜੇ ਹੁਣ ਵੀ ਵੇਟ ਢੱਕ ਪਿਆ ਨਾ ਬਾਈ ਫਿਰ ਦੇਖਦੇ ਯਾਰ ਆ ਕੀ ਹੋਈ ਜਾਂਦਾ ਟਰੈਕਟਰ ਮੇਰੇ ਸਾਲੇ ਨੂੰ ਲੈ ਹੋ ਗਿਆ ਰੇ ਬਾਬੂ ਹੁਣ ਚੀਨ ਆਪਤੇ ਓ ਲੈ ਉਹ ਡਿੱਗ ਪਿਆ ਓ ਯਾਰ ਗਨ ਮੈਂ ਕਰਕੇ ਤਾਂ ਮੈਂ ਕਹਿ ਦੇ ਹਲੇ ਹੁਣ ਟਰਾਲੀ ਪਾ ਪਿੱਛੇ ਟਰਾਲੀ ਪਾ ਬਾਕੀ ਦੇਖਦੇ ਆ ਬਸ ਟੂਲ ਚੇਂਜ ਕਰ ਸਾਲਾ ਮੂਹਰੋਂ ਹੀ ਲਾਈ ਜਾਂਦਾ ਬਾਈ ਤੇ ਗੁੱਲਾ ਫਸ ਗਿਆ ਟਰਾਲੀ ਦਾ ਭੈਣ ਦੀ ਛਿੱਕੀ ਨਹੀਂ ਨਹੀਂ ਚੱਕਰ ਮਾਰ ਗਿਆ ਟੇਢੀ ਹੋਇਆ ਜੀ ਟਰਾਲੀ ਢਲਾਣ ਤੇ ਲੱਗ ਗਈ ਪੈ ਗਈ ਸ਼ੁਕਰ ਆ ਸ਼ੁਕਰ ਚੱਲ ਉੱਤਰ ਉੱਤਰ ਵੈਰ ਕਿੱਦਾਂ ਬੈਠਿਆ ਟਰੈਕਟਰ ਸ਼ੁਕਰ ਆ ਬਾਈ ਨਵਾਂ ਸਕੂਟਰ ਲਵਾਂਗੇ ਮੁੰਡੇ ਹੁਣ ਕਰਤਾ ਉਹੀ ਕੰਮ ਬਾਈ ਤੁਸੀਂ ਨਹੀਂ ਕਰਦੇ 500 ਬੰਦਾ ਦੇਖੀ ਜਾਂਦਾ 200 ਲਾਈਕ ਨਹੀਂ ਕਰਦੇ ਪਏ ਯਾਰ ਵਾਹ ਹੁਣ ਬਣੀ ਗੱਲ ਚੱਲ ਚੱਲ ਗੱਲ ਮੈਂ ਥੋੜੇ ਜਿਹਾ ਹੋਰ ਆਲੂ ਭਰਾਉਣੇ ਆ ਭੈਣ ਚੋ ਵੈਰੀ ਗੁੱਡ ਤੂੰ ਕਿੱਦਾਂ ਦੇਖ ਲਈ ਮੈਨੂੰ ਲੱਗਿਆ ਘੱਟ ਆ ਵੈਰੀ ਗੁੱਡ ਵੈਰੀ ਗੁੱਡ ਭਾਰ ਆਲੂ ਬਾਈ ਬਾਈ ਮਾਈ ਨੇਮ ਇਜ਼ ਗੁਰਪਿਆਰ ਸਿੰਘ ਪਲੀਸ ਨਾਮ ਦੇ ਦਿਓ ਗੁਰਪਿਆਰ ਸਿੰਘ ਬਾਈ ਲਵ ਯੂ ਹਰਨੂਰ ਸਿੰਘ ਸੰਧੂ ਆਲੂ ਕੀ ਰੇਟ ਆ ਬਾਈ ਬਾਈ ਇਹ 5 ਰੁਪਏ ਕਿਲੋ ਆ ਇੰਨੇ ਸਸਤੇ ਆਲੂ ਤੁਹਾਨੂੰ ਇੱਥੋਂ ਹੀ ਮਿਲਣਗੇ ਸਹੀ ਗੱਲ ਆ ਇਹਦੇ 2-3 ਫਾਇਦੇ ਹੋ ਸਕਦੇ ਆ ਆਲੂਆਂ ਦੇ ਬਾਈ ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ ਸਾਲ ਆਦੇ ਆਦੇ ਇੱਧਰ ਹੀ ਟਰਾਲੀ ਭਰੀ ਸੀ ਥੋੜ੍ਹੀ ਜਿਹੀ ਹੋਰ ਚਲੋ ਬਾਈ ਹੁਣ ਆ ਜਾਓ ਉਹ ਟਰਾਲੀ ਦੇ ਪਿੱਛੇ ਏਦਾਂ ਹੋਰ ਨਹੀਂ ਟਰਾਲੀ ਪੈ ਸਕਦੀ ਹਾਂ ਉਹ ਕੰਮ ਵੀ ਜ਼ਰੂਰੀ ਹੈ ਚਲੋ ਆ ਗਏ ਤਿੰਨੇ ਟਰੈਕਟਰ ਇਕੱਠੇ ਹੋ ਗਏ ਬਾਈ ਦੇਖੋ ਤੁਸੀਂ ਹੁਣ ਪਦ ਕੱਢਦਾ 855 ਤੁਹਾਨੂੰ ਪਹਿਲਾਂ ਟਰੈਕਟਰ ਦਿਖਾ ਦਈਏ ਰੁਕ ਜਾ ਹਾਂ ਫੋਰਡ ਸੰਨੀ ਵਾਲਾ ਇਹ ਵੀ ਬੈਠਾ ਪਿਆ ਥੱਲੇ ਇੱਧਰ ਇਹ ਵੀ ਬੈਠਾ ਹੋਇਆ ਨਿਊ ਹੋਲੈਂਡ ਤੇ ਇੱਧਰ ਕਹਿੰਦੇ ਆਪਣੇ ਵਾਲਾ ਝੂਟਾ ਬਾਹਲਾ ਹੀ ਬੈਠਾ ਪਿਆ ਥੱਲੇ ਯਾਰ ਇਹ 'ਚ ਪਾਵਰ ਘੱਟ ਲੱਗਦੀ ਹੈ ਚਲੋ ਚਲੋ ਫਿਰ ਜਿਹਨੂੰ ਰਸਤੇ ਦਾ ਪਤਾ ਮੁੰਡਾ ਚਲੋ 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 ਬੈਕ ਕਰਦਾ ਮੈਂ ਘਰੇ ਲੱਗ ਜਾਣੇ ਘਰੇ ਲੱਗ ਜਾਣੇ
ਇੱਧਰ ਕੱਢੋ ਨਾ ਵਿੱਚ ਦੀ, ਇੱਥੋਂ ਦੀ ਜ਼ੋਰ ਪਤਾ ਲੱਗੂਗਾ ਨਾਲੀ ਦੇ ਨਾਲ ਹੀ ਨਾਲ ਇੱਥੋਂ ਹੀ ਜਾਣਾ ਸਿੱਧੇ। ਕੋਈ ਆਵਾਜ਼ ਆਵਾਜ਼ ਉਹ ਦਾ ਉਹ ਦਾ ਦਾਬਦਾ ਮੇਰੇ ਵਾਲਾ ਬੁੱਕ ਦਾ ਕੜ ਗਿਆ ਯਾਰ ਚੱਲ ਗਿਆ ਪਹਿਲਾਂ ਤਰੀ ਰੋਣ ਦਾ ਵੇਖ ਕਹਿੰਦਾ ਨਾਲੀ ਵੀ ਚੱਕੀ ਜਾਂਦਾ ਉਹਦਾ ਮੇਰਾ ਮੀਡੀਅਮ ਆ, ਮੀਡੀਅਮ ਪਹਿਲੇ ਚ ਹੀ ਪਾਲ ਗਿਆ। ਸੌਲਾ ਤੁਰਦਾ ਹੀ ਨੀ ਇਹਦੀ ਬੁੜੀ ਨੂੰ, ਹੁਣ ਤੁਰਿਆ ਅੱਡਾ ਨਹੀਂ ਚੱਕੀ ਚੁੱਕੀ ਦਾ ਹੁਣ ਸੰਨੀ ਚੱਲੀਏ ਚੱਲ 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 ਕਿੱਧਰ ਗਿਆ ਗੱਲ ਲੈ ਗਿਆ ਬਾਈ ਅਸੀਂ ਦੱਬ ਕੇ ਅਸੀਂ ਇੱਦਾਂ ਚਲਾਉਂਦੇ ਹੀ ਨਹੀਂ ਸੀ ਇਹਨੂੰ ਹੁਣ ਦੇਖੋ ਆਹ ਜਾਂਦਾ ਬੁੱਕ ਦਾ ਉਹ ਕਿੱਧਰ ਪਾਲੀ ਤੂੰ ਬਾਈ 550 ਬਾਈ ਸਟੇਟਸ ਸ਼ੋਟ ਤੂੰ ਲੈਣਾ ਸਟੇਟਸ ਸ਼ੋਟਸ ਤੂੰ ਲੈਣਾ ਕਿਆ ਬਾਈ ਗਾਇਸ ਲਾਈਕ ਕਰ ਦਿਓ ਮੇਰੇ ਬਾਈ ਉਹ ਗੱਲ ਨੇ ਬਈ ਕੱਚੇ ਕੱਚੇ ਜਾਣਾ ਸੀ ਬਾਈ 81 ਵਿੱਚ ਦੀ ਪਾ ਲਿਆ ਓ ਯਾਰ ਆ ਸਿੱਧਾ ਰਾਹ ਸੀਗਾ ਉਧਰੋਂ ਮੁੜਦਾ ਸੀਗਾ ਬਈ ਮੈਂ ਤਾਂ ਰਾਹ ਰਾਹ ਜਾਣਾ ਮੈਂ ਗੱਲ ਦੇ ਪਿੱਛੇ ਨਹੀਂ ਲੱਗਣਾ ਕਿਉਂਕਿ ਆਲੂ ਡਗਾਊਗਾ ਭੈਣ ਚ ਆਲੂ ਭਰੇ ਪਏ ਆ ਸਨੀ ਚੱਲ ਤੇਰੇ ਪਿੱਛੇ ਹੁਣ ਫਸਿਆ ਰਿਹਾ ਇੱਥੇ ਗੱਲ ਐਵੇਂ ਫਸਿਆ ਰਿਹਾ ਕੱਢੂ ਬਾਹਰ ਦੇਖੀਏ ਆਉ ਇੱਥੋਂ ਦੀ ਝੋਟਾ ਹੈ ਇਹ ਯਾਰ ਮੇਰਾ ਮੀਡੀਅਮ ਕਾ ਤਾਂ ਮੇਰਾ ਲੋ ਮੈਂ ਲੈ ਜੇ ਲੋ ਚ ਪਾਉਣਾ ਹੋਵੇ ਕਿਦਾਂ ਪਾਵਾਂ 7 ਤੇ 9 ਤੋਂ ਅੱਗੇ ਪਿੱਛੇ ਕਰਕੇ ਦੇਖ ਨਹੀਂ ਹੁੰਦਾ ਗੱਲ ਚੇਂਜ ਨਹੀਂ ਹੁੰਦਾ ਉਹਦੇ ਉੱਤੇ ਨਾ ਜਿੱਥੇ ਗੇਅਰ ਲਿਖਿਆ ਹੁੰਦਾ ਉਹਦੇ ਉੱਤੇ ਐਮ ਐਚ ਐਮ ਐਲ ਐ ਲਿਖੀ ਹੁੰਦੀ ਹੈ ਉਹ ਤਾਂ ਪਤਾ ਮੈਨੂੰ ਐਮ ਤੀ ਆ ਹੁਣ ਐਲ ਕਾ ਤੋਂ ਨਹੀਂ ਹੈਗਾ ਆਟੋ ਵੀ ਕਰ ਲੇਗਾ ਨਾ ਉਦੋਂ ਆਪੇ ਵੀ ਮੀਡੀਅਮ ਤੇ ਹੋ ਜੂਏ ਹਾਂ ਉਹ ਚੇਂਜ ਤਾਂ ਹੋਵੇ ਨਾ ਮਤਲਬ ਐਮ ਤੇ ਖੜਾ ਜੇ 7 ਨਾ ਆਪਣਾ ਫਿਰ ਵੀ ਐਮ ਤੇ ਖੜਾ ਹੈ ਐਂ ਕਿਵੇਂ ਹੋਰ ਕੀ ਮੈਨੂਅਲ ਆ ਤਾਂ ਸੈਟਿੰਗ ਕਰਾਓ ਮੇਰੀ ਓਏ ਸੈਟਿੰਗ ਚ ਕੁਝ ਛਿਲੜ ਰਿਹਾ ਲੱਗਦਾ ਮਤਲਬ ਮੈਨੂਅਲ ਨਾ ਕੀਤੇ ਹੁਣ ਬੈਕ ਕਰਦਾ ਲੋ ਚ ਪੈ ਜਾਂਦਾ ਮੇਰਾ ਆਟੋ ਤੇ ਆ ਹੁਣ ਸੈਟਿੰਗ ਚ ਜਾ ਵੜੋ ਹਾਂ ਸੈਟਿੰਗ ਚ ਦੱਸੀ ਬਾਈ ਬਣਾ ਜਲਦੀ ਕਿਉਂਕਿ ਲੋ ਲੋ ਇਨਪੁਟ ਕੰਟਰੋਲ ਚ ਆ ਕੇ ਨਾ ਸਟੀਅਰਿੰਗ ਦੇ ਥੱਲੇ ਪਿਆ ਗੇਅਰ ਸ਼ਿਫਟਰ ਰੋ ਜਾ ਇਨਪੁਟ ਕਿੱਥੇ ਆਪਣਾ ਇਨਪੁਟ ਵਾਲਾ ਸੈਟਿੰਗ ਗਲਾਰੀ ਐਸਕੇਪ ਨਾ ਪੁੱਕੇ ਹਾਂ ਗਲਾਰੀ ਚ ਚਲਾ ਗਿਆ ਹਾਂ ਉੱਥੇ ਹੈਗਾ ਇਨਪੁਟ ਕੰਟਰੋਲ ਚ ਜਾ ਕੇ ਨਾ ਗੇਅਰ ਸ਼ਿਫਟ ਮੋਡ ਆ ਇਨਪੁਟ ਇਨਪੁਟ ਪੈਂਦੇ ਆ ਇਨਪੁਟ ਕੰਟਰੋਲਰ ਆ ਰਹੇ ਹਾਂ ਤੇ ਸਟੀਅਰਿੰਗ ਗੇਅਰ ਸ਼ਿਫਟ ਮੋਡ ਆਟੋਮੈਟਿਕ ਕੀਤਾ ਮੇਰਾ ਇਹਨੂੰ ਮੈਨੂਅਲ ਕਰੋ ਓਕੇ ਬਸ ਬਸ ਓਕੇ ਬਸ ਦੇਖਿਆ ਮੈਂ ਵੀ ਕਹਾਂ ਨਾ ਕੁਝ ਕਰਨ ਵਾਲਾ ਸੀ ਹੁਣ ਦੇਖਦੇ ਆ ਬਾਈ ਅਜੇ ਵੀ ਮੇਰਾ ਸਾਲਾ ਮੈਨੂਅਲ ਚਾਹੀਦੀ ਬੁੜੀ ਉੱਤਰ ਕੇ ਚੜੋ ਨਹੀਂ ਉੱਤਰ ਕੇ ਚੜ ਗਏ ਹੁਣ ਬੈਕ ਹੀ ਜਾਈ ਜਾਂਦਾ ਸੀ ਬੈਕ ਗੇਅਰ ਪਿਆ ਹੋਇਆ ਹਾਂ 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 ਕਰਕੇ ਲੈ ਹੁਣ ਪਹਿਲਾਂ ਪਾ ਦਈਏ ਹਜੇ ਵੀ ਮੀਡੀਅਮ ਹੁਣ ਦੇਖਾਂ ਨੂੰ ਸਹੀ ਆ ਹੁਣ ਮੀਡੀਅਮ ਚ ਪਹਿਲੇ ਚ ਜਾਣਾ ਦੂਜੇ ਚ ਪਾ ਲਈਏ ਮੀਡੀਅਮ ਦੂਜੇ ਚ ਜਾਣ ਦੋ ਸਹੀ ਆ ਮੈਨੂੰ ਭੈਣ ਚ ਲੋ ਨਹੀਂ ਚੇਂਜ ਹੁੰਦਾ ਮੇਰਾ ਹਜੇ ਵੀ ਮੁੰਡੇ ਬਣੀ ਨਾ ਗੱਲ ਕੰਪਲੀਟ ਤੀਜੇ ਚ ਪਾ ਦਈਏ
ਤੀਜਾ ਸਹੀ ਆ। ਚੱਲ ਚੱਲ ਸਨੀ ਸਾਲ, ਹੁਣ ਨਾ ਰੋਕੀ, ਚੌਥਾ ਪਾ ਦੀਏ। ਚੌਥਾ ਪਾ ਲਿਆ, ਹੌਲੀ ਹੌਲੀ ਤੁਰਦਾ ਵੀ ਪਾਟੀ ਪਈ ਆ, ਇੰਜਣ ਖਰਾਬ ਹੋ ਸਕਦਾ। ਚੱਲ ਚੱਲ ਝੋਟਿਆ ਚੌਥੇ ਚ ਬਈ, ਦੇਖੋ ਜਾਂਦਾ। ਤੋਰ ਲਾ, ਦੇਖੀ ਜਾਊ ਕੀ ਬਣਦਾ। ਲਾਲ ਤਾਂ ਨਹੀਂ ਪੈਂਚ ਚੜਾਈ ਕੋ ਬਾਲ ਲਾ ਕੇਡ ਜਾਂਦਾ ਯਾਰ ਮੇਰੇ ਵਾਲਾ। ਮੇਰੇ ਸਾਲਿਆਂ ਦਾ ਤੁਰਪਾ ਬਿਨਾ ਚੱਕ। ਓ ਸ਼ੁੱਟ, ਓ ਨਾ ਪਾਟ ਰਲੀ ਕਿੱਧਰ ਗਿਆ? ਬੈਗ ਵਧੀਆ ਚੱਲਦਾ। ਚੱਲ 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 ਤੇਰੀ ਭਾਈ। ਓਏ ਯਾਰ ਮੁੰਡੇ ਇੱਥੇ ਲੰਘਣਾ ਨਹੀਂ ਮੇਰੇ ਸਾਹਣਾ, ਔਖਾ ਉਹਨਾਂ ਵਿੱਚ ਚਲ ਗਿਆ। ਦੂਜੇ 'ਚ ਮੀਡੀਅਮ ਦੂਜਾ ਬਾਈ, ਤਿੰਨ ਟਰੈਕਟਰ ਸੀ, ਦੋ ਟਰੈਕਟਰ ਹੀ ਰਹਿ ਗਏ, ਤੁਸੀਂ ਇੱਥੇ ਦੇਖੋ ਆਪੀ। ਬਾਈ ਮੈਂ ਤੁਸੀਂ ਤਜਰਬਾ ਕਰਦਾ ਪਰ ਨਹੀਂ ਚੜਦਾ ਮੈਂ ਇੱਥੇ ਬੈਠਾ। ਨੰਬਰ ਪੈਡ, ਆ ਨੰਬਰ ਪੈਡ ਵਾਲੀ ਤੂੰ, ਆ ਵੈਰੀ ਗੁੱਡ। ਕਿਹਨੇ ਕਿਹਾ? ਗੋਡ ਆਫ ਐਕਸ ਪ੍ਰਾਪ ਨੇ। ਵੈਰੀ ਗੁੱਡ, ਹੁਣ ਬਣੀ ਗੱਲ। ਮੈਂ ਭੈਣ ਚੋਂ ਦੂਜਾ ਨਾ ਪੀ ਗਿਆ ਲੰਮੇ ਬਟਨ ਵਾਲਾ ਸੈਵਨ। ਨੰਬਰ ਪੈਡ ਬੋਲੋ ਨਾ ਫਿਰ ਬਾਈ ਯਾਰ। ਪ੍ਰਭ ਥੈਂਕ ਯੂ ਯਾਰ। ਨਹੀਂ ਨਹੀਂ ਮੈਂ 7-9 ਨੱਪ ਕੇ ਉੱਧਰ ਪਾਗਲ ਹੋਇਆ ਪਿਆ ਬਾਈ। ਲੋ 'ਚ ਜਾਂਦਾ, ਲੋ ਨਹੀਂ ਹੁਣ ਮੀਡੀਅਮ, ਹਾਈ ਹਾਈ 'ਚ ਜਾਊਗਾ। ਹਾਈ ਦਾ ਪਹਿਲਾਂ ਪਾਗ ਦੇਖੀ, ਹਾਈ ਦਾ ਪਹਿਲਾਂ ਪਾਗ ਦੇਖਦੇ, ਹਾਈ ਦਾ ਦੂਜਾ, ਹਾਈ ਤੀਜੇ 'ਚ ਜਾਣਾ ਬੁੱਕ ਦਾ ਬਸ ਆਰਾਮ ਨਾਲ। ਸੰਨੀ ਬ੍ਰੇਕ ਹੈ ਨਹੀਂ ਟਰੈਕਟਰ ਦੇ। ਭੈ ਚੋ ਹਾਈ ਚ ਪਾਇਆ ਮੇਰਾ ਕੁੜੀ ਚੋ, ਰੁਕ ਜਾ। ਵੈਰੀ ਗੁੱਡ, ਸਪੀਡ ਖਿਚਾਤੀ ਭਾਈ। ਹੁਣ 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 ਬਣੀ ਗੱਲ। ਓ ਵਾਹ, ਕਿੱਧਰੋਂ ਆ ਗਈ ਬਾਈ ਟਰਾਲੀ? ਇੱਧਰ ਮੇਰੀ ਵੀ ਅੜ ਗਈ ਆ ਗੱਡੀ ਵਾਲਾ। ਲੰਘ ਜਾ ਤੂੰ, ਲੰਘ ਜਾ। ਹਾਂ ਇੱਥੇ ਆਪਣੇ ਸ਼ੈਲਟਰ 'ਚ ਹੀ ਸੁੱਟਣਾ ਬਾਈ ਕੰਮ, ਜਦ ਤੱਕ ਬੰਦ ਨਹੀਂ ਕਰਦਾ ਤਦ ਤੱਕ ਹੀ ਜਾਣਾ ਬਾਈ, ਉਹੀ ਤਾਂ ਗੱਲ। ਯਾਰ ਅਸੀਂ ਗੇਰਾਂ ਦੇ ਚੱਕਰ 'ਚ ਹੀ ਯਾਰ ਹੋ ਗਿਆ ਕੰਮ ਸਾਡਾ ਖਰਾਬ। 7-9 ਲਿਖੀ ਗਏ, ਕਰੋ ਟਰਾਲੇ ਮੂਧੇ ਇੱਥੇ। ਇੱਥੇ ਲਾਉਣ ਦਾ ਕੀ ਫਾਇਦਾ ਹੁੰਦਾ? ਇੱਥੇ ਆਪਣੇ ਨੂੰ ਪੈਸੇ ਪੂਸੇ ਮਿਲਦੇ ਲਾ ਕੇ ਮੈਂ ਤਾਂ ਬਾਈ ਬੈਗ ਹੀ ਮੋੜ ਦੇਣਾ।
ਮੈਂ ਤਾਂ ਹੀ ਕਰਵਾ ਦੂੰ 36 ਧੀ ਐ ਹੈ ਸਪੈਸ਼ਲ ਐਡੀਸ਼ਨ ਆਲੂਆਂ ਦੀ ਟਰਾਲੀ ਭਰੀ ਐ ਐ ਵਾਲੇ ਗਿੱਲ ਤਾਂ ਲੈ ਗਿਆ ਗਿੱਲ ਤਾਂ ਇਹਨਾਂ ਦਾ ਮੂਰੇ ਵੱਜਿਆ ਪਹਿਲਾਂ ਇਹ ਤਾਂ ਸੜਕਾਂ ਤੇ ਰੁਲੇ ਫਿਰਦੇ ਸੀ ਆਜੋ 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 ਮੈਂ ਸੜਕ ਤੇ ਵੇਟ ਕਰਦਾ ਓਏ ਅਸੀਂ ਇਕੱਠੇ ਜਾਣੇ ਦੀ ਰਲਵੇਂ ਮਿਲ ਮੈਂ ਲੋਚ ਲੋਚ ਚਲਾਵਾਂਗੇ ਹਰੇਕ ਮੰਡੀ ਜਾ ਕੇ ਦੇਖਦਾ ਪੈਣਾ ਆਸੇ ਕਰ ਲਾ ਮੇਰੇ ਵਿੱਚ ਮਰੀ ਨਿਕਲਣਾ ਉਹ ਡਾਟ ਕਿਹੜੇ ਗੇਅਰ ਚ ਪਾਉਂਦਾ ਹੁੰਦਾ ਡਾਟ ਕਿਹੜੇ ਗੇਅਰ ਚ ਪਾਉਂਦਾ ਹੁੰਦਾ ਵੱਡੇ ਵੱਡੇ ਚ ਵੱਡੇ ਚ ਨਹੀਂ ਮਤਲਬ ਹਾਈ ਚ ਤੇ ਮੀਡੀਅਮ ਚ ਕਿਹਾ ਤੂੰ ਨਾ ਵਿੱਚ ਲੈ ਪੰਗੇ ਹਲੇ ਦੋ ਦੜ ਕੇ ਬਈ ਹਾਈ ਪੇਟ ਅੜ ਗਿਆ ਮੈਂ ਹਾਈ ਹਾਈ ਨਿਊਟਰਲ ਨਹੀਂ ਇਹ ਨਹੀਂ ਇੰਨਾ ਡਾਟ ਪਾਉਂਦਾ ਉਹ ਨਿਊ ਹਲੈਂਡ ਬਹੁਤ ਡਾਟ ਪਾਉਂਦਾ ਬਈ ਉਹ ਆ ਜਾਓ ਮੁੰਡੇ ਉਹ ਆ ਜਾਓ ਕੀ ਕਰੀ ਇਹਨੇ ਯੂ ਟੂ ਹੈਵ ਯੈਸ ਬਾਈ 855 ਅੱਤ ਬਾਈ ਅੱਤ ਤਾਂ ਹੈਗਾ ਉਹ ਦੇਖੋ ਕੀ ਕਰੀ ਜਾਂਦੇ ਉੱਧਰ ਚਲੋ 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 ਲੋ ਦੂਜੇ ਚ ਸਾਲਾ ਲੋਚ ਨਹੀਂ ਮੇਰਾ ਮੀਡੀਅਮ ਚ ਤੁਰੂਗਾ ਮੀਡੀਅਮ ਦੂਜਾ ਮੀਡੀਅਮ ਦੂਜਾ ਸਹੀ ਹੈ ਨਾ ਤੀਜੇ ਕਰਦਾ ਮੀਡੀਅਮ ਮੀਡੀਅਮ ਤੀਜਾ ਕਰਦਾ ਮੀਡੀਅਮ ਮੈਂ ਵੀ ਚੌਥਾ ਕਰਤਾ ਹੁਣ ਸਹੀ ਹੈ ਮੀਡੀਅਮ ਚੌਥੇ 'ਚ ਜਾਂਦਾ ਆਰਾਮ ਹੁਣ ਹਾਈ ਕਰ ਦਈਏ ਕੀ ਹੋ ਗਿਆ ਹਾਈ ਤੇ ਰੱਖਣਾ ਸਿੱਧਾ ਪੰਜਵੇਂ ਉਠਾਉਣੇ ਆ ਠੀਕ ਹੈ ਪੰਜਵਾਂ ਸਾਡੇ ਦਾ ਗੇਰੀ ਆਣੀ ਮੇਰੇ ਵਾਲੇ ਦਾ ਹਾਈ ਤੇ ਚੌਥਾ ਹੀ ਆ ਹੈਗਾ ਪੰਜਵੇਂ ਹਾਂ ਨਹੀਂ ਫੁੱਟ ਚੌਥਾ ਸਵਰਾਜ ਦੇ ਚਾਰ ਹੀ ਆ ਨਾ ਚੱਲ ਸਵਰਾਜ ਚੌਥੇ ਤੇ ਆ ਜੂ ਚੌਥਾ ਗੇਰ ਪਾ ਬੱਲੇ ਬੱਲੇ ਗਾਇਸ 1.9 ਕੇ ਹੋ ਗਏ 50 ਲਾਈਕ ਨਹੀਂ ਕਰਦੇ ਪਏ ਕੀ ਕਰਦੇ ਪਏ ਗਾਇਸ 500 ਬੰਦਾ ਦੇਖੀ ਜਾਂਦਾ 2000 ਲਾਈਕ ਕੰਪਲੀਟ ਕਰੋ ਜਲਦੀ ਹਾਈ ਤੇ ਕੀ ਕਰਾ ਹਾਈ ਤੇ ਆਪਾਂ ਹਾਈ ਤੇ ਚੌਥੇ ਦੇ ਹਾਈ ਤੇ ਚੌਥੇ ਦੇ ਚੌਥੇ ਤੇ ਤਾਂ ਜਾਂਦਾ ਹੈ ਮੇਰੇ ਵਾਲਾ ਇਦਾਂ ਦੁਰਦਾ ਰੁਕ ਬਾਈ ਬਰਾੜ ਰੁਕ ਬਾਈ ਓਕੇ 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 ਪਿੱਛੇ ਆਉਡੀ ਆ ਗਈ ਤੇਰੇ ਵਿੱਚ ਵੱਜੂ ਕੋਈ ਨਹੀਂ ਵੱਜੂ ਨਹੀਂ ਮੇਰੇ ਵਿੱਚ ਹੀ ਵੱਜੂਗੀ ਇਹ ਇੱਥੇ ਰੁਕ ਗਈ ਹਾਂਜੀ ਹਾਂਜੀ ਇਹ ਮੈਂ ਕਰੂੰਗਾ 1 2 3 ਫੇਸ ਚੇਕ ਕਰਾਂਗਾ ਠੀਕ ਹੈ ਓਕੇ ਸਿੱਧਾ ਹੀ ਜਾਣਾ 2 ਹਾਂ 3 ਲੈ ਤੂੰ ਗੇਅਰ ਚੇਂਜ ਕਰਤੇ ਹੁਣ ਫ੍ਰੀ ਦੇਖ ਲੋ ਚੱਲੀ ਜਾਂਦੀ ਆਪਾਂ ਚੌਥੇ ਤੇ ਉਹ ਵਿੱਚ ਮਾਰਿਆ ਭਰਾ ਮੈਂ ਦਿੱਤਾ ਹੁਣੇ ਗੇਅਰ ਚੇਂਜ ਕੀਤੇ ਲੱਗਦੇ ਬਈ ਕਰ ਲੈ ਹਾਈ ਤੇ ਬਈ ਪੈਂਦਾ ਸਾਡਾ ਮੀਡੀਅਮ ਚ ਸਹੀ ਤੁਰਦਾ ਬਈ ਹਾਈ ਤੇ ਪੰਜਵੇਂ ਤੇ ਕਰਦਾ 36 ਦੀ ਦਾ ਹੁੰਦਾ ਝੋਟਾ ਇਹਦਾ ਹੀ ਝੋਟਾ ਹੈ ਬਈ ਮੈਂ ਤਾਂ ਕਿਤੇ ਹੋਰ ਨਾ ਵੀ ਟੈਂਡਰ ਤੋਂ ਦੇਖਿਆ ਉਹ ਕੋਈ ਬੰਦ ਨਹੀਂ ਕੋਈ ਆਪੇ ਆ ਗਿਆ ਹੁਣ ਸਹੀ ਉਹ ਆ ਕੀ ਹੋ ਗਿਆ ਸੀ ਮੀਡੀਅਮ ਚੌਥੇ ਤੇ ਵਧੀਆ ਜਾਂਦਾ ਬਾਈ ਸਵਰਾਜ ਮੀਡੀਅਮ ਚੌਥੇ ਤੇ ਸਹੀ ਹੈ ਯਾਰ ਹਾਂ ਪੂਰਾ ਨਾਲੇ ਵਧੀਆ
2000 ਕੰਪਲੀਟ ਵੈਰੀ ਗੁੱਡ ਯਾਰ ਵੈਰੀ ਗੁੱਡ ਲੈਟਸ ਗੋ ਆ ਦੇਖ ਮੀਡੀਅਮ ਚੌਥੇ ਤੇ ਆਰਾਮ ਨਾਲ ਬੁੱਕਦਾ ਪਿਆ 2000 ਹੋ ਗਏ ਤੇ 2500 ਵੀ ਕਰ ਲੋਗੇ ਨਹੀਂ ਤੂੰ ਤਾਂ ਹੁਣ ਕਰਨੇ ਪੈਣੇ ਆ ਬਾਈ ਹੁਣ ਜੇ 2000 ਤੱਕ ਆ ਗਏ ਆਪਾਂ ਖਿੱਚ ਕੇ ਰੱਖੋ ਕੰਮ ਜ਼ੋਰ ਲੱਗਿਆ ਪਿਆ ਤੇ ਟਰੈਕਟਰਾਂ ਦਾ ਆਹੀ ਆਹੀ ਸੀ ਨਾ ਨਿਊਜ਼ੀਲੈਂਡ ਭਾਈ ਯਾਰ ਕਰੀਬ ਤੁਸੀਂ ਮਗਰ ਛੱਡ ਕੇ ਯਾਰ ਆਏ ਆਏ ਕਰੋਗੇ ਤੁਸੀਂ ਕਰੀਬ ਛੱਡ ਜਾਓਗੇ ਮਗਰ ਉਹ ਅੱਗੇ ਗੱਡੀ ਆ ਗਈ ਉੜ ਗਿਆ ਬ੍ਰਾਂਡ ਕੱਚੇ ਲਾਤਾ ਕੱਚੇ ਹੀ ਲੋੜਾ ਪੈਣਾ ਸੀ ਮੇਰੇ ਸਾਲੇ ਅੰਨੇ ਓਏ ਗੱਡੀ ਵਾਲਿਆ ਉਹਦੇ ਵਿੱਚ ਵੱਜੀ ਵੱਜ ਗਈ ਮੇਰਾ ਸਹੀ ਤਾਂ ਮੇਰਾ ਚੌਥੀ ਹਾਈ ਚੱਲਦਾ ਹੈ ਪੰਜਵੇਂ ਦਾ ਦੱਬ ਜਾਂਦਾ ਪੰਜੇ ਹਾਂ ਦੱਬ ਜਾਂਦਾ ਆ ਕੀ ਕਰੀ ਜਾਂਦਾ ਗੱਡੀ ਕਿਹੜੇ ਪਈ ਜਾਂਦਾ ਗੇੜੇ ਪੈ ਗਿਆ ਜੀ ਮੈਂ ਇੱਥੇ ਨਹੀਂ ਹਾਈ ਚੌਥੇ ਤੇ ਆ ਬਾਈ ਆਪਾਂ ਇਹ ਤਾਂ ਐਨੀਮਲ ਡੀਲਰ ਹੈ ਹਾਈ ਚੌਥੇ ਚ ਆਵਾਜ਼ ਹੀ ਨਹੀਂ ਹੁੰਦੀ ਪਹਿਲੇ ਦੀ ਹਲੇ ਮੈਂ ਪੁੱਛ ਕੇ ਆਉਂਦਾ ਰੈਲਾ ਬਹੁਤ ਚੱਲਦਾ ਰੁਕ ਲਓ ਗੱਡੀਆਂ ਰੁਕ ਲਓ ਇੱਥੇ ਮੈਂ ਪੁੱਛ ਕੇ ਆਉਂਦਾ ਆ ਗਏ ਆ ਗਏ ਆ ਗਏ ਭਾਰ ਨੂੰ ਇੱਥੇ ਲਾਈਏ ਹੁਣ ਦੇਖੀ ਭਾਰ ਲਾਤਾ ਨਾ ਹੁਣ ਦੇਖੀ ਟਰਾਲੀ ਆਹੋ ਦੇਖੀ ਹੁਣ ਦੇਖੀ ਭੈਣ ਚੋਦ ਪੈ ਜਾ ਟਰਾਲੀ ਸਿੱਧੀ ਸਿੱਧੀ ਕੱਕ ਲੈ ਹਾਂ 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 ਮੇਰਾ ਤਾਂ ਦੇਖਿਆ ਰੋਜ਼ਾ ਹੁਣ ਨਾ ਲੋ 'ਚ ਕਰਕੇ ਚਲਾਉਂਦੇ ਹੁਣ ਪਤਾ ਲੱਗ ਗਿਆ ਨਾ ਲੋ ਲੂ ਦਾ ਆਪਣੇ ਲੋ ਪਹਿਲਾਂ ਲੋ 'ਚ ਹੁਣ ਵੀ ਨਹੀਂ ਚੱਲਣਾ ਕਿਹੜੀ ਚੱਕੀ 'ਚ ਚੱਲੂਗਾ ਲੋ ਤੀਜਾ ਬਾਈ ਸਾਡੇ ਨਾਲ ਹੀ ਬੈਠਾ ਆ ਕੀ ਕਹਿੰਦੇ ਹੁੰਦੇ ਆ 855 ਜੀ ਨੇ ਚਲਾਇਆ ਸਭ ਤੋਂ ਜ਼ਿਆਦਾ ਸਾਡੇ ਆ 'ਚ ਕਹਿੰਦਾ ਲੋ ਤੀਜੇ 'ਚ ਚੱਲੂਗਾ ਚੱਲ ਪਿਆ ਹੈ ਨਹੀਂ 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 ਇੱਧਰ ਹੀ ਲਾ ਦਈਏ ਚੜ ਗਏ ਲੋ ਚੌਥਾ ਆ ਜਾਂਦਾ ਬੱਕਦਾ ਭੈਣ ਚਲਾਤਾ ਨੀ ਸਿੱਧਾ ਵੀ ਜਾਂਦਾ ਨਾ ਉਹ ਥੱਲੇ ਲੈ ਗਿਆ ਉਹ ਜਿਹਦਾ ਫੜ ਕੇ ਥੱਲੇ ਮੈਂ ਜਾਣ ਕੇ ਵੜਿਆ ਏ ਮੈਂ ਤੇ ਨੇਤਾ ਜੀ ਬੈਗਣਾ ਚੜਾ ਕੇ ਦੇਖੋ ਇੱਥੇ ਟਰਾਲੀ ਇੱਥੇ ਲਾ ਦੀ ਭਾਰ ਲੈ ਆਈਏ ਦੂਜੀ ਹਾਈ ਚ ਭਾਰ ਪਾ ਲਈਏ ਮੁੰਡੇ ਭਾਰ ਤੋਂ ਬਿਨਾ ਮਾੜਾ ਟਰੈਕਟਰ ਹਲਕਾ ਨਾ ਉਹ ਆ ਕੀ ਹੋ ਗਿਆ ਆਹ ਗੇਰ ਏਦਾਂ ਦੇ ਇਹਦੇ ਉਹ ਚੜਦਾ ਨੀ ਪਿਆ ਮੈਂ ਤਾਂ ਪੱਗੇ ਲੈ ਲਿਆ ਗੇਰ ਉਹ ਗੇਰ ਵਾਲਾ ਕੰਮ ਸਹੀ ਆ ਉਹਦਾ ਗੇਰ ਵਾਲਾ ਹੋਵੇ ਨਾ ਸਿਸਟਮ ਆਪਣਾ ਕੋਲ ਵਧੀਆ ਓਕੇ
ਆ ਦੇ ਭਾਈ ਮਗਰੋਂ ਭਜਾ ਕੇ ਲਿਆ ਚੜ ਤੂ ਮੇਰੇ ਨਾਲ ਨਹੀਂ ਚੜਦਾ ਗੱਲ ਆਵੇ 855 ਦੇਖੀ ਜਾਂਦੇ ਹੁਣ ਤੈਨੂੰ ਚਾੜ ਕੇ ਦਿਖਾਉਨੇ ਆ ਅਸੀਂ ਰੋਏ ਜਾ ਅਸੀਂ ਟਰਾ ਸੰਨੀ ਤੂੰ ਵੀ ਆ ਜਾ ਚੋ ਫੇਰ ਤਾਂ ਜਿਹੜਾ ਜਾਂਦਾ ਕਲੰਨ ਬੰਦੇ ਜਮਾ ਇਧਰੋਂ ਇਧਰੋਂ ਨਾ ਇੱਥੇ ਜਾ ਕੇ ਫੇਰ ਚਾੜ ਕੇ ਦੇਖਣਾ ਜਾ ਪੈਪ ਵੱਲ ਨੂੰ ਉਹ ਬਈ ਦੱਬ ਗਿਆ ਭੈਣ ਚੋ ਕਿੱਲਾ ਪੈਪ ਵੱਲ ਨੂੰ ਜਾ ਖੜ ਜਾ ਪਿੱਛੇ ਲੈ ਆਉਂਦੇ ਮੈਨੂੰ ਆ ਜਾ ਭਾਈ ਟਰਾਲੀ ਪੈ ਗਈ ਆ ਲੈਟਸ ਗੋ ਗੁੱਡ ਨਾਈਟ ਕੋਣ ਸਾਰੇ ਆਈ ਪਹਿਲਾ ਹਾਈ ਪਹਿਲਾ ਹਣਾ ਪਹਿਲਾ ਢਾਲੇ ਵਾਲ ਨੇ ਕਿਹਾ ਸੀ ਇੱਥੋਂ ਚੜਾਉਣਾ ਹਨਾ ਹਾਂਜੀ ਥੱਲੇ ਵੜ ਕੇ ਹਾਂ ਕਿੱਧਰ ਜਾਈ ਜਾਂਦਾ ਬਰਾੜਾ ਤੇਰਾ ਰਹਿ ਜੂ ਕੰਮ ਉੱਤੇ ਨਹੀਂ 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 ਆ ਦੇ ਬਸ ਚੱਲ ਚੜ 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 ਗੱਲ ਬਾਅਦ ਚ ਸਾਡੀ ਚੜ ਗਿਆ ਸਿੱਧਾ ਨਹੀਂ ਚੜਦਾ ਤੂੰ ਟੀਡਾ ਦਾ ਚੜਾਇਆ ਨਹੀਂ ਸਿੱਧਾ ਨੀ ਉਹ ਟੇਢਾ ਚੜੂਗਾ ਲੋ ਕਰੀਏ ਪਾਸੇ ਕਰ ਲੈਂਦੇ ਕਾਰ ਵਾਲਾ ਡੋਕੂ ਵਿੱਚ ਬਰਾਡ ਬਈ ਜਿਹੜਾ ਸਿੱਧਾ ਹੋ ਗਿਆ ਤਾਲੂ ਦੇਖ ਮੈਂ ਸਿੱਧਾ ਹੀ ਚੜਾਉਂਦਾ ਸੀ ਨਾ ਚਲੋ ਮੈਂ ਵੀ ਸਿੱਧਾ ਟਰਾਈ ਕਰਦਾ ਮੈਂ ਵੀ ਟਰਾਈ ਕਰਦਾ ਇੱਕ ਯੂਜ਼ ਲੋ ਗੇਅਰ ਮੂਵ ਭਾਈ ਜੀ ਹਮਕੋ ਬਤਾ ਰਹੇ ਹੋ ਭਾਈ ਔਖਾ ਕੰਮ ਆ ਅਰਜੁਨ ਲੈ ਕੇ ਆਓ ਭਾਈ ਲਿਆਉਣੇ ਆ ਅਰਜੁਨ ਤੇਰਾ ਭਾਈ ਆਉਂਦਾ ਤਾਂ ਲੈ ਘਰ ਜਾ ਅਕਸ਼ਰ ਲੈ ਉਹ ਦੇਖੋਗਾ ਉਹ ਦੇਖੋਗਾ ਹਾਏ ਓਏ ਹੋ ਜਾਂਦਾ ਪਹਿਲਾਂ ਹੋ ਜਾਣਾ ਪਤਾ ਕਿੱਦਾਂ ਹੋ ਜਾਣਾ ਚੜ੍ਹ ਜਾਣਾ ਰੋਜ਼ ਪਿੱਛੋਂ ਲਿਆ ਕੇ ਨਾ ਚੜ੍ਹ ਜਾਣਾ ਆਰਾਮ ਨਾਲ ਹੁਣ ਦੇਖੀ ਹੁਣ ਦੇਖੀ ਹਾਈ ਚ ਚੜ੍ਹਦਾ ਕਿੰਨੇ ਵਜੇ ਸਿੱਧਾ ਔਖਾ ਸਿੱਧਾ ਔਖਾ ਹੈ ਸਿੱਧਾ ਔਖਾ ਸਿੱਧਾ ਔਖਾ ਭੈਣ ਚ ਟਰਾਲੀ ਫਸ ਗਈ ਸਹੀ ਗੱਲ ਆ ਟਰਾਲੀ ਸਹੀ ਗੱਲ ਲੋ ਚੌਥੇ ਤੇਰੇ ਭਾਈ ਦਾ ਤਾਂ ਪਹਿਲਾਂ ਹੀ ਇੱਥੇ ਚੱਕਿਆ ਗਿਆ ਮੈਂ ਤਾਂ ਚੜਿਆ ਵੀ ਨਹੀਂ ਕਿਸੇ ਪਾਸੇ ਸੂ ਪਹਿਲੇ ਚੱਕਿਆ ਗਿਆ ਓ ਭਾਈ ਕਿੱਧਰ ਪੱਗਾ ਦਵਾ ਤਾਂ ਢਲ ਜਾਂਦੇ ਮੈਂ ਵੀ ਆ ਗਿਆ ਭਾਰ ਘੱਟ ਆ ਯਾਰ ਮੂਰੇ ਭਾਰ ਘੱਟ ਆ ਮੇਰਾ ਤਾਂ ਬੰਦ ਗਿਆ ਇੱਥੇ ਤੇ ਹਣਾ ਮੂਰੇ ਭਾਰ ਘੱਟ ਆ ਚੜ੍ਹਦਾ ਵਿੱਚ ਡੁੱਬਿਆ
ਪਾਸੇ ਲੈ ਜਾ ਨਿਊਜ਼ੀਲੈਂਡ ਮਸਾ ਸਪੀਡ ਖਿੱਚੀ ਸਾਡੇ ਵਾਲੇ ਨੇ ਯਾਰ ਘੁੰਮ ਜੇ ਜਾਂਦੀ ਹੈ ਨਾ ਸਿੱਧੀ ਹੋਵੇ ਟਰਾਲੀ ਨਾ ਕੱਢਣਾ ਯਾਰ ਇੱਥੋਂ ਕੱਢਣਾ ਚੜ ਗਿਆ ਚੜ ਗਿਆ ਆਪਣੇ ਵਾਲਾ ਵੀ ਚੜ ਗਿਆ ਸ਼ੁਕਰ ਥੋੜਾ ਟੇਢਾ ਕਰਕੇ ਚੜ ਹੁੰਦਾ ਟੇਢਾ ਕਰਕੇ ਚੜ ਥੋੜਾ ਜਿਹਾ ਟੇਢਾ ਕਰਕੇ ਨਾ ਕਿਉਂਕਿ ਹੌਕੀ ਜੀ ਸਹੀ ਰਵੇ ਨਾ ਟਰਾਲੀ ਦੀ ਫਿਰ ਗੱਲ ਬਣਦੀ ਬਾਈ ਇੱਧਰੋਂ ਲੈ ਕੇ ਆਉਂਦੇ ਬਰਾੜ ਵੀ ਇੱਧਰੋਂ ਲੈ ਕੇ ਆਉਂਦੇ ਮੀਡੀਅਮ ਚੌਥਾ ਭੈਣ ਹੈਲੋ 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 ਕੀ ਹਾਲ ਹੈ ਬਈ ਸਾਰਿਆਂ ਦੇ ਵਧੀਆ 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 ਹਾਂਜੀ ਬਾਈ ਕੀ ਹਾਲ ਚਾਲ ਆ ਵਧੀਆ ਬਈ ਬਰਾੜ ਬਈ ਕੀ ਹਾਲ ਚਾਲ ਆ ਸਾਰਿਆਂ ਦੇ ਦਿਲ ਗੁੱਡ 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 ਜਾਲੇ ਟੈਕਟ ਟੋਟਰ ਅੱਜ ਫਿਰ ਗੁਰਜੋਤ ਜੋਰ ਹੁਣ ਨਾ ਬਾਈ ਸਹੀ ਗੱਲ ਆ ਹੁਣ ਹੁਣ ਸਿੱਧਾ ਚੜਾਉਣਾ ਇਹ ਗੋਆ ਵੀ ਛੱਡੂਗਾ ਹੌਲੀ ਹੌਲੀ ਰੁਕ ਜਾ ਸੰਨੀ ਵਾਲਾ ਮੋੜ ਤੇ ਕੀ ਹੋ ਗਿਆ ਮੈਨੂੰ ਗੇਰਾਂ ਦਾ ਭੁਲੇਖਾ ਪੈਂਦਾ ਨਾ ਮੇਰਾ ਸਾਰੇ ਡਬਲ ਚੂ ਦੇ ਪਿੱਛੇ ਹੁੰਦਾ ਹੁਣ ਬੈਗ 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 ਲੈ ਜਾ ਰੋਜ਼ ਰੋਜ਼ ਹੁਣ ਲਾਸ਼ ਮਾਰ ਗਿਆ ਸਾਈਡ ਤੋਂ ਦੀ ਕੱਢ ਦੇਣਾ ਆਪਾਂ ਬਸ ਯਾਰ ਹਾਈ ਤੀਜਾ ਬੈਸਟ ਆ ਦੂਜੇ ਨੇ ਕੱਲਾ ਕੱਲੇ ਹੀ ਹੋਵੇ
ਉਹ ਮੁੰਡੇ ਕਿੱਥੇ ਪੰਗਾ ਨਾ ਲਿਆ ਹੋਵੇ ਚੱਲੇ ਚਲੋ ਆਲੂ ਵੇਚੀਏ ਭੈਣ, ਆਲੂ ਗਲ ਕੇ ਪੱਦਾ ਦਾ ਮੁਸ਼ਕ ਮਾਰਨ ਲੱਗ ਗਈ। ਸਹੀ ਗੱਲ ਆ, ਇਹਨੂੰ ਵੇਚਣ ਚੱਲੋ ਜਿਹਨੂੰ ਦੁਕਾਨ ਦਾ ਪਤਾ ਹੈ ਕਿੱਧਰ ਪਾਈ ਬੈਠੇ। ਚਲੋ ਸੰਨੀ ਪਤਾ ਰਸਤੇ ਦਾ, ਸਿੱਧਾ ਨਹੀਂ ਚੜ੍ਹਨਾ। ਸਹੀ ਗੱਲ, ਸਿੱਧਾ ਔਖਾ ਬਾਈ। ਦੂਜੇ ਟਰੈਕਟਰ ਚੜ੍ਹ ਜਾਣੇ ਆ ਬਾਹਰਲੇ ਜਿਹੜੇ ਵੱਡੇ ਹੁੰਦੇ, ਮੈਨੂੰ ਲੱਗਦਾ ਛੋਟੇ ਟਾਇਰਾਂ ਵਾਲੇ। ਸ਼ਾਇਦ ਮੈਨੂੰ ਲੱਗਦਾ ਦੂਜਾ ਵੀ ਚੜ੍ਹ ਜੂਗਾ, ਜੋਂਡੀਅਰ ਮੋਟੇ ਟਾਇਰਾਂ ਵਾਲਾ। ਚੱਲ ਸੰਨੀ, ਚੱਲ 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 ਚਲੋ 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 ਆਦੀਏ ਹਣ ਕਰਤਾ ਚੁੱਪ। ਇਹ ਗੱਲ ਦਾ ਜੋ ਚੁੱਪਾ ਹੀ ਨਹੀਂ ਪਰ ਮੀਡੀਅਮ ਤੀਜਾ ਚੌਥੇ ਚ ਵਧੀਆ ਜਾਂਦਾ ਯਾਰ, ਚੌਥੇ ਚ ਪਾ ਲਓ, ਮੀਡੀਅਮ ਚੌਥਾ ਵਧੀਆ ਆਰਾਮ ਨਾਲ ਬੁੱਕ ਜਾਂਦਾ। ਗੱਲ ਰੋਕਣਾ ਰੋਕਣਾ ਬ੍ਰੇਕ ਨਾ ਲਈ ਇੱਥੇ ਢਲਾਣ ਗਾ ਚੜਾਈ ਆ ਗਈ। ਉਹੀ ਕਹਿੰਦਾ ਢਲਾਣ ਆ ਰਹਿੰਦੇ ਬਸ ਯੋ, ਰੋਕੀ ਨਾ ਜਾਂਦੇ ਜਾਂਦੇ ਪਤਾ ਨਹੀਂ ਬਾਈ। ਆਪਾਂ ਤੀਜਾ ਕਰਤਾ, ਤੀਜਾ ਕਰ ਲਿਆ, ਛੋਟਾ ਕਰਤਾ ਮੈਂ ਚੌਥੇ ਤੇ ਲਈ ਜਾਣਾ ਮੀਡੀਅਮ ਤੇ ਰੋਕ ਕੇ ਹੋਣਾ ਕਿਤੇ ਵੀ। ਨਹੀਂ ਨਹੀਂ ਆਪੀ ਰੋਕ ਜਾਣਾ ਅੱਗੇ ਜਾ ਕੇ ਸੰਨੀ, ਇਹ ਚੱਕਰ ਹੋਇਆ। ਹਾਂ ਸੋ ਪੰਜ ਦਾ ਬਿੱਲੀ ਤੇਰਾ ਯਾਰ ਕੁੜੇ, ਉਹੀ ਤਾਂ ਗੱਲ ਆ ਬਾਈ। ਨਹੀਂ ਯਾਰ ਹੁਣ ਆਪਾਂ ਵੇਚ ਕੇ ਆਈਏ ਯਾਰ, ਬਹੁਤ ਹੋ ਗਿਆ ਭੈਣ ਦੇ ਸਿਰੇ। ਉੱਨੀ ਵਾਲਾ ਫੋੜੋ ਉਹ ਬਾਈ ਹੋ ਗਿਆ ਰੱਬ ਵਾਲੇ ਨੂੰ ਸਦ ਸੰਨੀ ਕੱਚਾ ਹੀ ਬਾਈ, ਇੱਧਰ ਨੂੰ ਲਿਆ ਕਿੱਧਰ ਵਾੜ ਲਿਆ ਤੂੰ। ਲੈ ਹੈਲਪ ਕਰੀਏ ਇਹਦੀ ਬਾਈ, ਆ ਇੰਨੀ ਢਲਾਨ ਨਹੀਂ ਚੜ੍ਹਦਾ, ਸ਼ਾਬਾਸ਼ ਤੇਰੇ ਬਾਈ ਯਾਰ। ਹੁਣ ਜੇ ਅਸੀਂ ਵੀ ਪਿੱਛੇ ਲੈ ਕੇ ਫਿਰ ਕੰਮ ਖਰਾਬ ਆ, ਬਸ ਇਹ ਹੁਣ ਆਪਾਂ ਲਈ ਜਾਣਾ ਕੁਦਾਂ ਲਿਬੜ ਗਿਆ। ਉਹ ਸਹੀ ਆਪਾਂ ਜਗ੍ਹਾ ਤੇ ਲੈ ਕੇ ਆਉਣੀ ਆ ਲਾਉਣੇ ਆਲੂ ਆਪਾਂ। ਓਕੇ ਚਲੋ ਬਾਈ, ਘਰ ਘਰ ਚੱਲੀ ਗੱਲ। ਉਹ ਆ ਕਿੱਧਰ ਲੈ ਗਏ? ਸ਼ਾਬਾਸ਼ ਤੇਰੇ, ਹਾਈ ਪਾਲ ਗਏ ਹੁਣ, ਹਾਈ ਚੌਥੇ ਚ ਸਾਲੀ ਲੋ ਕਿੱਦਾਂ ਰਹੂਗਾ ਚੌਥਾ, ਲੋ ਚੌਥਾ ਕਿੱਦਾਂ ਹਾਈ ਤੀਜਾ। ਗੱਲ ਵੇਚਣੀ ਆ ਟਰਾਲੀ, ਮੂਧੀ ਕਰਨੀ ਆ, ਹਾਈ ਤੀਜਾ ਵੀ ਸਹੀ ਰਹਿੰਦਾ ਇਹਦੇ ਲਈ, ਆਰਾਮ ਨਾਲ ਜਾਂਦਾ।
ਹੈਗਾ ਕੁਝ ਤੇ ਜਗਾੜ ਮਿੰਟ ਟਰਾਲੀ ਮੂਦੀ ਕਰਨ ਵਾਲਾ ਹੋ ਰਿਹਾ ਸੱਜੇ ਪਾਸੇ ਪੂਰੀ ਪੂਰੀ ਟਰਾਲੀ ਪਰ ਇੱਥੇ ਮੂਦੀ ਕਰਨ ਥੱਲੇ ਸ਼ਟਰ ਜਿਹਾ ਤਾਂ ਲੱਗਿਆ ਨਹੀਂ ਟਾਰਗੇਟ ਪਲੇਸ ਲੱਗ ਗਿਆ ਮੇਰੇ ਤੋਂ ਕਿੱਥੇ ਲੱਗਿਆ ਲਾ ਦਈਏ ਇੱਥੇ ਮੈਂ ਤਾਂ ਕਹਿੰਦਾ ਲਾ ਦਈਏ ਇੱਥੇ ਯਾਰ ਸੰਨੀ ਕਿੱਧਰ ਵੜਿਆ ਫਿਰਦਾ ਸੰਨੀ ਤਾਂ ਨਿਕਲਿਆ ਨਹੀਂ ਫੂਡ ਓਏ ਇੱਥੇ ਲਾ ਦਈਏ ਫਿਰ ਇੱਥੇ ਯਾਰ ਮੇਰੇ ਹਿਸਾਬ ਨਾਲ ਨਹੀਂ ਲੱਥਣ ਆਣੀ ਯਾਰ ਰੈਸਟੋਰੈਂਟ ਜਾਂ ਇਹ ਕਿੱਥੇ ਵਿਕ ਸਕਦੇ ਆਲੂ ਯਾਰ ਭੈਣ ਯਾਰ ਇਹਨਾਂ ਨੂੰ ਪਤਾ ਨਹੀਂ ਰੋਜ਼ ਆਲੂ ਕਿੱਥੇ ਵੇਚ ਸਕਦੇ ਪਹਿਲੇ ਆਪਾਂ ਹਾਂ ਕਿਹੜੀ ਆ ਕ੍ਰੋਸ ਮੈਪ ਆ ਰਿਹਾ ਜਿੱਥੇ ਕਿੱਥੇ ਡਿਲੀਵਰੀ ਕਰ ਸਕਦੇ ਇਹਨਾਂ ਦੀ ਗ੍ਰੇਨ ਵੈਸਟ ਸੀਲੋ ਉਹ ਗ੍ਰੇਨ ਵੈਸਟ ਸੀਲੋ ਚ ਵਿਕਣਗੇ ਬਾਈ ਮੇਰੇ ਖਿਆਲ ਚ ਪੱਕਾ ਅੱਛਾ ਹਾਂ ਮੇਬੀ ਕਿਉਂ ਆ ਵੀ ਇੱਕ ਗਰੋਸਰ ਵਾਈ ਮਾਰਟ ਇਹ ਤਾਂ ਮੈਨੂੰ ਦੁਕਾਨ ਲੱਗਦੀ ਹੈ ਕੋਈ ਨਹੀਂ ਨਹੀਂ ਇਹ ਤਾਂ ਦੁਕਾਨ ਹੈ ਤੇ ਕਹਾਂ ਕੀ ਆ ਗ੍ਰੇਨ ਪੂਲ ਈਸਟ ਕੀ ਨਾਮ ਸੀ ਤਾਂ ਸੀਲੋ ਸੀਲੋ ਚ ਵਿਕਣਗੇ ਗ੍ਰੇਨ ਵੈਸਟ ਸੀਲੋ ਖੜ ਜਾ ਰੁਕੋ ਰੁਕੋ ਹੁਣ ਫਿਰ ਜਾਣਾ ਪੈਣਾ ਉੱਥੇ ਮੁੰਡਾ ਕੀ ਬਣੂਗਾ ਬਾਈ ਸਾਡੇ ਆਲੂ ਵਿਕ ਜਾਣਗੇ ਅੱਜ ਕਿ ਨਹੀਂ ਭੈਣ ਦੀ ਸ਼ਕੀਤੇ ਆ ਵੇਖ ਟਰੈਕਟਰ ਦਾ ਕੀ ਹਾਲ ਕੀਤਾ ਪਿਆ ਬਾਈ ਇਹ ਜੋਨਸ ਫਾਰਮ ਮਾਰਕ ਫਾਰਮਰਸ ਮਾਰਕੀਟ ਪਾ ਲੂ ਮੈਪ ਚ ਤੇਰੇ ਪਿੱਛੇ ਜਾਵਾਂਗੇ ਤੂੰ ਜਿੱਧਰ ਜਾਏਂਗਾ ਹੋਰ ਅਸੀਂ ਇਕੱਲੇ ਆਣੇ ਆ ਬਾਈ ਆਪਦੇ ਦਾ ਨੈੱਟ ਬੰਦ ਕਰਵਾ ਦੇ ਨਹੀਂ ਨਹੀਂ ਨੈੱਟ ਹੁਣ ਸਹੀ ਆ ਕਹਿੰਦੀ ਨੈੱਟ ਬੰਦ ਕਰ ਨੈੱਟ ਹੁਣ ਸਹੀ ਆ ਬਾਈ ਉਦੋਂ ਨੈੱਟ ਦਾ ਇਸ਼ੂ ਚੱਲਦਾ ਪਿਆ ਸੀ ਤਾਂ ਕਰਕੇ ਪਾਰਸ ਜੱਟ ਪ੍ਰੋ ਥੈਂਕ ਯੂ ਸੋ ਮੱਚ ਬ੍ਰਦਰ ਚਲੋ ਉਹਨਾਂ ਟਾਈਮ ਇਹ ਭਾਈ ਗੂਗਲ ਮੈਪ ਲਾਉਂਦੇ ਹਾਂ ਆਪਾਂ ਚੈਟ ਚੁੱਟ ਪੜ੍ਹ ਲੈਂਦੇ ਸਾਡੀ ਪਰ ਇੱਧਰ ਕੰਮ ਖਰਾਬ ਆ ਆਲੂ ਨਹੀਂ ਵਿਕਣ 'ਤੇ ਆਉਂਦੇ ਭੈਣ ਇੰਨੇ ਕਰ ਲਏ ਆ ਬਹੁਤ ਸਮ੍ਰਿਤ ਥੈਂਕ ਯੂ ਵੀਰੇ ਗੱਲ ਆ ਗਲਤ ਗਲਤ ਆ ਜੀ ਆਲੂ ਪਕਾਓ ਬਾਈ ਮੈਨੂੰ ਨਹੀਂ ਪਤਾ ਆਲੂ ਪਕਾਓ ਬਾਈ ਸਾਡੇ ਆਲੂ ਪਕਾਣੇ ਕਰੇ ਸੰਨੀ ਕਿੱਧਰ ਗਿਆ ਤੂੰ ਸੰਨੀ ਦੇ ਬੈਗੇ ਆਲੂ ਸੰਨੀ ਦੇ ਆਲੂ ਬੈਗੇ ਸੰਨੀ ਦੇ ਆਲੂ ਬੈਗੇ ਮੁੰਡਾ ਸੰਨੀ ਦੇ ਤਾਂ ਆਲੂ ਬੈਗੇ ਅਸੀਂ ਰਹਿ ਗਏ ਮਾਸ਼ਾ ਭਾਈ ਮਿਲ ਗਈ ਮਿਲ ਗਈ ਲੋਕੇਸ਼ਨ ਮਿਲ ਗਈ ਮਿਲ ਗਈ ਜਮਾ ਨੇੜੇ ਆਪਾਂ ਜਮਾ ਨੇੜੇ ਬਿਲਕੁਲ ਪਤਾ ਕਰਨਾ ਆਪਾਂ ਆ ਜਾਓ ਮੇਰੇ ਹਾਂਜੀ ਲੱਭ ਗਈ ਮਿਲ ਗਈ ਲੋਕੇਸ਼ਨ ਜਮਾ ਨੇੜੇ ਆਪਾਂ ਸੰਨੀ ਕਿੱਥੇ ਸੰਨੀ ਤਾਂ ਸੰਨੀ ਮੈਨੂੰ ਲੱਗਦਾ ਵੇਚ ਗਿਆ ਆਲੂ ਸੰਨੀ ਨੇ ਆਲੂ ਦੇ ਪਰੌਂਠੇ ਖਾਣੇ ਸੀ ਡੋਲ ਗਿਆ ਆਲੂ ਕੱਚੇ ਕੱਚੇ ਆਣਾ ਆਪਾਂ ਕੱਚੇ ਕੱਚੇ ਤੇਰੇ ਪਿੱਛੇ ਹੀ ਆ ਜਦੋਂ ਇੱਥੇ ਵੇਖਦੇ ਇੱਥੇ ਆਵਾਜ਼ ਘੱਟ ਹੁੰਦੀ ਆਇਆ ਨੀ ਪਹਿਲਾਂ ਚੱਕਾ ਕੀ ਹੋ ਗਿਆ ਧਾਲੀਵਾਲ ਬਾਈ ਸਟ੍ਰੀਮ ਬੰਦ ਕਰਕੇ ਚਲਾਇਆ ਕੀ 10% ਤੇ ਅੜ ਜਾਂਦੀ ਫਿਰ ਕਾਫੀ ਟਾਈਮ ਹੋ ਗਿਆ ਹੋਣਾ ਸਰਵਰ ਖੇਡਦੇ ਆ ਤੁਹਾਨੂੰ ਮੈਨੂੰ ਲੱਗਦਾ ਤਾਂ ਕਰਕੇ ਮੇਬੀ
ਆਜੋ ਬਰਾੜ ਸਾਹਿਬ ਆਜੋ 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 ਆ ਗਏ ਮੇਰਾ ਸਾਲਾ ਫਸ ਗਿਆ ਚੌੜੀ ਪਾ ਕੇ ਦੇਖ ਇੱਕ ਵਾਰ ਉਹ ਦੂਰ ਰਹਿ ਗਿਆ ਘਰੇ ਆ ਗਿਆ ਆਪਾਂ ਕੜੀ ਵੀ ਫਿਰਦੇ ਆਲੂ ਵਿੱਚ ਰਹਿ ਗਏ ਇੱਥੇ ਬਾਈ ਆ ਕੀ ਇੱਥੇ ਨਹੀਂ ਨਿਕਲਦਾ ਆਏ ਜਰਾ ਆਪਕੀ ਹੈਲਪ ਕਰੇ ਥੋੜ੍ਹਾ ਥੋੜ੍ਹਾ ਜਿਹਾ ਪਿੱਛੋਂ ਜੇ ਕਰਕੇ ਦੇਖਦਾ ਸਾਲਾ ਇੱਥੋਂ ਹੀ ਨਹੀਂ ਨਿਕਲਦਾ ਸੀ ਨਿਕਲ ਗਿਆ ਨਿਕਲ ਗਿਆ ਨਿਕਲ ਗਿਆ ਨਿਕਲ ਗਿਆ ਕਿੱਥੇ ਆ ਤੂੰ ਦੂਰ ਲੈ ਗਿਆ ਸੀ ਤੂੰ ਹਾਈ ਚੌਥੇ ਚ ਹੀ ਆ ਚੱਲ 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 ਜਲਦੀ ਬੈਠ ਚੱਲ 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 ਰੁਕ ਪਬਜੀ ਲਾਉਣੀ ਆ ਉਸ ਨਿਊ ਅਪਡੇਟ ਆਇਆ ਓਰੇ ਯਾਰ ਲਾ ਲਾਂਗੇ ਪਬਜੀ ਅਜੇ ਨੀ ਲਾਉਣੀ ਜਿਹਨੇ ਨਹੀਂ ਲਏ ਨਾ ਭੈਣ ਅੱਗ ਲਾ ਦੇਣੀ ਆਲੂਆਂ ਨੂੰ ਸਾਰਿਆਂ ਨੂੰ ਮੱਗਰ ਕੀ ਕੋਠੀ ਤੇ ਬੋਲਦੀ ਆਪਾਂ ਮੱਗਰ ਹਰਦੇ ਹਰਦੇ ਮਾਈ ਨੰਗਲ ਬਾਈ ਟਰੈਕਟਰ ਸਿਰਾ ਸਾਰੇ ਹੀ ਆ ਸਗਰਜੋਤ ਬਾਈ ਭੈਣ ਜੋ 60,000 ਕੁਇੰਟਲ ਆਲੂ ਸੰਨੀ ਰੋਟੀ ਖਾਣ ਗਿਆ ਅੱਲਾ ਮੈਂ ਡੰਪ ਕਰਾਂ ਕਰਤੀ ਗੱਲ ਸਾਲੇ ਮੇਰੇ ਲੈਂਦੇ ਵੀ ਨਹੀਂ ਪਏ ਉਹ ਉੱਥੇ ਆਈ ਜਾਂਦਾ ਵੀ ਆਲੂਆਂ ਰਿਟਰਨ ਕਰਨੇ ਟਰਾਲੀ ਮੂਧੀ ਕਿੱਦਾਂ ਹੋਣੀ ਮੈਨੂੰ ਇਹ ਦੱਸ ਦੇ ਬਾਅਦ 'ਚੋਂ ਆਪਾਂ ਬਾਅਦ 'ਚੋਂ ਦੇਖ ਲਾਂਗੇ ਆਈ ਨੱਪ ਕੇ ਆਉਂਦਾ ਨਹੀਂ ਆਪਸ਼ਨ ਇੱਥੇ ਆਈ ਦਾ ਤਾਣੀ ਮੇਰਾ ਸਾਲਾ ਕਿਹਾ ਗੱਲ ਦਾ ਬਈ ਢੇਰੀ ਲਾ ਦਿੰਦੇ ਆ ਆਪੇ ਲੈ ਢੇਰੀ ਲਾ ਦੇ ਤੇ ਸਹੀ ਗੱਲ ਗੱਲ ਲੱਗਦੀ ਢੇਰੀ ਓਏ ਬਈ ਢੇਰ ਵੀ ਲੱਗਦਾ ਹੈ ਨਾ ਜਾਂ ਤਾਂ ਮੈਨੂੰ ਲੱਗਦਾ ਭਈਏ ਜਿਹੜੇ ਵੇਚਣ ਆਏ ਆ ਨਾ ਆਲੂ ਇਹ ਸਾਲੇ ਗਲਤ ਸੀਜ਼ਨ 'ਚ ਵੇਚਣ ਆ ਗਏ ਸਹੀ ਗੱਲ ਅੱਜ ਬਾਈ ਮਾਲਕ ਹੈ ਨਹੀਂ ਸਹੀ ਗੱਲ ਲੇਸ ਬਣਾਉਣੇ ਆਲੂਆਂ ਦੇ ਯੈਸ ਯਾਰ ਯੈਸ ਯਾਰ ਟਰਾਲੀਆਂ ਇੱਥੇ ਛੱਡ ਜਾਂਦੇ ਹਾਂ ਜੇ ਲੈਣੇ ਹੋਣੇ ਮੇਰੇ ਸਾਲੇ ਲੈ ਲੈਣਗੇ ਟਰੈਕਟਰਾਂ ਨੂੰ ਛੱਡਾਂ 'ਚ ਲਾਈਏ ਧੋਈਏ ਅਤੇ ਚੱਲੀਏ ਮੈਂ ਛੱਡਤੀ ਟਰਾਲੀ ਕਿਆ ਉਹ ਟਰੈਕਟਰ ਧੋਨੇ ਆ ਇੱਥੇ ਛੱਡ ਜਾਂਦੇ ਟਰਾਲੀ ਨੂੰ ਇੱਥੇ ਲੈ ਸਕਦੇ ਨਾ ਆਪਣੇ ਆਲੂ ਉਹ ਸੜਕ ਤੇ ਲੈ ਸਕਦੇ ਆਪਾਂ ਪ੍ਰੋਟੈਸਟ ਕਰਦੇ ਲਾ ਕੇ ਸੜਕ ਤੇ ਕਿੱਥੇ ਲੈਣਗੇ ਮੈਨੂੰ ਤਾਂ ਨਹੀਂ ਲੱਗਦਾ ਸੱਚੀ ਲੈ ਸਕਦੇ ਰੋਜ਼ਾ ਫਿਰ ਆ ਗਿਆ
ਭਾਈ ਪਲੀਜ਼ ਕਮੈਂਟ ਪੜ ਲੈ ਭਾਈ, ਪੜਤੇ ਪੜਤੇ ਅੰਚੂ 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 ਕੋ ਦੋ ਮਿੰਟ ਪਹਿਲੇ ਪ੍ਰੋਟੈਸਟ ਕਰਨੇ ਦੋ ਹਮੇ ਹਣਾ ਭਾਈ, ਪਹਿਲੇ ਪ੍ਰੋਟੈਸਟ ਕਰਨਾ ਹੈ ਹਮਕੋ ਕਿ ਆਲੂ ਕਿਉਂ ਨਹੀਂ ਲੇਤੇ ਪੈਣ ਕੇ ਟਕੇ, ਕਿਆ ਹਮਾਰੇ ਆਲੂ ਮੇ ਕੀੜੇ, ਕਿਆ ਵਾਲੇ ਆਲੂ ਮੇ ਕਿਲੇ ਹੈ। ਸਹੀ ਗੱਲ, ਆ ਕੇ ਲਾ ਕੇ ਲਾ ਲਾਤੇ ਆ ਗਿਆ ਮੈਂ ਵੀ ਆਲੂਆਂ ਦੇ ਆਲੇ, ਅੱਜ ਤੋਂ ਬਾਅਦ ਆਲੂ ਦੀ ਖੇਤੀ ਨਹੀਂ ਕਰਨੀ ਬਈ, ਸਿੱਧੀ ਗੱਲ। ਨੀਚੇ ਡਿਸਕ੍ਰਿਪਸ਼ਨ ਦਾ ਲਿੰਕ ਪਿਆ, ਤਾਲੀਆਂ ਰੱਖੀਆਂ ਨਹੀਂ ਹੋਈ, ਉਹਨਾਂ ਨੂੰ ਜਾ ਕੇ ਤੰਗ ਕਰੋ ਗੱਲ। ਉਹ ਖੜਾ ਤੂੰ ਆ ਗਿਆ ਆ ਗਿਆ ਆ ਗਿਆ ਲਾ ਤੀ ਮੈਂ ਤਾਂ ਕਿਆ ਪਿਆ ਇਹਨਾਂ ਨੂੰ ਆ ਤੂੰ ਆਓ ਸਰ ਜੀ ਉਤਾਰ ਦੋ ਯਹਾਂ ਪੇ, ਸੜਕ ਕੇ ਥੋੜ੍ਹਾ ਉਸ ਪਾਰ ਉਤਾਰਨਾ ਹੈ। ਚੱਕ ਦੋ ਲੋਟ, ਚੱਕ ਦੋ ਲੋਟ, ਚੱਕ ਦੋ ਲੋਟ, ਬੈਕ ਕਰਕੇ ਬੈਕ ਕਰਕੇ ਇੱਥੇ ਚੱਕ ਦੋ, ਚੱਕ ਦੋ, ਥੋੜ੍ਹਾ ਪਿੱਛੇ ਕਰੋ, ਪਿੱਛੇ ਕਰੋ, ਪਿੱਛੇ ਕਰੋ, ਜਾਣ ਦੋ, ਆਈ ਤੋਂ ਹਨਾ ਜਾਣ ਦੋ, ਜਾਣ ਦੋ। ਹਾਂ ਕੰਟਰੋਲ ਪਲੱਸ ਆਈ, ਨੱਪ ਦੋ, ਨੱਪ ਦੋ, ਨੱਪ ਦੋ, ਐਂਡੀ ਆਲੂਆਂ ਦੀ ਪੀ ਤਾਂ ਪੂ ਆਲੂ ਲੈ ਦੜ ਦੇਣੇ ਬਈ, ਉਹ ਆ ਟਰਾਲੀ ਨੂੰ ਕਿਹੋ ਜਿਹੀ ਦੇਖਦੀ ਸੀ, ਟਰਾਲੀ ਕਿਹੋ ਜਿਹੀ ਦੇਖਦੀ ਸੀ ਬਾਈ, ਟਰਾਲੀ ਚੈੱਕ ਕਰਿਓ ਆਲੂ ਵਾਲੇ ਬਾਈ, ਪ੍ਰੋਟੈਸਟ ਹੋ ਗਿਆ ਆਲੂ ਲਾ ਕੇ ਸੜਕ ਤੇ ਮੁੰਡਿਆਂ ਨੇ ਨਾ ਵੇ ਮੁੰਡਿਆ ਨਾ ਤੇ ਆਲੂ ਯਾ ਯਾਰ ਭੈਣ ਦੀ ਸ਼ਿੱਕੀ ਆਲੂਆਂ ਦੀ ਖਾਲੀ ਤਾਂ ਬੜਾ ਬੁੱਕਦਾ ਸ਼ਾਬਾਸ਼ ਚੱਲ ਚੱਲ ਓਪ ਟੱਕਰ ਮਾਰਤੀ ਸੰਨੀ ਉਹ ਤੇਰੀ ਤੀ ਪਲਟ ਗਿਆ ਟਰਾਲੀ ਚੜ੍ਹ ਕੇ ਆ ਗਿਆ ਟਰਾਲੀ ਚੜ੍ਹ ਤੋ ਹੋ ਜਾਂਦਾ ਪਲਟ ਗਿਆ ਸੱਚ ਪਲਟ ਗਿਆ ਚੱਲ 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 ਨਿਕਲ ਜੂ ਹਾਂ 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 ਨਿਕਲ ਗਿਆ ਨਿਕਲ ਗਿਆ ਮੁੱਦੇ ਹੋ ਗਈ ਨਿਕਲ ਜੂਗਾ ਕਿ ਨਹੀਂ ਕੋਸ਼ਿਸ਼ ਨਿਕਲ ਗਿਆ ਨਿਕਲ ਗਿਆ ਨਿਕਲ ਗਿਆ ਚੱਲ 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 ਇੱਧਰ ਭੱਜ ਗਏ ਇੱਕ ਤੇਜ਼ ਵਾਲਾ ਹੈ ਆ ਜਿਹੜੇ ਪੁੱਛੇ ਪੁੱਛੇ ਬੈਕ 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 ਚਲੋ ਘਰੇ ਚਲ ਗਏ ਪੈ ਚੋ ਆਲੂ ਦੀ ਅਜੀ ਤੇ ਅਜੀ ਬੜਾ ਖੜਾ ਖੜਾ ਹੈ ਗੱਲ ਉਹ ਕਿੱਧਰ ਚਲਾ ਆ ਹੋ ਰਿਹਾ ਹਾਂ ਜੋ ਆਲੂਆਂ ਦੀ ਖੇਤੀ ਨਹੀਂ ਕਰਨੀ ਭਾਈ ਆਲੂ ਲੈਂਦੇ ਹੀ ਨਹੀਂ ਨਾ ਆਲੂ ਗਲ ਕੇ ਸਵਾਹ ਹੋ ਗਏ ਸਾਰੇ ਫਾਇਦਾ ਨਹੀਂ ਲਾਗੇ ਤੇ ਮੈਂ ਆਇਆ ਜੀ ਤੇ ਵੀ ਲੈਣੇ ਚੱਕਣ ਨੂੰ ਕੱਲ ਦਿਖਾਈ।
ਆ ਜੇਸੀਬੀ ਨਾਲ ਚੱਕ ਸਕਦੇ ਓ ਯਾਰ ਗੱਲ ਤੈਨੂੰ ਚਲਾਉਣਾ ਹੀ ਨਹੀਂ ਹੁੰਦਾ ਬਾਈ ਮੈਂ ਚੱਲਿਆ ਸਿੱਧਾ ਚੰਗਾ ਮਿਲਦੇ ਹੈ ਦੇਖੋ ਬਾਈ ਖਾ ਪੀ ਕੇ ਵਧੀਆ ਇੱਥੋਂ ਕਿੱਧਰ ਆਪਣਾ ਘਰ ਪੁੱਲ ਤੋਂ ਸਿੱਧਾ ਹੀ ਸੀ ਆ ਜਾਂਦਾ ਬਾਈ 855 ਬੁੱਕ ਦਾ ਉਹਦੇ ਵਾਲਾ ਉਹ ਪਲਟਿਆ ਪਿਆ ਲਾਓ ਹਿਸਾਬ ਤੁਸੀਂ ਸੰਨੀ ਵਾਲਾ ਪਤਾ ਨਹੀਂ ਕਿੱਧਰ ਗਿਆ ਸੰਨੀ ਮੈਨੂੰ ਲੱਗਦਾ ਆਲੂ ਬਾਈ ਹੋਰ ਹੀ ਪਾਸੇ ਲੈ ਗਿਆ ਉੱਥੇ ਬਣਾ ਕੇ ਖਾਊਗਾ ਆਲੂਆਂ ਦੇ ਪਰੌਂਠੇ ਟਰੈਕਟਰ ਧੋਈਏ ਤੇ ਲਾਈਏ ਬਾਈ ਟਰੈਕਟਰ ਨੂੰ ਘਰੇ ਯਾਰ ਓਕੇ ਫਿਰ ਗੁੱਡ ਨਾਈਟ ਗੁੱਡ ਨਾਈਟ ਆ ਗਿਆ ਖੇਤ ਬੱਲੇ ਬੱਲੇ ਸ਼ੁਕਰ ਲਓ ਬਾਈ ਲਾਈਏ ਇੱਥੇ ਧੂਣ ਵਾਲਾ ਸਮਾਨ ਆ ਰਿਹਾ ਓਕੇ ਮੁੰਡੇ ਟਰੈਕਟਰ ਚੈੱਕ ਕਰੋ ਤੇ ਹੁਣ ਦੇਖਿਓ ਤੁਸੀਂ ਇੱਥੇ ਆਪਾਂ ਪੂਰਾ ਹੁਣ ਆਪਾਂ ਸਾਫ ਕਰ ਦੇਣਾ ਬਾਈ ਪੂਰਾ ਵਧੀਆ ਕਰ ਦੇਣਾ ਇਹਨੂੰ ਪਾਣੀ ਨਾਲ ਧੋ ਦਈਏ ਸਾਲੇ ਪਲੀਜ਼ ਬ੍ਰੋ ਬ੍ਰੋ 2 ਮਿੰਟ ਯਾਰ 2 ਮਿੰਟ ਹਮ ਜਾ ਰਹੇ ਹਾਂ ਘਰ ਪੇ ਬਰਾੜ ਬਾਈ ਤੋਂ ਪਹੁੰਚ ਗਏ ਹਾਂ ਹਮ ਨਹੀਂ ਪਹੁੰਚੇ ਪੂਰਾ ਵਧੀਆ ਧੋਤਾ ਟਰਾਲੇ ਵੀ ਧੋ ਦਿੰਨੇ ਆ ਵਾਹ ਪੈਂਚਰ ਨਾਲੀ ਟੁੱਟ ਗਈ ਨਹੀਂ ਧੋਤਾ ਗਿਆ ਚਲੋ ਧੋਤਾ ਗਿਆ ਹੁਣ ਦੇਖ ਬਣ ਗਿਆ ਨਾ ਟਮਾਟਰ ਟਰਾਲੀ ਨੂੰ ਇਹਦੇ ਅੰਦਰ ਲਾ ਦਿੰਨੇ ਆ ਕਿਉਂਕਿ ਟਰਾਲੀ ਦੇ ਟਾਇਰ ਚੈੱਕ ਕਰਾਉਣੇ ਮੈਂ ਆ ਗਿਆ ਟਰੈਕਟਰ ਧੋ ਪਹਿਲਾਂ ਟਰੈਕਟਰ ਧੋ ਦੇ ਪਹਿਲਾਂ ਇਹਨੂੰ ਨਾ ਇੱਥੇ ਲਾ ਦੇ ਕਿੰਨੀ ਮਿਹਨਤ ਕੀਤੀ ਆਲੂ ਆ ਵਿੱਚ ਤੇ ਕੋਈ ਗੱਲ ਨਹੀਂ ਆਲੂ ਸਟ੍ਰੀਮ ਲੈ ਫਿਰ ਲੈਂਦੇ ਆਪਾਂ ਇਹ ਦੂ ਵਧੀਆ ਯਾਰ ਗੇਰਾ ਇਦਾਂ ਮਾਨੂਅਲ ਜੇ ਗੇਰ ਦੂਜੇ ਗੇਰ ਸਹੀ ਸੀ ਸੜਕ ਤੇ ਅੱਜ ਵੀ ਮੈਂ ਲਿਖਣਾ ਜੀ ਆਲੂ ਸੜਕ ਆਲੂ ਸਿੱਟੇ ਸੜਕ ਤੇ ਅੱਜ ਸਹੀ ਗੱਲ ਹੈ ਸਰਕਾਰਾਂ ਇਧਰ ਕਿਧਰ ਗਏ ਮਾੜੀਆਂ ਸਰਕਾਰਾਂ ਨੇ ਆਲੂਆਂ ਦਾ ਮੁੱਲ ਨਾ ਪਾਇਆ ਕੱਲ ਨੂੰ ਉਹ ਇਦਾਂ ਕਰਿਓ ਮੈਂ ਜੇਸੀਬੀ ਦੇਖ ਲਓ ਜੇ ਹੈਗੀ ਤਾਂ ਕੱਲ ਨੂੰ ਉਹ ਕਰ ਲਿਓ ਮੈਂ ਉਹਨੂੰ ਚੱਕਾਂਗਾ ਕੱਲ ਨੂੰ ਚੱਕਾਂਗਾ ਚੱਕ ਯਾਰ ਟਾਈਟਲ ਲਿਖ ਜਾ ਬ੍ਰੋ ਕੰਬਾਈਨ ਦਾ ਕੱਢਣੇ ਅੜ ਗਿਆ ਸਭ ਕੁਝ ਕੀਤਾ ਸਭ ਕੁਝ ਕੀਤਾ ਇਹਨਾਂ ਨਾਲ ਹੀ ਚਾਹ ਪੂਰਾ ਕਰਾਂਗੇ ਨਾ ਟਰੈਕਟਰ ਜ਼ਿਆਦਾ ਆ ਜਾਂਦੇ ਆ ਹਜੇ ਪਹਿਲਾਂ ਇਹਨਾਂ ਨੂੰ ਘਸੋਨੇ ਆ ਇਹ ਵੀ ਹਜੇ ਨਵੇਂ ਹੀ ਆ ਚੱਲ ਚੱਲ ਬਈ ਚੱਲ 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 ਜਾਣਦੇ ਸਹੀ ਹੈ ਸਹੀ ਹੈ ਚੱਲ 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 ਬੈ ਸੜਤੀ ਸੜਤੀ ਟਰਾਲੀ ਟਰੈਕਟਰ ਨੂੰ ਉਹਦੇ ਅੰਦਰ ਲਾ ਦਿੰਦੇ ਆ ਦੇਖੋ ਬਾਈ ਇੱਥੇ ਕਣਕ ਕੁਣਕ ਕਿੱਦਾਂ ਸਿੱਟੀ ਪਈ ਆ ਲੱਗਿਆ ਸਹੀ ਆ ਚੱਲ ਫਿਰ ਯਾਰ ਮਾਰ ਕੇ ਚੱਲੀਏ ਹੈ ਨਾ ਰੋਇਲ ਗੇਮਰ ਬਾਈ ਥੈਂਕ ਯੂ ਆਏ ਹੋਏ ਅੰਗੜ ਆ ਗਈਆਂ ਸਹੀ ਆ ਚੱਲੀਏ ਫਿਰ ਬਿਫੋਰ ਐਂਡ ਆਫਟਰ ਬਸ ਚੱਲਦੇ ਹਾਂ ਉਹ ਬਾਕੀ ਕੱਲੂ ਹੈ ਨਾ ਕਰਦੇ ਹਾਂ ਦੇਖਦੇ ਹਾਂ ਕੱਲੂ ਜਗਾੜਮੈਂਟ ਹਾਂ ਚੱਲ ਓਕੇ ਗੱਲ ਫਿਰ ਹੈ ਓਕੇ ਧਾਲੀਵਾਲ ਫਿਰ ਹੈ ਓਕੇ ਹੈ ਓਕੇ ਯਾਰ ਸਾਰੇ ਓਕੇ ਬਰਾੜ ਬਾਈ ਨੂੰ ਆ ਕਰਦੀ ਚੂਨ ਕੱਲੂ ਫਿਰ ਜੀਟੀਏ ਚੱਕਦਾ ਹੈ ਫਿਰ ਹਾਂ ਫਿਰ ਕੱਲੂ ਦੇਖਦੇ ਆਪਾਂ ਨਾ ਕੁਛ ਹੋਰ ਮੈਨੂੰ ਉਹਨੇ ਵੀ ਨਹੀਂ ਭੇਜੀ ਜੀਟੀ ਵਾਲਾ ਕਹਿੰਦਾ ਤੇ ਲੋ ਵੀ ਮੁੰਡਿਓ ਆ ਗਏ ਸਾਰੇ ਸਭੀ ਲੋਕ ਹਾਜ਼ਰ ਰਹਿ ਰਹੇ ਬਾਈ ਮੁੰਡਿਓ ਸਹੀ ਸੀ ਸਹੀ ਹੈ ਕੰਮ ਟਰੈਕਟਰ ਮਹਿਕਮਾ ਜ਼ਿੰਦਾਬਾਦ ਹੈ ਨਾ ਹੋਰ ਗੱਲਾਂ ਬਾਤਾਂ ਕਰੀਏ ਅੱਜ ਆਪਣੀ ਵਾਚਿੰਗ ਪਹੁੰਚੀ ਸੀ 10:50 ਅਰੇ ਬਾਈ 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 10:50 ਮੁੰਡਾ ਜਿੰਨੇ ਵੀ ਜਾਣੇ ਦੇਖੀ ਜਾਂਦੇ ਆ ਹਜੇ ਤੱਕ ਕਰ ਦਿਓ ਜਿਹਨੇ ਨਹੀਂ ਲਾਈਕ ਲੁਇਕ ਕੀਤਾ ਅਤੇ ਕਿੰਨੇ ਟਾਈਮ ਦੀ ਹੋ ਗਈ ਸਟ੍ਰੀਮ ਅੱਜ
ਅਰੇ ਬਾਈ ਬਾਈ 3 ਘੰਟੇ ਬਣਾ ਲਿਆ, ਸ਼ਾਬਾਸ਼। 855 ਦੀ ਸਾਊਂਡ ਅੱਤ, ਸਹੀ ਗੱਲ ਆ, 855 ਦੀ ਸਾਊਂਡ ਸਾਊਂਡ ਇਜ਼ ਅੱਤ, ਇਹ ਤੋਂ ਬਾਤ ਹੈ। ਚਲੋ ਮੁੰਡੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਕੱਲ੍ਹ ਨੂੰ, ਅਤੇ ਕੱਲ੍ਹ ਨੂੰ ਦੱਸੋ ਕਿਹੜੀ ਗੇਮ ਆਪਾਂ ਖੇਡਣੀ ਆ, ਅਤੇ ਫਿਰ ਉਹ ਗੇਮ ਖੇਡ ਲਾਂਗੇ। ਕਿਹੜੀ ਖੇਡੀਏ ਕੱਲ੍ਹ ਨੂੰ, GTA ਕਿ ਦੂਜਾ? ਪਵਨ, ਥੈਂਕ ਯੂ ਬ੍ਰੋ ਪਵਨ। ਕੱਲ੍ਹ ਦੱਸੋ ਮੁੰਡੇ ਕਿਹੜੀ ਗੇਮ ਖੇਡੀਏ। GTA ਖੇਡਣੀ, ਪਬਜੀ, ਵੈਰੀ ਗੁੱਡ ਬਾਈ। ਨਿਊ ਹੋਲੈਂਡ ਦੀ ਸਾਊਂਡ, ਯੈਸ ਬਾਈ, ਨਿਊ ਹੋਲੈਂਡ ਦੀ ਸਾਊਂਡ ਵੀ ਆਤਾ ਪਾਰਟੀ। GTA ਹੋ ਜਾਵੇ ਬਾਈ, ਉਹੀ ਨਾ ਮੈਂ ਸੋਚਦਾ, ਮੈਂ ਕਿਹਾ ਹੁਣ ਮਾੜਾ ਡਿਫਰੈਂਟ ਜਿਹਾ ਕਰ ਲਈਏ। GTA ਦਾ ਹੀ ਮੇਰਾ ਖਿਆਲ ਸੀ, ਕੱਲ੍ਹ ਨੂੰ ਦੇਖਦੇ ਹਾਂ ਨਾ GTA, GTA 'ਚ ਫਨ ਕਰਦੇ ਹਾਂ। ਗੇਮ ਨੇਮ ਕੀ ਆ? ਫਾਰਮਿੰਗ ਸਿਮੂਲੇਟਰ ਬਾਈ। ਇੰਡੀਅਨ ਕਿਵੇਂ ਟਰੈਕਟਰ ਮਿਲਣਗੇ? ਇਹ ਬਾਈ ਮੋਡ ਹੁੰਦੇ ਆ, ਪਾਰਕਰ ਖੇਡਾਂਗੇ, ਆਹੋ ਯਾਰ ਪਾਰਕਰ ਖੇਡਾਂਗੇ ਕੱਲ੍ਹ, ਸਹੀ ਗੱਲ। GTA 'ਚ ਕਰਦੇ ਹਾਂ ਫਨ ਕੱਲ੍ਹ, ਹੈ ਨਾ? ਅਤੇ ਕਿੰਨੇ ਜਾਣੇ ਦੇਖੀ ਜਾਂਦੇ ਆ ਬਾਈ, ਕਰ ਦਿਓ ਲਾਈਕ ਸਬਸਕ੍ਰਾਈਬ, ਅਤੇ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਕੱਲ੍ਹ ਨੂੰ, ਹੈ ਨਾ? ਅਤੇ ਰੱਬ ਰਾਖਾ ਮਿੱਤਰਾਂ ਦਾ, ਤੁਹਾਡਾ ਵੀ, ਸਾਰਿਆਂ ਦਾ ਬਾਈ। ਅਤੇ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ ਜੇ ਕਰਦੇ ਹੁੰਦੇ, ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ। ਓਕੇ ਬਾਈ, ਗੁੱਡ ਨਾਈਟ ਗਾਈਸ, ਜੀ ਜੀ।